मित्र सैन मीत दा नॉवल है तफतीश। पहला अंग, मुख्यमंत्री दी जान दोहां पुड़ां च फसी हुई सी। सौं चुकदिया ही उन्हें जने खने नूं झंडी वाली कार फड़ा दित्ती। हाबड़े वजीरां नूं रातों रात यारां दोस्तां हमायतियां ते रिश्तेदारां दा मोह जाग पिया। कोई पता नहीं सी अगले दिन कुर्सी हेठां रहेगी भी या नहीं। ये भी पता नहीं सी इस हाड़ी वांग अगली हाड़ी नूं भी वोटां लई दर दर दीआं ठोकरां खाणीआं पैण। वोटरां नूं खुश करन लई किसे नूं अपने इलाके च स्कूल खोलण दी पणी, किसे नूं हस्पताल दी ते किसे नूं नवीं अनाज मंडी दी। जिहड़े जिहड़े महकमे वज़ीरां दे कोल सन उह ऐलान तां उहनां झटपट कर दित्ते, बाकियां दे इक दूजे नाल सौदे कर लए। जे ज्ञानी जी ने अपने पिंड स्कूल खुलवाउणा है तां उहनूं जथेदार दे पिंड हस्पताल खोलणा पएगा। जे खालसा जी नूं अनाज मंडी चाहीदी है तां उहनूं दीवाना जी दे पिंड वाली हरिजनां दी धर्मशाला नूं ग्रांट देनी पएगी। एक दूजे तों वधो वध नहीं पत्थर रखवा लैण दी वज़ीरां च इक दौड़ जी लग चुकी सी। कई वार इको दिन इको हल्के च तीन तीन चार चार वज़ीर आ धमकदे। एक पासे पिंड पिंड फिरदियां वज़ीरां दीआं डारां सन ते दूजे पासे धड़ा धड़ हो रहीआं वारदातां। पुलिस दीआं भूतनियां भुलियां पईआं सन। हुण भले दिन तां रहे नहीं सन जदों वज़ीर हाड़ी सौणी कदे कदाई दर्शन दिया करदे सन। लोग भी नेतावां दे दीदारां लई उतावले घंटियां बद्धी धुप्पां च खड़ोते रहिंदे। अजकल तां भड़कियां भीड़ां नूं काबू करन, जलसे जलूसां नूं खिंडाउण ते वज़ीरां नूं इट्टां रोड़ियां तों बचाउण लई पुलिस नूं तरां तरां दे पापड़ वेलने पैंदे हन। अतवादियां ने हर वज़ीर नूं धमकियां दे रखियां हन। माड़ी जी कुताही हुई नहीं कि नौकरियों बरखास्त होण दे हुक्म मिले नहीं। सुरक्षा प्रबंध इन्ने सख्त कि वज़ीर दे चंडीगढ़ चलण तों पहलां ही थां थां वायरलैसां खड़क जांदियां हन। सारा थाणा इकदम वेला, नाके पैरे तलाशियां ते गुंडे अंसरां दी फड़फड़ाई। मजाल के मुंशी ते संतरी तों इलावा कोई बीमार ठमार सिपाही भी दो घड़ी थाने टिक सके। एक मंत्री ने आउणा होवे तां सौखे सर जांदा है, दो ने आउणा होवे तां आंढ गुआंढ तों फोर्स मंगवा के डंग लंघ सकदा है, ते जे चार चार ने आउणा होवे ते एक एक ने दस दस पिंडां च गेड़े देने होण तां गिणती मिणती दी पुलिस किधरे जावे किधर जावे। यह भी पता नहीं लगता किस पिंड किस दे घर डेरा लाउणा है। यह भी वसा नहीं रात ठहरन दा ऐलान किसी दो कौडी दे बंदे दे घर ही हो जाए। इस शहर दी पुलिस लई भी इहो जिहा ही मनहूस दिन चढ़िया होया सी। दो मंत्री पिछली रात तों उहनां दे हल्के च रुके हुए सन। दो ने दिन चढ़न तो पहला आतम गणा सी। अद्धी पुलिस नूं पिंडां च डेरे लाउणे पै गए सन, बाकी सलामियां लई रेस्ट हाउस अपड़ी हुई सी। भां भां करदे थाने च दो ही बंदे सन। विहड़े च मेज़डाई बैठा मुंशी जां फिर थाने दे वड्डे दरवाजे नूं बंद करी छोटे दरवाजे अगे टहल रिहा संतरी। मधरे कद वाले संतरी दीआं छोटियां छोटियां अखां च उदासी छाई हुई सी। सरकारी हुक्म सन के 303 दी बंदूक नूं मोढे ते रख के संतरी गेट अगे चहलकदमी करदा रहे। ढट्ठे खूज पैण सरकारी हुक्म, बंदूक दा बट उहने जमीन ते टका रख्या सी। बंदूक मोढे ते होवे जां जमीन ते इस नाल की फर्क पैंदा है, एवें 20 किलो भार चुक्की मुफ्त च सज़ा भुगतदे दे रहो। यह हुक्म संतरी नूं पसंद नहीं सी। संतरी दीआं अखां बार बार खब्बे गुट ते बन्नी घड़ी ते जांदियां। ਉੱਥੋਂ ਹਟ ਕੇ ਥਾਣੇ ਅਤੇ ਸਟੇਸ਼ਨ ਵਿਚਕਾਰ ਫੈਲੇ ਬਾਜ਼ਾਰ ਵਿਚਲੀ ਭੀੜ ਵੱਲ ਹੁੰਦੀਆਂ। ਉਹਨਾਂ ਲਾਲਿਆਂ ਨੂੰ ਟਟੋਲਣ ਲੱਗਦੀਆਂ ਜਿਨ੍ਹਾਂ ਨੂੰ ਗਿਆ ਨੂੰ ਦੋ ਦੋ ਘੰਟੇ ਹੋਣ ਲੱਗੇ ਸਨ। ਅਜੀਬ ਅਜੀਬ ਤਰ੍ਹਾਂ ਦੇ ਵਿਚਾਰ ਸੰਤਰੀ ਦਾ ਪਿੱਛਾ ਕਰ ਰਹੇ ਸਨ। ਮੁੱਖ ਮੰਤਰੀ ਇਸੇ ਸ਼ਹਿਰ ਦਾ ਰਹਿਣ ਵਾਲਾ ਹੈ, ਇੱਥੋਂ ਹੀ ਚੋਣ ਜਿੱਤੀ ਹੈ, ਕਿਲੇ ਵਰਗੀ ਕੋਠੀ ਇਸੇ ਸ਼ਹਿਰ 'ਚ ਹੈ। ਕੋਠੀ ਸੰਭਰਨ ਵਾਲੀ ਜਮਾਂਦਾਰਨੀ ਤੋਂ ਲੈ ਕੇ ਰਿਕਸ਼ੇ ਵਾਲਿਆਂ ਤੱਕ ਨੂੰ ਮੁੱਖ ਮੰਤਰੀ ਦਾ ਬੰਦਾ ਹੋਣ ਦਾ ਹੰਕਾਰ। ਕਿਸੇ ਨੂੰ ਵੀ ਭੂਤ ਨਾ ਚੜ੍ਹ ਸਕਦਾ ਅਤੇ ਮੁੱਖ ਮੰਤਰੀ ਦੀ ਕੋਠੀ ਅੱਗੇ ਧਰਨਾ ਦੇ ਸਕਦਾ। ਸ਼ਹਿਰ ਦੀਆਂ ਸਮੱਸਿਆਵਾਂ ਵੱਲ ਧਿਆਨ ਦੇਣ ਦਾ ਮੁੱਖ ਮੰਤਰੀ ਕੋਲ ਤਾਂ ਵਕਤ ਨਹੀਂ। ਦਿੱਲੀ ਸਰਕਾਰ ਹੀ ਉਹਦਾ ਖਹਿੜਾ ਨਹੀਂ ਛੱਡਦੀ। ਆਪਣੇ ਬਹੁਤੇ ਅਖਤਿਆਰ ਉਹਨੇ ਜਥੇਦਾਰਾਂ ਨੂੰ ਦਿੱਤੇ ਹੋਏ ਹਨ। ਉੱਨੀ ਕਰਨ 21 ਕਰਨ, ਉੱਚ ਅਧਿਕਾਰੀਆਂ ਨੂੰ ਹੁਕਮ ਹੈ ਕਿ ਉਹਨਾਂ ਦੇ ਹਰ ਹੁਕਮ 'ਤੇ ਫੁੱਲ ਚੜ੍ਹਾਏ ਜਾਣ। ਸ਼ਹਿਰ 'ਚ ਅਕਾਲੀਆਂ ਦਾ ਨਾਮੋ ਨਿਸ਼ਾਨ ਨਹੀਂ ਸੀ, ਇਸੇ ਲਈ ਸ਼ਹਿਰ ਦੇ ਮਸਲਿਆਂ 'ਚ ਉਹਨਾਂ ਦੀ ਜ਼ਰੂਰਤ ਨਹੀਂ ਸੀ ਪੈਂਦੀ। ਸ਼ਹਿਰ ਦਾ ਸਾਰਾ ਕੰਮ ਕਦੇ ਮੁੱਖ ਮੰਤਰੀ ਦਾ ਰਹਿ ਚੁੱਕਾ ਮੁਨਸ਼ੀ ਸਦਾਨੰਦ ਹੀ ਨਿਭਾਉਂਦਾ ਸੀ। ਮੁੱਖ ਮੰਤਰੀ ਦੇ ਸਹੁੰ ਚੁੱਕਦਿਆਂ ਹੀ
ਉਹਨੇ ਕਚਹਿਰੀਓਂ ਦਰੀ ਚੁੱਕ ਕੇ ਮੰਤਰੀ ਦੀ ਕੋਠੀ ਡੇਰਾ ਲਾ ਲਿਆ ਸੀ। ਸ਼ਹਿਰ ਦੇ ਬਹੁਤੇ ਕੰਮਾਂ ਦੀ ਜ਼ਿੰਮੇਵਾਰੀ ਉਸੇ ਦੇ ਸਿਰ ਸੀ। ਸਿੱਧੇ ਤੌਰ 'ਤੇ ਤਾਂ ਮੰਤਰੀ ਨੂੰ ਸਦਾਨੰਦ ਤੋਂ ਕੋਈ ਖਤਰਾ ਨਹੀਂ ਸੀ। ਪੂਰੇ 15 ਵਰੇ ਸੰਤਰੀ ਅਤੇ ਮੁਨਸ਼ੀ ਕਚਹਿਰੀਆਂ 'ਚ ਘਿਓ ਖਿਚੜੀ ਬਣ ਕੇ ਰਹੇ ਸਨ। ਮੁਨਸ਼ੀ ਰਾਹੀਂ ਹੁਣ ਵੀ ਉਹਨੇ ਕਈ ਕੰਮ ਕਰਾਏ ਸਨ। ਹਿੱਸਾ ਪੱਤੀ ਉਸੇ ਤਰ੍ਹਾਂ ਕਾਇਮ ਹੈ। ਛੋਟੀ ਮੋਟੀ ਸ਼ਿਕਾਇਤ ਨੂੰ ਤਾਂ ਮੁਨਸ਼ੀ ਨਹੀਂ ਗੋਲੇਗਾ, ਮਸਲਾ ਗੰਭੀਰ ਹੋਇਆ ਤਾਂ ਬਖਸ਼ੇਗਾ ਵੀ ਨਹੀਂ। ਹੁਣੇ ਹੁਣੇ ਉਸ ਵੱਲੋਂ ਫਟਕਾਰੇ ਸੇਠ ਮਾੜੇ ਮੋਟੇ ਬੰਦੇ ਨਹੀਂ ਸਨ, ਜ਼ਰੂਰ ਉਹ ਮੁਨਸ਼ੀ ਵੱਲ ਗਏ ਹੋਣਗੇ। ਸੰਤਰੀ ਨੂੰ ਫਿਕਰ ਲੱਗਾ ਹੋਇਆ ਸੀ। ਮੁਖਤਿਆਰ ਨੂੰ ਆਪਣੇ ਅੱਖੜ ਸੁਭਾਅ ਅਤੇ ਮੰਦ ਅਕਲੀ 'ਤੇ ਘਿਰਨਾ ਹੋ ਰਹੀ ਸੀ। ਉਹਨੂੰ ਚੰਗਾ ਭਲਾ ਪਤਾ ਸੀ ਹਲਕੇ 'ਚ 4 ਵਜ਼ੀਰ ਘੁੰਮ ਰਹੇ ਨੇ। ਪਹਿਲਾਂ ਵਾਲੀ ਗੱਲ ਥੋੜ੍ਹਾ ਸੀ ਕਿ ਕੋਈ ਪੁੱਛਣ ਵਾਲਾ ਨਹੀਂ ਸੀ। ਅੱਜ ਕੱਲ੍ਹ ਤਾਂ ਕਿਸੇ ਦਾ ਕੱਟਾ ਵੀ ਗੁਆਚ ਜਾਏ ਤਾਂ ਵੀ ਥਾਣੇ ਆਉਣ ਤੋਂ ਪਹਿਲਾਂ ਵਜ਼ੀਰ ਤੋਂ ਫੋਨ ਕਰਾਉਂਦਾ। ਵਜ਼ੀਰਾਂ ਨੂੰ ਵੀ ਜਿਵੇਂ ਹੋਰ ਕੋਈ ਕੰਮ ਨਹੀਂ ਰਿਹਾ। ਭਾਵੇਂ 50 ਰੁਪਏ ਦੀ ਟੇਪ ਰਿਕਾਰਡਰ ਚੋਰੀ ਹੋਈ ਹੋਵੇ, ਭਾਵੇਂ ਤੀਆਂ ਦਾ ਪੁਰਾਣਾ ਸਾਈਕਲ, ਵਜ਼ੀਰ ਸਾਹਿਬ ਝੱਟ ਅਰਜ਼ੀ 'ਤੇ ਦਸਖਤ ਕਰਕੇ IG ਨੂੰ ਭੇਜ ਦਿੰਦੇ ਆ। ਅਫਸਰਾਂ ਦੇ ਅੱਡ ਸੱਤੂ ਮੁੱਕੇ ਪਏ ਆ। ਆਪਣੀ ਕੁਰਸੀ ਬਚੀ ਰਹਿਣੀ ਚਾਹੀਦੀ ਹੈ। ਛੋਟੇ ਮੁਲਾਜ਼ਮ ਚਾਹੇ ਖੂਹ 'ਚ ਪੈਣ, ਨਾ ਵਜ਼ੀਰ ਨੂੰ ਨਾਰਾਜ਼ ਹੋਣ ਦਿੰਦੇ ਹਨ, ਨਾ ਹੀ ਉਹਨਾਂ ਨੂੰ ਕਿਸੇ ਚਹੇਤੇ ਸਿਆਸੀ ਦੋਸਤ। ਛੋਟੀ ਜਿਹੀ ਸ਼ਿਕਾਇਤ 'ਤੇ ਹੀ ਬਦਲੀ ਦੇ ਆਰਡਰ ਹੋ ਜਾਂਦੇ ਹਨ। ਇੱਕ ਵਾਰ ਗੁੱਠੇ ਲੱਗ ਗਏ ਤਾਂ ਚੰਗੇ ਥਾਣੇ ਪਹੁੰਚਣ ਲਈ ਵਰਿਆਂ ਦੇ ਵਰੇ ਲੱਗ ਜਾਂਦੇ ਹਨ। ਜੇ ਰਿਪੋਰਟ ਦਰਜ ਕਰਾਉਣ ਆਏ ਲਾਲੇ ਸੰਤਰੀ ਤੋਂ ਝਿੜਕੇ ਗਏ ਤਾਂ ਉਹਦਾ ਕੀ ਕਸੂਰ? ਭੁੱਖਣ ਭਾਣਾ ਉਹ ਸਵੇਰ ਦਾ ਪਹਿਰੇ 'ਤੇ ਖੜਾ। ਦਿਨ ਦੇ 11 ਵੱਜ ਚੁੱਕੇ ਨੇ, ਹਾਲੇ ਤੱਕ ਇੱਕ ਵੀ ਬੰਦੇ ਨੇ ਦੁਆ ਸਲਾਮ ਨਹੀਂ ਕੀਤੀ। ਸੰਤਰੀ ਦੀ ਜੇਬ ਖਾਲੀ ਹੈ, 3 ਗਲਾਸ ਲੱਸੀ ਦੇ ਪੀ ਚੁੱਕਾ, ਰਾਤ ਦੀ ਪੀਤੀ ਹਾਲੇ ਤੱਕ ਨਹੀਂ ਉਤਰੀ। ਬੇਸੁੱਧ ਹੋਇਆ ਉਹ 2 ਜੱਗ ਦਾਰੂ ਪੀ ਗਿਆ ਸੀ, ਉਹ ਵੀ ਰੂੜੀ ਮਾਰਕਾ। ਮੁਖਤਿਆਰ ਨੇ ਸੋਚਿਆ ਸੀ ਚੰਗੇ ਸਾਮੀ ਹੈ, 10 ਵੀ ਝੜ ਜਾਣਗੇ, ਲੱਸੀ ਅਤੇ ਲੈਚੀਆਂ ਦਾ ਖਰਚ ਨਿਕਲ ਆਏਗਾ। ਕੀ ਪਤਾ ਸੀ ਉਹਨਾਂ ਉੱਲੂਆਂ ਨੂੰ ਸੰਤਰੀ ਦੇ ਦਬਕੇ ਦੀ ਸਮਝ ਹੀ ਨਹੀਂ ਪਏਗੀ। ਮੁਖਤਿਆਰ ਨੇ ਸੋਚਿਆ ਸੀ ਆਮ ਸੰਤਰੀ ਵਾਂਗ ਪਹਿਲਾਂ ਆਪ ਫੀਸ ਲਏਗਾ, ਫਿਰ ਮੁਨਸ਼ੀ ਨਾਲ ਗੱਲ ਕਰਾ ਕੇ ਉਹਦੀ ਹਮਦਰਦੀ ਜਿੱਤੇਗਾ। ਮੁਨਸ਼ੀ ਸੂਈ ਬਘਿਆੜੀ ਵਾਂਗ ਪੈਂਦਾ, ਕੁਝ ਨਰਮ ਹੋਏਗਾ। ਬਿਨਾਂ ਕਿਸੇ ਮੋਤਬਰ ਤੋਂ ਥਾਣੇ ਨੂੰ ਮੂੰਹ ਚੁੱਕੀ ਆਉਂਦੇ ਲਾਲੇ ਸੰਤਰੀ ਨੂੰ ਵਿਉਹ ਵਰਗੇ ਲੱਗੇ ਸਨ। ਉਹਦੀਆਂ ਨਿੱਕੀਆਂ ਨਿੱਕੀਆਂ ਅੱਖਾਂ 'ਚ ਚੰਗਿਆੜੇ ਮਗ ਪਏ ਸਨ। ਕਿੱਧਰ ਨੂੰ ਮੂੰਹ ਚੁੱਕਿਆ ਬਈ ਸੇਠੋ? ਖਿਜੇ ਸੰਤਰੀ ਨੇ ਬਿਨਾਂ ਦੁਆ ਸਲਾਮ ਕਰੇ ਥਾਣੇ ਅੰਦਰ ਘੁੱਸਦੇ ਲਾਲਿਆਂ ਨੂੰ ਦਬਕਾ ਮਾਰਿਆ ਸੀ। ਉਹਨਾਂ ਦੇ ਘਬਰਾਏ ਚਿਹਰਿਆਂ ਤੋਂ ਸੰਤਰੀ ਨੇ ਅੰਦਾਜ਼ਾ ਲਾ ਲਿਆ ਸੀ ਕਿ ਨਾ ਉਹ ਨੇਤਾ ਲੋਕ ਸਨ ਅਤੇ ਨਾ ਹੀ ਮੋਤਬਰ, ਉਹ ਕੇਵਲ ਫਰਿਆਦੀ ਸਨ। ਵਰਤੇ ਗਏ ਸਖ਼ਤ ਸ਼ਬਦਾਂ ਨੂੰ ਉਚਿਤ ਠਹਿਰਾਉਣ ਲਈ ਸੰਤਰੀ ਨੇ ਹੱਥ 'ਚ ਫੜੀ ਬੰਦੂਕ ਨੂੰ ਮੋਢੇ 'ਤੇ ਰੱਖਿਆ, ਲੋਹੇ ਦੀ ਉਸ ਸੰਗਲੀ ਨੂੰ 1-2 ਵਾਰ ਖੜਕਾਇਆ ਜਿਹਦਾ ਇੱਕ ਸਿਰਾ ਉਹਦੀ ਬੈਲਟ ਵਿੱਚ ਸੀ ਅਤੇ ਦੂਜਾ ਬੰਦੂਕ ਦੇ ਟ੍ਰਾਈਗਰ ਗਾਰਡ ਵਿੱਚ। ਇਸ ਖੜਕੇ ਨਾਲ ਉਹ ਸੇਠਾਂ ਨੂੰ ਕਾਲੇ ਦਿਨਾਂ ਦੀ ਯਾਦ ਦਿਵਾਉਣਾ ਚਾਹੁੰਦਾ ਸੀ। ਇਹਨੀ ਦਿਨੀ ਥਾਣੇ ਲੁੱਟਣ ਦੀਆਂ ਵਾਰਦਾਤਾਂ ਆਮ ਹਨ। ਕੀ ਪਤਾ ਕੋਈ ਦਿਨ ਦਿਹਾੜੇ ਹੀ ਥਾਣਾ ਲੁੱਟਣ ਪੈ ਜਾਏ। ਥਾਣੇ ਵੜਨ ਤੋਂ ਪਹਿਲਾਂ ਸੰਤਰੀ ਦੀ ਇਜਾਜ਼ਤ ਜ਼ਰੂਰੀ ਹੈ। ਸੇਠਾਂ ਨੇ ਗੁਸਤਾਖੀ ਕੀਤੀ ਸੀ, ਇਸ ਕੁਤਾਹੀ ਲਈ ਝਾੜ ਝੰਬ ਕਰਨਾ ਸੰਤਰੀ ਦਾ ਫਰਜ਼ ਸੀ। ਅਸੀਂ ਵੱਡੇ ਸਰਦਾਰ ਨੂੰ ਮਿਲਣਾ, ਉਹਨਾਂ ਵਿੱਚੋਂ ਪਹਿਲੇ ਨੇ ਜਿਹਦੀਆਂ ਅੱਖਾਂ ਸਾਰੀ ਰਾਤ ਦਾ ਜਗਰਾਤਾ ਕੱਟਣ ਕਰਕੇ ਸੁੱਜੀਆਂ ਹੋਈਆਂ ਸਨ, ਥਾਣੇ ਆਉਣ ਦਾ ਮਕਸਦ ਦੱਸਿਆ। ਮੈਂ ਕੀ ਇੱਥੇ ਆਂਡੇ ਦੇਣ ਨੂੰ ਖੜਾ? ਪਹਿਲਾਂ ਮੈਨੂੰ ਦੱਸੋ ਕਿਸ ਕੰਮ ਲਈ ਮਿਲਣਾ ਸਰਦਾਰ ਨੂੰ? ਵੱਡੇ ਸਰਦਾਰ ਨੂੰ ਸਿੱਧਾ ਮਿਲਣ ਵਾਲੀ ਗੱਲ ਮੁਖਤਿਆਰ ਦੇ ਸੀਨੇ 'ਚ ਤੀਰ ਵਾਂਗ ਲੱਗੀ। ਸਰਦਾਰ ਨੂੰ ਮਿਲਣ ਲਈ ਕਈ ਦਰਵਾਜ਼ਿਓਂ ਲੰਘਣਾ ਪੈਂਦਾ, ਇਹ ਤਾਂ ਪਹਿਲਾਂ ਹੀ ਸੀ। ਉਹਨਾਂ ਨੂੰ ਪੈਰੋਂ ਕੱਢਣ ਲਈ ਇੰਨਾ ਕੁ ਰੋਹ ਮਾਰਨਾ ਸੰਤਰੀ ਲਈ ਜ਼ਰੂਰੀ ਸੀ। ਜੀ, ਮੇਰਾ ਭਾਂਜਾ ਬੰਟੀ ਕੱਲ੍ਹ ਦਾ ਸਕੂਲੋਂ ਘਰ ਨਹੀਂ ਮੁੜਿਆ, ਰਪਟ ਦਰਜ ਕਰਾਉਣੀ ਹੈ। ਇੰਨੇ ਕੁ ਸ਼ਬਦ ਬੋਲਦਿਆਂ ਹੀ ਬੰਟੀ ਦੇ ਮਾਮੇ ਸੂਰੇ ਦਾ ਗਲਾ ਕਈ ਵਾਰ ਭਰ ਆਇਆ ਸੀ। ਸੰਤਰੀ ਨੇ ਪਾਰਖੂ ਨਿਗਾਹਾਂ ਨਾਲ ਤਿੰਨਾਂ ਦਾ ਉੱਪਰ ਤੋਂ ਹੇਠਾਂ ਤੱਕ ਮੁਆਇਨਾ ਕੀਤਾ। ਭਾਂਜਾ ਆਖਣ ਵਾਲਾ ਨੌਜਵਾਨ ਮਾਰਚੂ ਜਿਹਾ ਸੀ, ਉਹਨੇ ਸਫੈਦ ਕੁੜਤਾ ਪਜਾਮਾ ਪਾਇਆ ਹੋਇਆ ਸੀ। ਲੱਗਦਾ ਸੀ ਉਹਨੂੰ ਕੁੜਤਾ ਪਜਾਮਾ ਬਦਲਣ ਦਾ ਵਕਤ ਨਹੀਂ ਮਿਲਿਆ, ਮੈਲਾ ਹੋ ਕੇ ਉਹ ਮਿੱਟੀ ਰੰਗਾ ਹੋ ਗਿਆ ਸੀ। ਬਾਰ ਬਾਰ ਪੂੰਝੇ ਗਏ ਹੰਝੂਆਂ ਕਾਰਨ ਕਮੀਜ਼ ਦੀਆਂ ਕਫਾਂ 'ਤੇ ਕਈ ਧੱਬੇ ਪੈ ਗਏ ਸਨ। ਉਹਦੇ ਚਿਹਰੇ 'ਤੇ ਥਕਾਨ ਦੇ ਚਿੰਨ੍ਹ ਸਾਫ਼ ਦਿਖਾਈ ਦੇ ਰਹੇ ਸਨ। ਬਾਕੀ ਦੇ ਦੋਹਾਂ 'ਚ ਕੋਈ ਬਹੁਤਾ ਫਰਕ ਨਹੀਂ ਸੀ। ਦੋਹਾਂ ਦੀਆਂ ਗੋਗੜਾਂ ਵਧੀਆਂ ਹੋਈਆਂ ਸਨ, ਮੋਟੀਆਂ ਮੋਟੀਆਂ ਗਰਦਨਾਂ ਦੁਆਲੇ ਸੋਨੇ ਦੀਆਂ ਚੈਨਾਂ ਸਨ, ਉਂਗਲਾਂ 'ਚ ਹੀਰਿਆਂ ਦੀਆਂ ਮੁੰਦਰਾਂ। ਉਹਨਾਂ ਦੀਆਂ ਅੱਖਾਂ 'ਚ ਗਮ ਦੀ ਝਲਕ ਤਾਂ ਸੀ ਪਰ ਥਕੇਵਾਂ ਨਹੀਂ ਸੀ। ਲੱਗਦਾ ਸੀ ਉਹ 1-2 ਘੰਟੇ ਪਹਿਲਾਂ ਹੀ ਸੂਰਜ ਨਾਲ ਰਲੇ ਸਨ।
ਉਹਨਾਂ ਵਿੱਚੋਂ ਇੱਕ ਨੇ ਕੁੜਤਾ ਪਜਾਮਾ ਪਾਇਆ ਸੀ ਤੇ ਪੈਰੀਂ ਚੱਪਲਾਂ ਤੇ ਦੂਜੇ ਦੇ ਪੈਂਟ ਸੂਟ ਸੀ ਤੇ ਪੈਰੀਂ ਬੂਟ। ਸਾਫ਼ ਸੁਥਰੇ ਕੱਪੜੇ ਤੇ ਸਰੀਰ ਵਿਚਲੀ ਚੁਸਤੀ ਦੱਸਦੀ ਸੀ ਕਿ ਉਹਨਾਂ ਨੇ ਬੱਚੇ ਨੂੰ ਲੱਭਣ ਲਈ ਬਹੁਤੇ ਯਤਨ ਨਹੀਂ ਸਨ ਕੀਤੇ। ਸੋਨੇ ਨਾਲ ਲੱਦੇ ਸੇਠਾਂ ਨੂੰ ਵੇਖ ਕੇ ਮੁਖਤਿਆਰ ਅੰਦਰ ਵੱਡੀ ਫੀਸ ਦੀ ਲਾਲਸਾ ਜਾਗੀ ਸੀ। ਥੋੜ੍ਹੀ ਜਿਹੀ ਸਖਤੀ ਵਰਤ ਕੇ ਉਹਨੂੰ ਮਤਲਬ ਹੱਲ ਹੋਣ ਦੀ ਆਸ ਸੀ। ਪਹਿਲਾਂ ਜੰਮ ਜੰਮ ਢੇਰ ਲਾ ਦਿੰਦੇ ਹੋ, ਜਵਾਕ ਸੂਰਾਂ ਗਲੀਆਂ ਬਾਜ਼ਾਰਾਂ 'ਚ ਧੱਕੇ ਖਾਂਦੇ ਫਿਰਦੇ ਆ। ਪੁਲਿਸ ਕਿਸ ਕਿਸ ਦਾ ਖਿਆਲ ਰੱਖੇ? ਬੰਦੂਕ ਨੂੰ ਮੋਢੇ ਤੋਂ ਲਾਹ ਕੇ ਮੁੜ ਜ਼ਮੀਨ 'ਤੇ ਟਿਕਾਉਂਦੇ ਸੰਤਰੀ ਨੇ ਸਖ਼ਤ ਰੁੱਖ ਅਪਣਾਈ ਰੱਖੀ। ਨਹੀਂ ਨਹੀਂ ਇਹ ਗੱਲ ਨਹੀਂ, ਇਹ ਤਾਂ ਮੇਰੀ ਵਿਧਵਾ ਭੈਣ ਦਾ ਇੱਕੋ ਇੱਕ ਪੁੱਤਰ ਸੀ। ਲਾਲਾ ਜੀ ਆਪ ਉਹਨੂੰ ਸਕੂਲ ਲੈ ਕੇ ਜਾਂਦੇ ਸਨ, ਆਪ ਲੈ ਕੇ ਆਉਂਦੇ ਸਨ। ਕੱਲ੍ਹ ਪਤਾ ਨਹੀਂ ਕੀ ਭਾਣਾ ਵਰਤ ਗਿਆ, ਸਾਰੀ ਰਾਤ ਦੇ ਭੁੱਖੇ ਅਤੇ ਹਾਏ ਸੂਰਜ ਤੋਂ ਖੜਿਆ ਨਹੀਂ ਸੀ ਜਾ ਰਿਹਾ, ਉਹਦਾ ਸਿਰ ਚਕਰਾ ਰਿਹਾ ਸੀ ਅਤੇ ਅੰਦਰੋਂ ਉਲਟੀ ਆਉਣ ਵਾਲੀ ਲੱਗਦੀ ਸੀ। ਡਿੱਗਣ ਤੋਂ ਡਰਦਾ ਉਹ ਕੋਲ ਪਈ ਇੱਟ 'ਤੇ ਬੈਠ ਗਿਆ, ਦੋਵਾਂ ਹੱਥਾਂ 'ਚ ਸਿਰ ਫੜ ਕੇ ਉਲਟੀ ਕਰਨ ਦਾ ਯਤਨ ਕਰਨ ਲੱਗਾ। ਫਿਰ ਸਾਰੀ ਰਾਤ ਸੁੱਤੇ ਰਹੇ? ਹੁਣ ਤੱਕ ਤਾਂ ਅਗਲੇ ਜਵਾਕ ਨੂੰ ਦਿੱਲੀ ਦੱਖਣ ਲੈ ਗਏ ਹੋਣਗੇ, ਕਿੱਥੇ ਕਿੱਥੇ ਭਾਲੂ ਪੁਲਿਸ। ਹੋਰ ਜਿਵੇਂ ਸਾਨੂੰ ਕੋਈ ਕੰਮ ਹੀ ਨਹੀਂ, ਹਾਲੇ ਵੀ ਸੰਤਰੀ ਦੀ ਹਥਿਆਰ ਸੁੱਟਣ ਦੀ ਨੀਅਤ ਨਹੀਂ ਸੀ। ਸੁੱਤੇ ਨਹੀਂ ਜਾਗਦੇ ਰਹੇ ਹਾਂ, ਆਂਢ ਗੁਆਂਢ ਟੋਏ ਟਿੱਬੇ ਸਿਨਮੇ ਸਟੇਸ਼ਨ ਬੱਸਾਂ ਗੱਡੀਆਂ ਕਿਤੋਂ ਵੀ ਪਤਾ ਨਹੀਂ ਲੱਗਾ। ਸਾਰੀ ਰਾਤ ਵਾਕਫਾਂ ਦੇ ਘਰ ਛਾਣਦੇ ਰਹੇ ਹਾਂ। ਕੁੜਤੇ ਪਜਾਮੇ ਵਾਲੇ ਸੇਠ ਨੂੰ ਕੁਝ ਗੁੱਸਾ ਆ ਗਿਆ ਸੀ। ਸੂਰਜ ਨੂੰ ਨਿਡਾਲ ਹੋ ਕੇ ਇੱਕ ਪਾਸੇ ਬੈਠਦਿਆਂ ਦੇਖ ਕੇ ਉਹਨੇ ਗੱਲ ਅੱਗੇ ਤੋਰੀ। ਠੀਕ ਹੈ ਠੀਕ ਹੈ। ਸੇਠ ਦੀ ਸਖਤੀ ਅੱਗੇ ਸੰਤਰੀ ਦੀਆਂ ਤਿਉੜੀਆਂ ਢਿੱਲੀਆਂ ਪੈ ਗਈਆਂ। ਉਹਦਾ ਮਨ ਡੋਲਿਆ ਜ਼ਰੂਰ, ਪਰ ਉਹਨੇ ਆਪਣੀ ਬੜਕ 'ਚ ਕੋਈ ਪਰਿਵਰਤਨ ਨਹੀਂ ਆਉਣ ਦਿੱਤਾ। ਤਿੰਨਾਂ ਦੇ ਚਿਹਰਿਆਂ 'ਤੇ ਛਾਈ ਮੁਰਦੇ ਹਾਣੀ ਨੂੰ ਦੇਖ ਕੇ ਸੰਤਰੀ ਨੇ ਭਾਂਪ ਲਿਆ ਕਿ ਉਹ ਨਰਮ ਦਿਲ ਆਦਮੀ ਹਨ। ਸਭ ਨੂੰ ਬੱਚੇ ਦੇ ਗੁੰਮ ਹੋਣ ਦਾ ਗਮ ਹੈ। ਬੱਚੇ ਨੂੰ ਲੱਭਣ ਲਈ ਉਹ ਸਭ ਕੁਝ ਕਰਨ ਨੂੰ ਤਿਆਰ ਵੀ ਹਨ, ਪਰ ਇੱਕ ਘਾਟ ਸੀ। ਪੁਲਿਸ ਦੇ ਕਾਇਦੇ ਕਾਨੂੰਨ ਜਾਣਨ ਵਾਲਾ ਉਹਨਾਂ 'ਚੋਂ ਕੋਈ ਨਹੀਂ ਸੀ। ਉਹਨਾਂ ਨੂੰ ਕਿਸੇ ਮੋਹਤਬਰ ਦੀ ਜ਼ਰੂਰਤ ਸੀ। ਮੋਹਤਬਰ ਜਾਣੀ ਉਹ ਬੰਦਾ ਜਿਹੜਾ ਮਗਰਮੱਛ ਵਾਂਗ ਉੱਪਰੋਂ ਤਾਂ ਮੁਸਤਗੀਸਾਂ ਦੇ ਹੱਕ ਵਿੱਚ ਹੰਝੂ ਵਹਾਏ, ਪਰ ਅੰਦਰੋਂ ਪੁਲਿਸ ਨੂੰ ਪੈਸੇ ਦਵਾਉਣ ਲਈ ਹੱਥ ਪੈਰ ਮਾਰੇ। ਬੰਦੇ ਭੋਲੇ ਭਾਲੇ ਸਨ, ਉਹਨਾਂ ਨੂੰ ਸਹੀ ਰਹਿਨੁਮਾਈ ਦੀ ਲੋੜ ਸੀ। ਤਜਰਬੇਕਾਰ ਹੁੰਦੇ ਤਾਂ ਕਦੋਂ ਦੇ 10-20 ਜਾਂ 50 ਦਾ ਨੋਟ ਸੰਤਰੀ ਦੀ ਮੁੱਠੀ 'ਚ ਦੇਖੇ ਅੱਗੇ ਲੰਘ ਗਏ ਹੁੰਦੇ। ਮਸਾਂ ਮਸਾਂ ਸਾਮੀ ਹੱਥ ਆਈ ਸੀ। ਬੱਚਾ ਗੁਆਚਣ ਵਰਗਾ ਨਾਜ਼ੁਕ ਮਸਲਾ, ਮੁਖਤਿਆਰ ਨੇ ਵੀ ਬੱਚੇ ਪਾਲਣੇ ਹਨ। ਇੱਥੇ ਕਿਸੇ ਨੇ ਵਿਆਹ ਦੇ ਕਾਰਡ ਦੇਣ ਤਾਂ ਨਹੀਂ ਆਉਣਾ, ਮਰਿਆਂ ਦੀਆਂ ਖਬਰਾਂ ਹੀ ਲਿਆਉਣੀਆਂ। ਪੁਲਿਸ ਨੇ ਤਾਂ ਮੁਰਦਿਆਂ ਦੇ ਹੀ ਕਫਨ ਲਾਉਣੇ ਆ। ਮੂੰਹੋਂ ਫੀਸ ਮੰਗੀ ਨਹੀਂ ਜਾ ਸਕਦੀ, ਬੇਸ਼ਰਮ ਬਣ ਕੇ ਮੰਗ ਵੀ ਲਈ ਤਾਂ ਘੱਟ ਵੱਧ ਨਾ ਮੰਗੀ ਜਾਵੇ। ਚੰਗਾ ਹੋਏ ਜੇ ਉਹਨਾਂ 'ਚ ਕੋਈ ਮੋਹਤਬਰ ਆ ਵੜੇ, ਆਮ ਮੋਹਤਬਰ ਨਹੀਂ, ਪੁਲਿਸ ਦੀ ਭਾਸ਼ਾ ਵਾਲਾ ਮੋਹਤਬਰ, ਫਿਰ ਕੋਈ ਡਰ ਡੁੱਕਰ ਨਹੀਂ। ਤੁਹਾਨੂੰ ਪਤਾ ਹੈ ਰਪਟ ਕੀ ਹੁੰਦੀ ਹੈ? ਘਾਬਰਿਆ ਬੰਦਾ ਰਪਟ ਦਰਜ ਨਹੀਂ ਕਰਾ ਸਕਦਾ। ਰਪਟ ਲਿਖਾਉਣ ਲਈ ਦਿਮਾਗ ਦਾ ਤਵਾਜ਼ਨ ਠੀਕ ਹੋਣਾ ਚਾਹੀਦਾ ਹੈ। ਊਟ ਪਟਾਂਗ ਲਿਖ ਲਈਏ ਤਾਂ ਪਿੱਛੋਂ ਨਾਲੇ ਸਰਕਾਰੀ ਵਕੀਲ ਸਾਡੇ ਚਿੱਤਰ ਮਾਰਦਾ, ਨਾਲੇ ਜੱਜ ਪਹਿਲੀ ਪੇਸ਼ੀ ਮੁਜਰਮਾਂ ਨੂੰ ਬਰੀ ਕਰ ਦਿੰਦਾ। ਪੂਰੇ ਕਾਇਦੇ ਕਾਨੂੰਨਾਂ ਨੂੰ ਮੁੱਖ ਰੱਖ ਕੇ ਰਪਟ ਲਿਖਾਉਣੀ ਪੈਂਦੀ ਹੈ। ਚੰਗਾ ਹੋਵੇ ਜੇ ਕੋਈ ਮੋਹਤਬਰ ਬੰਦਾ ਲੈ ਲਓ, ਅਜਿਹਾ ਬੰਦਾ ਜਿਹੜਾ ਅੱਤਵਾਦੀਆਂ ਦੇ ਖਿਲਾਫ਼ ਵੀ ਗਵਾਹੀ ਦੇ ਸਕੇ। ਤੁਹਾਡੇ ਵਰਗੇ ਗੋਗੜਾਂ ਵਾਲੇ ਸੇਠ ਗਵਾਹੀ ਵੇਲੇ ਮੋਕ ਮਾਰ ਜਾਂਦੇ ਆ। ਵੱਡੇ ਅਫਸਰ ਪੜਤਾਲਾਂ ਸਾਡੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਮੁਜਰਮ ਬਰੀ ਕਿਉਂ ਹੋਏ? ਲਿਆਓ ਕੋਈ ਮੋਹਤਬਰ ਬੰਦਾ ਲਿਆਓ, ਨਾਲੇ ਗਵਾਹੀ ਪਾ ਦਿਓ, ਨਾਲੇ ਰਪਟ ਦਰਜ ਕਰਾ ਦਿਓ। ਸੰਤਰੀ ਨੇ ਥਾਣੇ ਸਾਹਮਣੀਆਂ ਦੁਕਾਨਾਂ ਵਾਲੇ ਇਸ਼ਾਰਾ ਵੀ ਕੀਤਾ ਜਿੱਥੇ ਮੋਹਤਬਰਾਂ ਦੀ ਮੰਡੀ ਲੱਗੀ ਰਹਿੰਦੀ ਹੈ। ਉਂਝ ਤਾਂ ਪਿੰਡ ਪਿੰਡ ਗਲੀ ਗਲੀ ਹੀ ਮੋਹਤਬਰਾਂ ਦਾ ਜਾਲ ਵਿਛਿਆ ਹੋਇਆ ਹੈ। ਇੱਟ ਚੁੱਕੋ ਤਾਂ ਮੋਹਤਬਰ ਨਿਕਲ ਆਉਂਦਾ ਹੈ। ਮੋਹਤਬਰ ਸ਼ਿੰਗਾਰਨ 'ਚ ਪੁਲਿਸ ਦਾ ਲੱਗਦਾ ਵੀ ਕੀ ਹੈ। ਆਏ ਬੰਦੇ ਨੂੰ ਜਫੀ ਪਾ ਕੇ ਮਿਲੋ, ਬਾਲ ਬੱਚਿਆਂ ਫਸਲਾਂ ਦਾ ਹਾਲ ਚਾਲ ਪੁੱਛੋ, ਸ਼ਰਾਬ ਵਾਲੀ ਕੇਨੀ ਵਿੱਚੋਂ ਕੱਚ ਦੀ ਇੱਕ ਗਲਾਸੀ ਭਰੋ ਅਤੇ ਅਦਬ ਨਾਲ ਪੇਸ਼ ਕਰੋ। ਰੋਟੀ ਟੁੱਕ ਦੇ ਬਹਾਨੇ ਕੁਆਟਰ ਲੈ ਜਾਓ, ਪਿਛਲੀ ਫੀਸ ਦਾ ਹਿੱਸਾ ਉਹਦੇ ਬੋਝੇ ਪਾਓ ਅਤੇ ਅਗਲੀ ਦੀ ਤਿਆਰੀ ਕਰੋ। ਮੋਹਤਬਰ ਬਿਨਾਂ ਪੁਲਿਸ ਨੂੰ ਕਿਹੜਾ ਸੁਪਨਾ ਆਉਂਦਾ ਹੈ ਕਿ ਅਸਾਮੀ 'ਚ ਕਿੰਨਾ ਦਮ ਹੈ। 5 ਵਾਲੇ ਤੋਂ 50 ਮੰਗੇ ਜਾ ਸਕਦੇ ਆ ਅਤੇ 50 ਵਾਲੇ ਤੋਂ 5। ਸ਼ਿਕਾਇਤ ਦਾ ਧੁੜਕੂ ਵੱਖਰਾ, ਮੋਹਤਬਰ ਨਾਲ ਹੋਵੇ ਤਾਂ ਪਹਿਲਾਂ ਹੀ ਸਮਝਾ ਦਿੰਦਾ ਹੈ ਕਿ ਤਿਲਾਂ 'ਚ ਕਿੰਨਾ ਕੁ ਤੇਲ ਹੈ। ਮੋਹਤਬਰ ਦੀ ਘਰ ਘਰ ਫਿਰ ਕੇ ਲੜਾਈ ਝਗੜੇ ਦੀ ਸੂਹ ਲਾਉਂਦੇ ਰਹਿੰਦੇ ਹਨ। ਵਿਹਲੇ ਹੋਣ ਤਾਂ ਸੱਥਾਂ ਅਤੇ ਬੱਸ ਅੱਡਿਆਂ 'ਚ ਡੇਰੇ ਲਾਈ ਰੱਖਦੇ ਆ। ਕੋਈ ਥਾਣੇ ਜਾਂਦਾ ਦਿਖਾਈ ਦੇਵੇ ਝੱਟ ਨਾਲ ਹੋ ਲੈਂਦੇ ਆ। ਜਿੰਨਾ ਚਿਰ ਲੋਕਾਂ ਦੇ ਸਿੰਘ ਭਿੜੇ ਰਹਿਣਗੇ, ਮੋਹਤਬਰਾਂ ਦੀ ਚੌਧਰ ਬਣੀ ਰਹੇਗੀ।
ਚਾਰੇ ਪਾਸੇ ਜਵਾਈਆਂ ਵਾਂਗ ਸੇਵਾ ਹੁੰਦੀ ਹੈ। ਨਗਦ ਨਰਾਇਣ ਅਲੱਗ। ਕੋਈ ਪਿੱਛੋਂ ਸੁੱਕਾ ਨਿਕਲ ਆਏ ਤਾਂ ਥਾਣੇ ਦੇ ਸਾਹਮਣੇ ਵਾਲੀਆਂ ਚਾਹ, ਦੁੱਧ ਅਤੇ ਟਾਈਪਿਸਟਾਂ ਦੀਆਂ ਦੁਕਾਨਾਂ 'ਤੇ ਬਥੇਰੇ ਰੈਡੀਮੇਡ ਮੋਹਤਬਰ ਮਿਲ ਜਾਂਦੇ ਆ। ਭੁੱਲ ਭੁਲੇਖੇ ਕੋਈ ਸਭ ਦੇ ਅੱਖੀਂ ਘੱਟਾ ਪਾ ਕੇ ਥਾਣੇ ਆ ਵੀ ਧਮਕੇ ਤਾਂ ਸੰਤਰੀ ਦਾ ਪਹਿਲਾ ਫਰਜ਼ ਇਹ ਹੋਇਆ ਕਿ ਅਰਜ਼ੀ ਪੱਤਰ ਦੇ ਬਹਾਨੇ ਮੁਸਤਗੀਸਾਂ ਨੂੰ ਟਾਈਪਿਸਟਾਂ ਜਾਂ ਅਰਜ਼ੀ ਨਵੀਸਾਂ ਕੋਲ ਭੇਜੇ। ਬਹੁਤੇ ਪੜ੍ਹੇ ਲਿਖੇ ਮੈਂ ਜੇ ਆਪੇ ਲਿਖਾ ਪੜ੍ਹੀ ਕਰ ਲਿਆਏ ਹੋਣ ਤਾਂ ਮੁਨਸ਼ੀ ਦਾ ਫਰਜ਼ ਹੈ ਚਾਹ ਪਾਣੀ ਦੇ ਬਹਾਨੇ ਫਰਿਆਦੀਆਂ ਨੂੰ ਦੁਕਾਨ 'ਤੇ ਘੱਲੇ। ਅੱਗੇ ਮੋਹਤਬਰ ਉਹਨਾਂ ਨੂੰ ਆਪੇ ਬੋਚ ਲੈਂਦੇ ਆ। ਟਾਈਪ ਕਰਦੇ ਕਰਦੇ ਜਾਂ ਚਾਹ 'ਚ ਦੁੱਧ ਮਿਲਾਉਂਦੇ ਮਿਲਾਉਂਦੇ ਉਹ ਮੁਸਤਗੀਸਾਂ ਦੇ ਮਨਾਂ 'ਚ ਉਤਰ ਜਾਂਦੇ ਆ। ਇੱਧਰ ਉੱਧਰ ਦੀਆਂ ਮਾਰ ਕੇ ਸਾਰਾ ਮਸਲਾ ਆਪਣੇ ਹੱਥ ਲੈ ਲੈਂਦੇ ਆ। ਪਿੱਛੋਂ ਸਭ ਦੀਆਂ ਪੌਂ ਬਾਰਾਂ। ਮੋਹਤਬਰਾਂ ਦੀ ਗੱਲ ਛੇੜ ਕੇ ਸੰਤਰੀ ਆਪਣਾ ਫਰਜ਼ ਨਿਭਾ ਰਿਹਾ ਸੀ। ਇਸੇ ਵਿੱਚ ਸਭ ਦਾ ਭਲਾ ਸੀ। ਮੈਂ ਧਾਗਾ ਮਿੱਲ ਦਾ ਮੈਨੇਜਿੰਗ ਡਾਇਰੈਕਟਰ ਹਾਂ ਅਤੇ ਇਹ ਭਾਈ ਸਾਹਿਬ ਫਲੋਰ ਮਿਲਸ ਮਾਲਕ ਯੂਨੀਅਨ ਦੇ ਪ੍ਰਧਾਨ। ਜਾਣ ਪਛਾਣ ਕਰਾ ਰਹੇ ਕੁੜਤੇ ਪਜਾਮੇ ਵਾਲੇ ਦਾ ਮਤਲਬ ਸੀ ਕਿ ਮੋਹਤਬਰ ਬੰਦੇ ਹੀ ਤਾਂ ਹਨ। ਸੇਠਾਂ ਦੇ ਅਹੁਦੇ ਸੁਣ ਕੇ ਸੰਤਰੀ ਨੇ ਦਿਮਾਗ 'ਤੇ ਪੂਰਾ ਬੋਝ ਪਾ ਕੇ ਸੋਚਿਆ। ਪੂਰੇ 15 ਦਿਨਾਂ ਤੋਂ ਉਹ ਪਹਿਰੇ 'ਤੇ ਸੀ। ਅਜਿਹਾ ਕੋਈ ਮੋਹਤਬਰ ਨਹੀਂ ਸੀ ਜਿਹੜਾ ਹਾਲੇ ਤੱਕ ਉਹਦੀਆਂ ਨਜ਼ਰਾਂ ਥਾਣੀ ਨਾ ਲੰਘਿਆ ਹੋਵੇ। ਮੋਹਤਬਰ ਵੀ ਕਾਹਦਾ ਜਿਹੜਾ ਦਿਨ ਵਿੱਚ 2-3 ਚੱਕਰ ਵੀ ਨਾ ਮਾਰੇ। ਇਹ ਸੇਠ ਤਾਂ ਇੱਕ ਵਾਰ ਵੀ ਥਾਣੇ ਨਹੀਂ ਆਏ। ਲੱਗਦਾ ਤੁਸੀਂ ਇਨਕਮ ਟੈਕਸ ਜਾਂ ਸੇਲ ਟੈਕਸ ਦੇ ਦਫ਼ਤਰ 'ਚ ਲੀਡਰੀ ਕਰਦੇ ਹੋ, ਤੁਹਾਨੂੰ ਥਾਣੇ ਤਾਂ ਕਦੇ ਨਹੀਂ ਦੇਖਿਆ। ਸੰਤਰੀ ਨੇ ਨਰਮੀ ਫੜਨੀ ਸ਼ੁਰੂ ਕਰਤੀ ਸੀ। ਰੱਬ ਥਾਣੇ ਹਸਪਤਾਲਾਂ ਤੋਂ ਬਚਾਈ ਰੱਖੇ, ਅਸੀਂ ਹਾਲੇ ਤੱਕ ਕਦੇ ਥਾਣੇ ਪੈਰ ਨਹੀਂ ਪਾਇਆ। ਪ੍ਰਧਾਨ ਗੱਲ ਨਿਬੇੜਨਾ ਚਾਹੁੰਦਾ ਸੀ। ਤਿੱਖੇ ਵਿਅੰਗ ਤੋਂ ਉਹਨੂੰ ਆਸ ਸੀ ਕਿ ਸੰਤਰੀ ਰਾਹ ਛੱਡ ਦਏਗਾ। ਫਿਰ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਹਰ ਸੰਸਥਾ ਦੇ ਕਾਇਦੇ ਕਾਨੂੰਨ ਹੁੰਦੇ ਆ। ਤੁਸੀਂ ਜਾਓ, ਸਾਹਮਣੀ ਬੰਦੂਕਾਂ ਵਾਲੀ ਦੁਕਾਨ ਤੋਂ ਗੁਪਤਾ ਜੀ ਨੂੰ ਬੁਲਾ ਲਿਓ। ਵਪਾਰ ਮੰਡਲ ਦੇ ਪ੍ਰਧਾਨ ਨੂੰ ਹਾਕ ਮਾਰ ਲਓ। ਹੋਰ ਕੋਈ ਨਹੀਂ ਲੱਭਦਾ ਤਾਂ ਅਰਜ਼ੀ ਨਵੀਸ ਪਾਧਾ ਹੀ ਸੀ, ਉਹ ਕਿਧਰੇ ਗਿਆ ਹੋਇਆ ਤਾਂ ਢਾਬੇ ਵਾਲੇ ਪਹਿਲਵਾਨ ਨੂੰ ਲਿਆਓ। ਕੋਈ ਤਾਂ ਹੋਵੇ ਰਪਟ 'ਤੇ ਅੰਗੂਠਾ ਲਾਉਣ ਲਈ। ਚੰਗਾ ਦੇਖਦੇ ਹਾਂ ਕੋਈ ਆਖਦੇ ਹੋ। ਗਰਦਨਾਂ ਸੁੱਟੀ ਛੋਟੇ ਕਦਮ ਪੁੱਟਦੇ ਬਾਜ਼ਾਰ ਵੱਲ ਤੁਰ ਪਏ ਸਨ। ਪਾਧੇ ਅਤੇ ਗੁਪਤੇ ਦਾ ਨਾਂ ਤਾਂ ਉਹਨੇ ਐਵੇਂ ਗਿਣਤੀ ਲਈ ਲਿਆ ਸੀ। ਉਹਦੀ ਅਸਲੀ ਦਾਲ ਤਾਂ ਹੀ ਗਲਦੀ ਜੇ ਉਹ ਢਾਬੇ ਵਾਲੇ ਪਹਿਲਵਾਨ ਕੋਲ ਜਾਂਦੇ। ਪਹਿਲਵਾਨ ਕੋਈ ਪਰਾਇਆ ਨਹੀਂ ਸੀ, ਉਹ ਮੁਖਤਿਆਰ ਦਾ ਗੁਰੂ ਵੀ ਸੀ, ਚਾਚਾ ਅਤੇ ਸਰਪ੍ਰਸਤ ਵੀ। ਜਦੋਂ ਪਾਕਿਸਤਾਨ ਨੂੰ ਉੱਜੜ ਕੇ ਆਏ ਸਨ ਤਾਂ ਮੁਖਤਿਆਰ 5 ਸਾਲਾਂ ਦਾ ਸੀ। ਆਉਂਦਿਆਂ ਹੀ ਪਹਿਲਾਂ ਉਹਨੇ ਉਹਦੇ ਬਾਪ ਅਤੇ ਪਹਿਲਵਾਨ ਨੇ ਪਿੰਡ ਪਿੰਡ ਜਾ ਕੇ ਸਬਜ਼ੀ ਵੇਚੀ, ਗਰਮੀਆਂ ਵਿੱਚ ਨਾਲ ਕੁਲਫੀਆਂ ਲੈ ਜਾਣੀਆਂ, ਉੱਧਰੋਂ ਦਾਣਿਆਂ ਅਤੇ ਅੰਡਿਆਂ ਦੀ ਬੈਂਗੀ ਭਰ ਲਿਆਉਣੀ। ਨਵਾਂ ਬੱਸ ਸਟੈਂਡ ਬਣਿਆ ਤਾਂ ਉਹਨਾਂ ਨੇ ਪਰੌਂਠਿਆਂ ਦੀ ਰੇਹੜੀ ਲਾਉਣੀ ਸ਼ੁਰੂ ਕਰਤੀ। ਰੇਹੜੀ ਲੱਗਦੀ ਨੂੰ ਜਦੋਂ 10 ਵਰੇ ਹੋ ਗਏ ਤਾਂ ਕਮੇਟੀ ਨੇ ਉਹਨਾਂ ਨੂੰ ਦੁਕਾਨ ਅਲਾਟ ਕਰ ਦਿੱਤੀ। ਤਰੱਕੀ ਕਰਦਾ ਕਰਦਾ ਉਹਨਾਂ ਦਾ ਢਾਬਾ ਵਧੀਆ ਚੱਲ ਨਿਕਲਿਆ। ਗਸ਼ਤ ਲਈ ਨਿਕਲੀ ਪੁਲਿਸ ਪਾਰਟੀ ਉਹਨਾਂ ਦੇ ਚੁਬਾਰੇ 'ਚ ਹੀ ਥਕੇਵਾਂ ਲਾਉਂਦੀ ਸੀ। ਮੁਖਤਿਆਰ ਨੇ ਪਹਿਲਾਂ ਸਬਜ਼ੀ ਢੋਈ, ਰੇਹੜੀ 'ਤੇ ਭਾਂਡੇ ਮਾਂਜੇ। ਜਦੋਂ ਹੋਟਲ ਖੁੱਲ੍ਹਿਆ ਤਾਂ ਸਬਜ਼ੀਆਂ 'ਤੇ ਮੀਟ ਬਣਾਉਣ ਦਾ ਭਾਰ ਸੰਭਾਲਿਆ। ਕਦੇ ਕਦੇ ਸਕੂਲ ਵੀ ਗੇੜਾ ਮਾਰ ਆਉਂਦਾ, ਪੰਜਾਬੀ ਪੜ੍ਹਨੀ ਲਿਖਣੀ ਸਿੱਖ ਲਈ। ਪੁਲਿਸ ਨਾਲ ਵਾਕਫੀਅਤ ਵਧੀ ਤਾਂ ਬੰਤਾ ਸਿੰਘ ਥਾਣੇਦਾਰ ਨੇ ਥਾਣੇ ਸਾਹਮਣੀਆਂ ਦੁਕਾਨਾਂ ਵਿੱਚੋਂ ਇੱਕ ਉਹਨਾਂ ਨੂੰ ਦਵਾ ਦਿੱਤੀ। ਦੋਵਾਂ ਧਿਰਾਂ ਨੂੰ ਇੱਕ ਦੂਜੇ ਦੀ ਜ਼ਰੂਰਤ ਸੀ। ਪੁਲਿਸ ਵਾਲਿਆਂ ਨੂੰ ਪੈਸੇ ਫੜਨ ਵਾਲਾ ਇਮਾਨਦਾਰ ਬੰਦਾ ਚਾਹੀਦਾ ਸੀ ਅਤੇ ਪਹਿਲਵਾਨ ਨੂੰ ਮੂੰਹ ਮੰਗੇ ਪੈਸੇ ਦੇਣ ਵਾਲੇ ਗਾਹਕ। ਚੱਲ ਸੋ ਚੱਲ, ਦਿਨਾਂ 'ਚ ਹੀ ਉਹ ਵਾਹਵਾ ਤਰੱਕੀ ਕਰ ਗਏ ਸਨ। ਜਾਂਦਾ ਜਾਂਦਾ ਬੰਤਾ ਸਿੰਘ ਇੱਕ ਹੋਰ ਅਹਿਸਾਨ ਕਰ ਗਿਆ। ਕੱਦ ਤਾਂ ਭਾਵੇਂ ਮੁਖਤਿਆਰ ਦਾ ਛੋਟਾ ਹੀ ਸੀ ਪਰ ਪੁਲਿਸ 'ਚ ਭਰਤੀ ਕਰਾ ਗਿਆ। ਬਾਪੂ ਨੂੰ ਅੱਖਾਂ ਮੀਟੇ ਵਰੇ ਬੀਤ ਗਏ ਸਨ। ਮੁਖਤਿਆਰ ਦੇ ਸਿਰ 'ਤੇ ਪਹਿਲਵਾਨ ਦਾ ਹੱਥ ਸੀ। ਉਹਨੇ ਸਿਫਾਰਿਸ਼ ਕਰਕੇ ਮੁਖਤਿਆਰ ਨੂੰ ਨਾਇਬ ਕੋਟ ਲਗਵਾ ਦਿੱਤਾ। ਇੱਕ ਹੋਟਲ ਪਹਿਲਵਾਨ ਨੇ ਕਚਹਿਰੀ ਖੋਲ੍ਹ ਲਿਆ ਸੀ। ਥਾਣੇ ਸਿਪਾਹੀਆਂ ਨੂੰ ਕੌਣ ਪੁੱਛਦਾ ਹੈ, ਉੱਥੇ ਨਾਇਬ ਕੋਟਾਂ ਦੀਆਂ ਮੌਜਾਂ ਹੀ ਮੌਜਾਂ। ਕਚਹਿਰੀ ਰਹਿ ਕੇ ਵੱਡੇ ਅਫਸਰ ਦੇ ਮੱਥੇ ਲੱਗੇਗਾ ਅਤੇ ਵੱਡੀਆਂ ਮਾਰਾਂ ਮਾਰੇਗਾ। ਹੋਇਆ ਵੀ ਇੰਝ ਹੀ। ਕਰਾਰੇ ਪਰੌਂਠੇ, ਤੜਕੇ ਵਾਲੀਆਂ ਸਬਜ਼ੀਆਂ ਅਤੇ ਮਸਾਲੇਦਾਰ ਮੀਟ ਦੇ ਤਜਰਬੇ ਨੇ ਉਹਨੂੰ ਰੱਜ ਕੇ ਐਸ਼ਾਂ ਕਰਾਈਆਂ। ਜਿਸ ਅਫਸਰ ਦੇ ਮੂੰਹ ਉੱਤੇ ਸਬਜ਼ੀ ਲੱਗ ਜਾਂਦੀ ਉਹ ਹੋਟਲਾਂ 'ਚ ਜਾਣਾ ਭੁੱਲ ਜਾਂਦਾ। ਬਥੇਰੀ ਵਾਰ ਉਹਦੀ ਬਦਲੀ ਹੁੰਦੀ, ਬਦਲੀ ਰੁਕਵਾਉਣ ਅਫਸਰ ਆਪੇ ਜਾਂਦੇ, ਉਹਨੂੰ ਆਖਣ ਦੀ ਲੋੜ ਹੀ ਨਹੀਂ ਸੀ ਪੈਂਦੀ। 15 ਸਾਲ ਕਚਹਿਰੀ 'ਚ ਰਹਿ ਕੇ ਉਹ ਭੁੱਲ ਹੀ ਗਿਆ ਸੀ ਕਿ ਉਹ ਇੱਕ ਮਾਮੂਲੀ ਸਿਪਾਹੀ ਸੀ। ਉਹ ਆਪਣੇ ਆਪ ਨੂੰ ਜੱਜ ਹੀ ਸਮਝਣ ਲੱਗ ਪਿਆ ਸੀ। ਥਾਣੇ ਵਾਲੇ ਤਾਂ ਉਹਨੂੰ ਮਿੰਨੀ ਜੱਜ ਹੀ ਆਖਦੇ ਸਨ। ਕਚਹਿਰੀ 'ਚ ਉਹਦੀ ਚਲਦੀ ਵੀ ਪੂਰੀ ਸੀ। ਦਿਲ ਕਰਿਆ ਕਿਸੇ ਤਫਤੀਸ਼ੀ ਦਾ ਚਲਾਨ ਪੇਸ਼ ਕਰ ਦਿੱਤਾ, ਨਾ ਦਿਲ ਕਰਿਆ ਨਾ ਕਰ ਦਿੱਤੀ।
ਜੱਜ ਉਹਦੀ ਉਲਟਾਉਂਦੇ ਨਹੀਂ ਸਨ। ਪਤਾ ਸੀ ਸਾਰਾ ਦਿਨ ਵਿਗਾੜ ਕਰਦਾ, ਚਾਰ ਪੈਸੇ ਕਮਾ ਲਏਗਾ ਤਾਂ ਕੀ ਫਰਕ ਪੈਂਦਾ, ਕਿਸੇ ਥਾਣੇਦਾਰ ਦੀ ਕੀ ਮਜਾਲ ਕਿਸੇ ਜੱਜ ਤੋਂ ਸਿੱਧਾ ਕੰਮ ਕਰਾ ਲਏ। ਇਹ ਅਹਿਸਾਸ ਉਹਨੂੰ ਹੁਣ ਹੋਇਆ ਸੀ ਕਿ ਅੱਧੇ ਨਾਲੋਂ ਵੱਧ ਪੁਲਿਸ ਅਫਸਰ ਉਸ ਨਾਲ ਨਾਰਾਜ਼ ਸਨ, ਕਈਆਂ ਨਾਲ ਤਾਂ ਇੱਟ ਕੁੱਤੇ ਵਾਲਾ ਵੈਰ ਪਿਆ ਆਇਆ ਸੀ। ਜਦੋਂ ਦਾ ਉਹ ਥਾਣੇ ਬਦਲ ਕੇ ਆਇਆ ਸੀ ਸਾਰੇ ਗਿਣ ਗਿਣ ਬਦਲੇ ਲੈ ਰਹੇ ਸਨ। ਸਭ ਤੋਂ ਵੱਡਾ ਦੁਸ਼ਮਣ SHO ਸੀ। ਉਦੋਂ ਤਾਂ ਅੱਗੇ ਪਿੱਛੇ ਫਿਰਦਾ ਹੁੰਦਾ ਸੀ, ਥਾਣੇ ਆਈ ਦੀ ਜਵਾਈਆਂ ਵਾਂਗ ਸੇਵਾ ਕਰਦਾ ਸੀ, ਭਤੀਜ ਭਤੀਜ ਕਹਿੰਦੇ ਦਾ ਮੂੰਹ ਸੁੱਕਦਾ ਹੁੰਦਾ ਸੀ, ਕਦੇ ਕਦੇ ਵਿਸਕੀ ਵੀ ਹਾਜ਼ਰ ਕਰਦਾ ਸੀ। ਮੁਖਤਿਆਰ ਮਤਹਿਤ ਬਣ ਕੇ ਆਇਆ ਤਾਂ ਮੁਨਸ਼ੀ ਨੂੰ ਹੁਕਮ ਸੁਣਾ ਦਿੱਤਾ, ਇਹਦੇ ਵੱਟ ਕੱਢੇ ਜਾਣ, ਸਖ਼ਤ ਤੋਂ ਸਖ਼ਤ ਡਿਊਟੀ 'ਤੇ ਰੱਖਿਆ ਜਾਵੇ। ਵਜ੍ਹਾ ਰੰਜਿਸ਼। ਇੱਕ ਵਾਰੀ ਉਹਨੇ ਅੜ ਕੇ ਇੰਸਪੈਕਟਰ ਤੋਂ 20 ਰੁਪਏ ਲੈ ਲਏ ਸੀ। ਇੰਸਪੈਕਟਰ ਸਮਝਾਉਂਦਾ ਰਿਹਾ, ਚਲਾਨ ਪੇਸ਼ ਕਰਨ ਦੀ ਆਖਰੀ ਤਰੀਕ ਸੀ, ਮੁਜਰਮ ਨਾਮੀ ਦਹਿਸ਼ਤਗਰਦ ਸੀ, ਚਲਾਨ ਪੇਸ਼ ਨਾ ਹੋਇਆ ਤਾਂ ਉਹਦੀ ਜ਼ਮਾਨਤ ਹੋ ਜਾਣੀ ਸੀ ਅਤੇ ਇੰਸਪੈਕਟਰ ਦੀ ਇਨਕੁਆਇਰੀ। ਮੁਖਤਿਆਰ ਆਪਣੀ ਜ਼ਿੱਦ 'ਤੇ ਅੜਿਆ ਰਿਹਾ, ਫੀਸ ਬਿਨਾਂ ਚਲਾਨ ਪੇਸ਼ ਨਹੀਂ ਹੋ ਸਕਦਾ ਸੀ। ਇੰਸਪੈਕਟਰ ਦਿਨ 'ਚ 10-10 ਹਜ਼ਾਰ ਰੁਪਏ ਕਮਾਉਂਦਾ ਸੀ, ਕਿਸੇ ਦਿਨ ਪੱਲਿਓਂ ਦੇਣੇ ਪੈ ਗਏ ਤਾਂ ਕਿਹੜਾ ਉਹ ਨੰਗ ਹੋਣ ਲੱਗਿਆ, ਨਾਇਬ ਕੋਰਟਾਂ ਦੇ ਕਿਹੜਾ ਹਲ ਚੱਲਦੇ ਹੈ, ਇਸੇ ਤਰ੍ਹਾਂ ਗੁਜ਼ਾਰਾ ਚਲਾਉਣਾ ਹੁੰਦਾ। ਊਠ ਵਾਂਗ ਇੰਸਪੈਕਟਰ ਦਿਲ 'ਚ ਖਾਰ ਰੱਖੀ ਬੈਠਾ ਸੀ। ਥਾਣੇ ਆਉਂਦਿਆਂ ਹੀ ਉਹਨੂੰ ਪਹਿਰੇ 'ਤੇ ਚਾੜ ਦਿੱਤਾ। ਮੁਨਸ਼ੀ ਉਹਦਾ ਵੀ ਪਿਓ ਸੀ, ਉਹਨੇ ਆਪਣੀ ਚਲਾਉਣੀ ਸ਼ੁਰੂ ਕਰਤੀ। ਕਈ ਵਾਰ ਆ ਚੁੱਕਾ ਸੀ, ਮੁਖਤਿਆਰ ਦੀ ਮਿਹਰਬਾਨੀ ਕਰਕੇ ਮੁਨਸ਼ੀ ਦੀ ਕਈ ਵਾਰ 2-2 ਸਾਲ ਦੀ ਨੌਕਰੀ ਕੱਟੀ ਗਈ ਸੀ। ਜੇ ਮੁਖਤਿਆਰ ਦੀਆਂ ਸ਼ਿਕਾਇਤਾਂ ਕਰਕੇ ਉਹਨੂੰ ਸਜ਼ਾਵਾਂ ਨਾ ਮਿਲੀਆਂ ਹੁੰਦੀਆਂ ਤਾਂ ਹੁਣ ਉਹ ਕਦੋਂ ਦਾ ਛੋਟਾ ਥਾਣੇਦਾਰ ਬਣਿਆ ਹੁੰਦਾ, ਹਜ਼ਾਰਾਂ ਮੁਕੱਦਮੇ ਬਰੀ ਹੁੰਦੇ ਸਨ। ਜਿਹੜਾ 10-20 ਮੁਖਤਿਆਰ ਦੇ ਹੱਥ ਰੱਖ ਦਿੰਦਾ ਉਹਦੇ ਕਾਗਜ਼ ਦੱਬ ਲੈਂਦਾ, ਨਾ ਮਿਲਦੇ ਤਾਂ ਸਰਕਾਰੀ ਵਕੀਲ ਤੋਂ ਰਿਪੋਰਟ ਕਰਾ ਦਿੰਦਾ। ਕਈ ਵਾਰ ਹੱਥ ਤੰਗ ਹੁੰਦਾ, ਇਸ ਤੰਗੀ ਦਾ ਫਾਇਦਾ ਉਠਾ ਕੇ ਮੁਖਤਿਆਰ ਨੇ ਮੁਨਸ਼ੀ ਨੂੰ ਮਾੜੇ ਦਿਨ ਵਿਖਾਏ ਸਨ। ਹੁਣ ਮੁਖਤਿਆਰ ਮਸਾਂ ਮਸਾਂ ਉਹਦੇ ਅੜਕ ਕੇ ਚੜਿਆ ਸੀ, ਉਹਨੇ ਬਦਲਾ ਲੈਣਾ ਹੀ ਸੀ। ਪਹਿਰਾ ਥਾਣੇ 'ਚ ਸਭ ਤੋਂ ਸਖ਼ਤ ਡਿਊਟੀ ਹੁੰਦੀ ਹੈ। ਮੁਖਤਿਆਰ ਦਾ ਪਹਿਰਾ ਕਦੇ ਦਿਨ ਦਾ ਹੁੰਦਾ ਕਦੇ ਰਾਤ ਦਾ, ਮਜਾਲ ਨਹੀਂ ਇੱਕ ਮਿੰਟ ਵੀ ਬੈਠ ਸਕੇ। ਇੱਕ ਵਾਰ ਪਹਿਲਵਾਨ ਦੀ ਦੁਕਾਨ ਤੋਂ ਬੈਂਚ ਮੰਗਵਾਇਆ ਤਾਂ ਇੰਸਪੈਕਟਰ ਨੇ ਗਾਲਾਂ ਦੀ ਵਿਛਾੜ ਕਰਤੀ, 20 ਥਾਣੇ ਲੁੱਟੇ ਜਾ ਚੁੱਕੇ ਹਨ, ਸੰਤਰੀ ਥੋੜ੍ਹਾ ਜਿਹਾ ਵੀ ਅਵੇਸਲਾ ਹੋ ਗਿਆ ਤਾਂ ਕੁਝ ਵੀ ਵਾਪਰ ਸਕਦਾ ਸੀ। ਰਾਤ ਦਾ ਪਹਿਰਾ ਦੇ ਰਹੇ ਸੰਤਰੀ ਨੂੰ 1-2 ਘੰਟੇ ਅੱਖ ਲਾਉਣ ਦੀ ਖੁੱਲ੍ਹ ਹੁੰਦੀ ਹੀ ਹੈ। ਰਾਤ ਵਾਲਾ ਮੁਨਸ਼ੀ ਕਿਹੜਾ ਸੌਂਦਾ ਨਹੀਂ, ਕਈ ਸੰਤਰੀ ਤਾਂ ਪੈਗ ਮਾਰ ਕੇ ਅਜਿਹਾ ਸੌਂਦੇ ਹੈ ਕਿ ਸਵੇਰੇ ਅੱਖ ਖੁੱਲ੍ਹਦੀ ਹੈ। ਵਾਰਦਾਤਾਂ ਤੋਂ ਡਰਦੇ ਲੋਕ ਤਾਂ ਦਿਨ ਛਿਪਦੇ ਹੀ ਘਰੋ ਘਰੀ ਜਾ ਵੜਦੇ ਹੈ। 6 ਵਜੇ ਕਰਫਿਊ ਵਰਗੀ ਹਾਲਤ ਹੋ ਜਾਂਦੀ ਹੈ, ਕੌਣ ਆਉਂਦਾ ਥਾਣੇ ਇਤਲਾਹ ਦੇ, ਜੇ ਕੋਈ ਆ ਵੀ ਜਾਵੇ ਤਾਂ ਵੀ ਸੰਤਰੀ ਨੂੰ ਜਗਾ ਸਕਦਾ। ਇਹਨਾਂ ਵਿੱਚੋਂ ਕੋਈ ਵੀ ਖੁੱਲ੍ਹ ਮੁਖਤਿਆਰ ਨੂੰ ਹਾਸਲ ਨਹੀਂ ਸੀ। ਦਿਹਾੜੀ 'ਚ 4-4 ਵਾਰ ਉਹਦੀ ਚੈਕਿੰਗ ਹੁੰਦੀ, ਸਾਰਾ ਥਾਣਾ ਜਿਵੇਂ ਮੌਕਾ ਹੀ ਭਾਲਦਾ ਸੀ ਕਦੋਂ ਮੌਕਾ ਮਿਲੇ ਤੇ ਉਹ ਮੁਖਤਿਆਰ ਦੀ ਬੇਇੱਜ਼ਤੀ ਕਰਨ। ਸੰਤਰੀ ਨੇ ਸੋਚ ਸਮਝ ਕੇ ਪਹਿਲਵਾਨ ਦਾ ਨਾਂ ਲਿਆ ਸੀ, ਜੇ ਉਹ ਵਿੱਚ ਪੈ ਜਾਏ ਤਾਂ ਮੁਖਤਿਆਰ ਦੀ ਜਾਨ ਸੁਖਾਲੀ ਹੋ ਜਾਏ। ਮੋਟੀ ਫੀਸ ਦਵਾਉਣ 'ਚ ਮਾਹਰ ਹੈ, ਇੱਕ ਵਾਰ ਇੰਸਪੈਕਟਰ ਨੂੰ ਚੰਗੀ ਫੀਸ ਦਵਾ ਦੇ ਤਾਂ ਸ਼ਾਇਦ ਉਹਦਾ ਗੁੱਸਾ ਠੰਡਾ ਹੋ ਜਾਏ। ਇੱਥੇ ਪਾਸਾ ਪੁੱਠਾ ਹੀ ਪੈਂਦਾ ਨਜ਼ਰ ਆ ਰਿਹਾ ਸੀ। ਸੇਠਾਂ ਨੂੰ ਗਏ 2 ਘੰਟੇ ਹੋ ਗਏ ਸਨ, ਮੁੜ ਆਉਣ ਦੇ ਆਸਾਰ ਨਜ਼ਰ ਨਹੀਂ ਸੀ ਆ ਰਹੇ। ਕਈ ਚੱਕਰ ਉਹਨੇ ਢਾਬੇ ਦੇ ਲਾਏ ਸਨ, ਚਾਚਾ ਨਾ ਕਿਸੇ ਪ੍ਰਧਾਨ ਨੂੰ ਜਾਣਦਾ ਸੀ, ਨਾ ਮੈਨੇਜਿੰਗ ਡਾਇਰੈਕਟਰ ਨੂੰ, ਨਾ ਉਹਨੂੰ ਕਿਸੇ ਬੱਚੇ ਦੇ ਗੁੰਮ ਹੋਣ ਦਾ ਪਤਾ ਸੀ। ਅਜੀਬ ਜਿਹੀ ਘੁੰਮਣ ਘੇਰੇ 'ਚ ਫਸ ਗਿਆ ਸੀ ਮੁਖਤਿਆਰ। ਉਹਨਾਂ ਦੇ ਵਾਪਸ ਨਾ ਆਉਣ ਦੇ 2 ਹੀ ਕਾਰਨ ਹੋ ਸਕਦੇ ਆ, ਜਾਂ ਬੱਚਾ ਮਿਲ ਗਿਆ ਜਾਂ ਫਿਰ ਉਹ ਕਿਸੇ ਵਜ਼ੀਰ ਕੋਲ ਸੰਤਰੀ ਦੀ ਸ਼ਿਕਾਇਤ ਕਰਨ ਗਏ ਹੋਣਗੇ। ਬੱਚਾ ਲੱਭਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਬੱਚਾ ਆਪੇ ਇੱਧਰ ਉੱਧਰ ਹੋਇਆ ਹੁੰਦਾ ਤਾਂ ਕਦੋਂ ਦਾ ਮੁੜ ਆਉਂਦਾ, ਉਹ ਜ਼ਰੂਰ ਕਿਸੇ ਗਰੋਹ ਦੇ ਹੱਥ ਲੱਗਾ ਹੋਣਾ। ਇਹੋ ਜਿਹੇ ਸੇਠਾਂ ਤੋਂ 20-20 ਹਜ਼ਾਰ ਝਾੜਨਾ ਖੱਬੇ ਹੱਥ ਦੀ ਖੇਡ ਹੁੰਦੀ ਹੈ, ਜ਼ਰੂਰ ਉਹ ਕਿਸੇ ਵਜ਼ੀਰ ਵੱਲ ਭੱਜੇ ਹੋਣਗੇ। ਇੱਕ ਫਲੋਰ ਮਿਲਸ ਮਾਲਕ ਯੂਨੀਅਨ ਦਾ ਪ੍ਰਧਾਨ ਹੈ ਅਤੇ ਦੂਜਾ ਧਾਗਾ ਮਿਲਦਾ ਉੱਚ ਅਧਿਕਾਰੀ, ਦੋਹਾਂ ਸੰਸਥਾਵਾਂ ਕੋਲ ਲੱਖਾਂ ਰੁਪਏ ਦਾ ਫੰਡ ਹੈ, ਚੋਣਾਂ 'ਚ ਉਹਨਾਂ ਲੱਖਾਂ ਰੁਪਏ ਵਜ਼ੀਰਾਂ ਨੂੰ ਦਿੱਤੇ ਹੋਣਗੇ। ਹਾਲੇ ਕੱਲ੍ਹ ਚੋਣਾਂ ਹੋ ਕੇ ਹਟੀਆਂ, ਇੰਨੀ ਜਲਦੀ ਤਾਂ ਵਜ਼ੀਰ ਅੱਖਾਂ ਨਹੀਂ ਫੇਰਨ ਲੱਗੇ। ਮੁੱਖ ਮੰਤਰੀ ਤੋਂ ਬਿਨਾਂ 2-3 ਹੋਰ ਵਜ਼ੀਰ ਆਲੇ ਦੁਆਲੇ ਦੇ ਹਨ, ਹੋ ਸਕਦਾ ਇੱਕ ਦੋ ਇਹਨਾਂ ਦੇ ਕਰਜ਼ਾਈ ਵੀ ਹੋਣ। ਚੇਅਰਮੈਨ ਅਤੇ ਪ੍ਰਧਾਨ ਤਾਂ ਕੀੜੀਆਂ ਵਾਂਗ ਫਿਰਦੇ ਹੈ, ਬਹੁਤੇ ਇਹਨਾਂ ਦੀ ਹਜ਼ੂਰੀ 'ਚ ਹਾਜ਼ਰ ਹੁੰਦੇ ਹੋਣਗੇ। ਕਿਸੇ ਕੋਲ ਵੀ ਅੱਪੜ ਗਏ ਤਾਂ ਸਾਰਾ ਨਜ਼ਲਾ ਸੰਤਰੀ 'ਤੇ ਚੜ੍ਹਨਾ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਉਹ ਕੀ ਕਰੇ।
ਬੇਚੈਨ ਸੰਤਰੀ ਮੋਢੇ 'ਤੇ ਬੰਦੂਕ ਰੱਖੀ, ਕਦੇ ਅੰਦਰ ਮੁਨਸ਼ੀ ਵੱਲ ਚੱਕਰ ਲਾਉਂਦਾ, ਕਦੇ ਬਾਹਰ ਦੁਕਾਨਾਂ ਵੱਲ। ਹੋ ਸਕਦਾ ਕੋਈ ਫੋਨ ਆ ਜਾਏ, ਹੋ ਸਕਦਾ ਬਾਹਰ ਕਿਸੇ ਮੋਹਤਬਰ ਨੂੰ ਲੱਭਦੇ ਹੋਣ। ਗੋਲੇ ਕਬੂਤਰ ਵਾਂਗ ਡਰਿਆ ਮੁਖਤਿਆਰ ਨਾਲੇ ਸੇਠਾਂ ਨੂੰ ਉਡੀਕ ਰਿਹਾ ਸੀ, ਨਾਲੇ ਭਲੇ ਦਿਨਾਂ ਨੂੰ ਯਾਦ ਕਰ ਰਿਹਾ ਸੀ। ਕਚਹਿਰੀਆਂ 'ਚ ਉਹਦੇ ਦਿਨ ਤੀਆਂ ਦੀ ਵਿਆਂਗ ਲੰਘਦੇ ਸੀ। ਕਈ ਅਫਸਰ ਆਏ, ਕਈ ਚਲੇ ਗਏ, ਉਹਦੀ ਸਰਦਾਰੀ ਹਮੇਸ਼ਾ ਕਾਇਮ ਸੀ। ਕੀ ਵਕੀਲ, ਕੀ ਮੁਨਸ਼ੀ, ਕੀ ਸਾਇਲ, ਸਭ ਉਹਨੂੰ ਦੁਆ ਸਲਾਮ ਕਰਦੇ ਸੀ। ਉਹਨੂੰ ਰੱਬ ਭੁੱਲਿਆ ਹੋਇਆ ਸੀ। ਕਚਹਿਰੀ ਦਾ ਹਰ ਕੰਮ ਉਹਦੇ ਲਈ ਟਿੱਚ ਸੀ। ਕਿਸੇ ਨੇ ਮਿਸਲ ਦੀਆਂ ਜ਼ਿਮਨੀਆਂ ਉਤਾਰਨੀਆਂ ਹੋਣ ਤਾਂ ਇੱਕੋ ਇੱਕ ਅਜਿਹਾ ਨਾਇਬ ਕੋਰਟ ਸੀ ਜਿਹੜਾ ਮਿਸਲ ਕੱਚ 'ਚ ਦੇ ਕੇ ਸ਼ਰੇਆਮ ਵਕੀਲ ਦੀ ਕੋਠੀ ਪੁੱਜ ਜਾਂਦਾ ਸੀ। ਕਿਸੇ ਨੇ ਹਲਫੀਆ ਬਿਆਨ ਜਾਂ ਨਕਸ਼ਾ ਮੌਕਾ ਵਿੱਚ ਹੇਰਾਫੇਰੀ ਕਰਾਉਣੀ ਹੋਵੇ ਤਾਂ ਮਿੰਟ ਲਾਉਂਦਾ ਸੀ। ਹਲਫੀਆ ਬਿਆਨ 'ਚ ਏਕੇ ਦੇ ਅੱਗੇ ਏਕਾ ਪਾ ਕੇ 11 ਬਣਾ ਦਿਓ ਤਾਂ ਮੁਜਰਮ ਪਹਿਲੀ ਪੇਸ਼ੀ ਬਰੀ। ਮੁਕੱਦਮਾ ਭਾਵੇਂ ਕੁਇੰਟਲ ਅਫੀਮ ਦਾ ਹੋਵੇ, ਨਕਸ਼ੇ 'ਚ ਮੁਜਰਮਾਂ ਦੀ ਥਾਂ ਗਵਾਹ ਲਿਖ ਕੇ ਭਾਵੇਂ ਕਤਲ ਤੋਂ ਬਰੀ ਕਰਾ ਲਓ। ਇਹ ਖਤਰੇ ਵਾਲੇ ਕੰਮ ਸਨ। ਅਜਿਹੇ ਕੰਮ ਉਹ ਨੌਕਰੀ ਦੇ ਪਹਿਲੇ ਸਾਲਾਂ 'ਚ ਕਰਿਆ ਕਰਦਾ ਸੀ। ਕਈ ਵਾਰ ਝਾੜ ਝੰਬ ਹੋਈ ਅਤੇ ਕਈ ਵਾਰ ਤਾੜਨਾਵਾਂ। ਥੋੜ੍ਹਾ ਜਿਹਾ ਤਜਰਬਾ ਹੋਇਆ ਤਾਂ ਉਹਨੇ ਟ੍ਰੈਫਿਕ ਦੇ ਚਲਾਨ 'ਚ ਇੱਧਰ ਉੱਧਰ ਕਰਨੇ ਸ਼ੁਰੂ ਕਰਤੇ, ਚੰਗੇ ਪੈਸੇ ਬਣ ਜਾਂਦੇ ਸੀ। ਟ੍ਰੈਫਿਕ ਦੇ ਚਲਾਨ ਤਾਂ ਆ ਹੀ ਰਹਿੰਦੇ ਸੀ। ਕਿਸੇ ਸਿਪਾਹੀ ਨੇ ਵੀ ਜੇ ਸਹੁਰੇ ਜਾਣਾ ਹੋਵੇ ਤਾਂ ਉਹਨੂੰ ਕਾਰ ਦੀ ਲੋੜ ਹੁੰਦੀ ਹੈ। ਜੱਜ ਵੀ 500 ਤੋਂ ਘੱਟ ਜੁਰਮਾਨਾ ਨਹੀਂ ਕਰਦੇ। ਜੇ ਉਹ ਚੰਗਾ ਦੰਡ ਲਾਉਣਗੇ ਤਾਂ ਹੀ ਟੈਕਸੀ ਵਾਲਿਆਂ ਨੂੰ ਕੰਨ ਹੋਣਗੇ। ਕਚਹਿਰੀ ਆਉਣ ਤੋਂ ਡਰਦੇ ਉਹ ਪੁਲਿਸ ਦੀ ਵਿਗਾਰ ਕਰਨਗੇ। ਪੁਲਿਸ ਨੂੰ ਵਿਗਾਰ ਮਿਲੇਗੀ ਤਾਂ ਹੀ ਜੱਜਾਂ ਦਾ ਨੰਬਰ ਲੱਗੇਗਾ। ਜੱਜਾਂ ਕਾਰ ਦੀ ਲੋੜ ਪੈਰ ਪੈਰ 'ਤੇ ਪੈਂਦੀ ਹੈ। 500 ਦੇ ਜੁਰਮਾਨੇ ਤੋਂ ਡਰਦੇ ਉਹ ਮੁਖਤਿਆਰ ਕੋਲ ਆ ਧਮਕਦੇ। 5-4 ਚਲਾਨ ਪਾੜ ਕੇ ਸੁੱਟਣੇ ਉਸ ਲਈ ਮਾਮੂਲੀ ਗੱਲ ਸੀ। ਇਹਨਾਂ ਦਾ ਕਿਹੜਾ ਕੋਈ ਰਿਕਾਰਡ ਹੁੰਦਾ ਵੀ ਨਾਇਬ ਕੋਰਟ ਫੜਿਆ ਜਾਊ, ਪਰਚੀ ਫੜੋ, ਕਾਪੀ ਫੜਾਓ ਅਤੇ ਬਸ ਮਾਮਲਾ ਖਤਮ। ਪਿਛਲੇ 5 ਕੁ ਸਾਲਾਂ ਤੋਂ ਉਹਨੇ ਇਹ ਕੰਮ ਵੀ ਛੱਡ ਦਿੱਤਾ ਸੀ। ਛੋਟੀਆਂ ਮੋਟੀਆਂ ਰਕਮਾਂ ਉਹਦੇ ਨੱਕ ਹੇਠਾਂ ਹੀ ਨਹੀਂ ਸੀ ਆਉਂਦੀਆਂ। ਜੱਜ ਖਾਊ ਪੀਊ ਆਉਣ ਲੱਗ ਪਏ ਸਨ, ਉੱਥੋਂ ਚੰਗੇ ਗੱਫੇ ਲੱਗਦੇ ਸਨ। ਸਭ ਤੋਂ ਪਹਿਲਾਂ ਉਹਦੀ ਸ਼ਰਮੇ ਨਾਲ ਬੁੱਕਲ ਖੁੱਲ੍ਹੀ। ਟੱਬਰ ਟੀਰ ਚੰਡੀਗੜ੍ਹ ਰਹਿੰਦਾ ਸੀ, ਹਰ ਸ਼ਾਮ ਮਹਿਫਿਲ ਜੰਮਦੀ। ਰੋਟੀ ਟੁੱਕ ਦੀ ਦੇਖਭਾਲ ਮੁਖਤਿਆਰ ਦੇ ਜੁੰਮੇ ਹੁੰਦੀ। ਸ਼ਰਾਬੀ ਹੋਏ ਮਹਿਮਾਨ ਕਈ ਰਾਜ਼ ਉਗਲ ਦਿੰਦੇ, ਕਿਸ ਕਿਸ ਮੁਕੱਦਮੇ 'ਚ ਕਿੰਨੇ ਕਿੰਨੇ ਚੜਾਵੇ ਚੜੇ ਹਨ, ਸਭ ਉਹਦੀਆਂ ਉਂਗਲਾਂ 'ਤੇ ਹੁੰਦਾ। ਪਿੱਛੇ ਜੇ ਤਾਂ ਸ਼ਰਮਾ ਜੀ ਉਹਨੂੰ ਉਗਰਾਹੀ ਕਰਨ ਵੀ ਭੇਜ ਦਿੰਦੇ। ਪੈਸੇ ਕਦੇ ਟਿਫਨ ਕੈਰੀਅਰ 'ਚ ਆਉਂਦੇ, ਕਦੇ ਮਠਿਆਈ ਵਾਲੇ ਡੱਬੇ 'ਚ ਅਤੇ ਕਦੇ ਫਲਾਂ ਵਾਲੀ ਟੋਕਰੀ 'ਚ। ਉਹਨੂੰ ਵੀ ਮੋਟੀ ਰਕਮ ਮਿਲਦੀ, ਕਦੇ ਸਾਮੀ ਵੱਲੋਂ, ਕਦੇ ਸ਼ਰਮੇ ਵੱਲੋਂ। ਗਰੇਵਾਲ ਨੇ ਉਹਦੇ ਸਾਰੇ ਦੁੱਖ ਤੋੜ ਦਿੱਤੇ। ਉਹਨੇ ਗਰੇਵਾਲ ਤੋਂ ਹੀ ਸਿੱਖਿਆ ਸੀ ਕਿ ਮੁਖਤਿਆਰ ਦੀ ਬਹੁਤੀ ਅਹਿਮੀਅਤ ਸੀ। ਸ਼ਰਮੇ ਦਾ ਤਾਂ 2-3 ਫਰਮਾਂ ਨਾਲ ਹੀ ਵਾਹ ਸੀ। ਰਮੇਸ਼ ਫਲੋਰ ਮਿਲ, ਭਾਰਤ ਮੈਡੀਕਲ ਹਾਲ ਜਾਂ ਗੁਪਤਾ ਕਲਾਥ ਹਾਊਸ, ਗਰੇਵਾਲ ਨੇ ਸਭ ਨੂੰ ਝਾੜ ਦਿੱਤਾ ਸੀ। ਸਿੱਧੀ ਗੱਲ ਕਰਦਾ, ਉਹ ਵੀ ਕੇਵਲ ਮੁਖਤਿਆਰ ਰਾਹੀਂ। ਮੁਖਤਿਆਰ ਨੂੰ ਸਮਝ ਆ ਗਿਆ ਸੀ ਕਿ ਪਹਿਲੇ ਹੱਲੇ ਅਸਾਮੀ ਨੂੰ ਅਫਸਰ ਦੇ ਮੱਥੇ ਨਹੀਂ ਲਾਉਣਾ ਚਾਹੀਦਾ। ਪਹਿਲਾਂ 5-4 ਚੱਕਰ ਕਟਾਓ, 2-4 ਹਜ਼ਾਰ ਝਾੜੋ, ਦੂਜੇ ਦਿਨ ਅਗਲੇ ਕੋਲੋਂ ਦਾਰੂ ਪੀਓ, 5-4 ਵਗਾਰਾਂ ਪਾਓ, ਖੋਖਲਾ ਕਰਕੇ ਅਫਸਰ ਅੱਗੇ ਪੇਸ਼ ਕਰੋ, ਪਿੱਛੋਂ ਆਪਣਾ ਕਮਿਸ਼ਨ ਲਓ, ਅਫਸਰ ਤੋਂ ਵੀ ਅਤੇ ਅਸਾਮੀ ਤੋਂ ਵੀ। ਗਰੇਵਾਲ ਦੀ ਛਤਰ ਛਾਇਆ 'ਚ ਮੁਖਤਿਆਰ ਨੇ ਨਵਾਂ ਮੋਟਰਸਾਈਕਲ ਖਰੀਦਿਆ, ਮੁੰਦਰੀ ਅਤੇ ਕੜਾ ਬਣਵਾਇਆ। ਸ਼ਾਰਦਾ ਕੁਮਾਰ ਉਸ ਤੋਂ 2 ਚੰਦੇ ਵੱਧ ਸੀ। ਉਹ ਡਰੂ ਸੀ, ਉਹ ਪਾਰਟੀ ਕੋਲੋਂ ਹੀ ਪੈਸੇ ਲੈਂਦਾ ਜਿਹਦੇ ਹੱਕ 'ਚ ਜਾਣਾ ਹੁੰਦਾ। ਕੇਸ ਕਿੱਧਰ ਜਾਏਗਾ ਉਹ ਮੁਖਤਿਆਰ ਨੂੰ ਪਹਿਲਾਂ ਹੀ ਦੱਸ ਦਿੰਦਾ ਸੀ ਤਾਂ ਜੋ ਅਸਾਮੀ ਨੂੰ ਠੋਰ ਸਕੇ। ਮੁਖਤਿਆਰ ਅਸਾਮੀ ਦੀ ਹੈਸੀਅਤ ਵੇਖ ਕੇ ਵੱਧ ਤੋਂ ਵੱਧ ਪੈਸੇ ਵਸੂਲਦਾ, ਸ਼ਾਰਦਾ ਕੁਮਾਰ ਦੇ ਹੱਥ 'ਤੇ ਮਸਾਂ 1000-1500 ਧਰਦਾ, ਨਿੱਕੇ ਮੋਟੇ ਕੇਸ ਬੋਨਸ ਵਿੱਚ ਕਰਵਾ ਲੈਂਦਾ। ਕੰਮ ਕਰਾਉਣ ਵਾਲਿਆਂ ਦੀ ਉਹਦੇ ਘਰ ਮਹਿਫਿਲ ਜੁੜਦੀ। ਕਈ ਵਾਰ ਤਾਂ ਇਸ ਤਗਾਸਿਆਂ ਵਿੱਚ ਫਸੇ ਥਾਣੇਦਾਰ ਵੀ ਗੋਡੇ ਹੱਥ ਲਾ ਜਾਂਦੇ। ਉਸ ਸਮੇਂ ਕੀ ਪਤਾ ਸੀ ਮਿੰਨਤਾਂ ਤਰਲੇ ਕਰਨ ਵਾਲੇ ਲੋਕ ਹੀ ਕਦੇ ਗਿਣ ਬਦਲੇ ਲੈਣਗੇ। ਟੀਸੀ ਤੋਂ ਡਿੱਗਣ ਦਾ ਉਹਦਾ ਕਸੂਰ, ਬੇਅਕਲੀ ਅਤੇ ਹੰਕਾਰ। ਉਹ ਭੁੱਲ ਹੀ ਗਿਆ ਸੀ ਕਿ ਉਹ ਮਾਮੂਲੀ ਜਿਹਾ ਮੁਲਾਜ਼ਮ ਹੈ। ਉਹਨੂੰ ਤਾਂ ਲੱਗਣ ਲੱਗੀ ਸੀ ਜਿਵੇਂ ਸਾਰਾ ਅਦਾਲਤੀ ਢਾਂਚਾ ਉਹਦੇ ਸਹਾਰੇ ਖੜ੍ਹਾ ਸੀ। ਸ਼ਾਰਦਾ ਕੁਮਾਰ ਜਿਵੇਂ ਜਾਂਦਾ ਹੋਇਆ ਉਹਦੀ ਕਿਸਮਤ ਵੀ ਨਾਲ ਹੀ ਲੈ ਗਿਆ ਸੀ। ਉਹਦੀ ਥਾਂ ਬਦਲ ਕੇ ਆਇਆ ਜੁਨੇਜਾ, ਹਰੀਸ਼ ਚੰਦਰ ਦਾ ਰੂਪ ਸੀ। ਉਹਦਾ ਸਮਾਨ ਚੁੱਕਣ ਗਏ ਸੇਵਾਦਾਰਾਂ ਨੇ ਸਮਾਨ ਵੇਖ ਕੇ ਭਾਂਪ ਲਿਆ ਸੀ ਕਿ ਆਉਣ ਦੇ ਦਿਨ ਆਉਣ ਵਾਲੇ ਹਨ। ਨਾ ਫਰਿੱਜ, ਨਾ ਰੰਗ ਦਾ ਟੀਵੀ, ਨਾ ਕੋਈ ਹੋਰ ਵਿਦੇਸ਼ੀ ਨਿੱਕ ਸੁੱਖ,
ਜੱਜਾਂ ਦੇ ਸਮਾਨ ਤਾਂ ਤਿੰਨ ਤਿੰਨ ਟਰੱਕਾਂ 'ਚ ਵੀ ਨਹੀਂ ਆਉਂਦੇ। ਉਹਦਾ ਇੱਕੋ 'ਚ ਸਮਾ ਗਿਆ ਸੀ। ਜੁਨੇਜੇ ਦੇ ਚਾਰਜ ਸੰਭਾਲਦੇ ਸਭ ਦੇ ਸ਼ਿਕੰਜੇ ਕੱਸੇ ਗਏ। ਕੀ ਮਜਾਲ ਸੀ ਕੋਈ 2 ਰੁਪਏ ਵੀ ਲੈ ਲਏ। ਜ਼ੋਰ ਵਾਲੇ ਅਹਿਲਕਾਰ ਬਦਲੀਆਂ ਕਰਾ ਕਰਾ ਭੱਜ ਗਏ। ਜੱਜ ਦੇ ਬੱਚਿਆਂ ਨੂੰ ਸਾਈਕਲ 'ਤੇ ਸਕੂਲ ਛੱਡਣ ਜਾਣਾ ਮੁਖਤਿਆਰ ਦੀ ਸ਼ਾਨ ਦੇ ਖਿਲਾਫ ਸੀ। ਉਹ ਪਹਿਲਾਂ ਵਾਲਾ ਸਿਪਾਹੀ ਨਹੀਂ ਸੀ ਰਿਹਾ। ਅਫਸਰਾਂ ਦੀ ਰਸੋਈ 'ਚ ਗੇੜਾ ਮਾਰਨਾ ਉਹਨੇ ਕਦੋਂ ਦਾ ਛੱਡ ਦਿੱਤਾ ਸੀ। ਨਤੀਜਾ ਸਾਫ਼ ਸੀ, ਪਤਾ ਵੀ ਨਾ ਲੱਗਾ ਕਦੋਂ ਬਦਲੀ ਦੇ ਆਰਡਰ ਆ ਗਏ। SP ਦਫ਼ਤਰ 'ਚ ਬੈਠੇ ਬਾਬੂਆਂ ਦੇ ਵਾਅਦੇ ਕਿਧਰੇ ਉੱਡ ਪੁੱਡ ਗਏ। ਕਿਸੇ ਨੇ ਉਹਨੂੰ ਸੂਚਿਤ ਕਰਨ ਦੀ ਖੇਚਲ ਨਹੀਂ ਕੀਤੀ। ਜਦੋਂ ਮੁਖਤਿਆਰ ਰੰਗਾਂ ਵਿੱਚ ਸੀ ਤਾਂ ਉਹ ਥਾਣੇਦਾਰਾਂ ਜਿੰਨੀ ਬਾਬੂਆਂ ਦੀ ਸੇਵਾ ਕਰਦਾ ਸੀ। ਪਹਿਲਾਂ ਪਤਾ ਲੱਗ ਜਾਂਦਾ ਤਾਂ ਬਦਲੀ ਨਾ ਹੋਣ ਦਿੰਦਾ। ਜੁਨੇਜਾ ਖਿਲਾਫ਼ ਹੈ ਤਾਂ ਕੀ ਹੈ, ਉਹ ਕਿਸੇ ਹੋਰ ਜੱਜ ਕੋਲ ਬਦਲੀ ਕਰਵਾ ਲੈਂਦਾ। ਜੁਨੇਜੇ ਨੇ ਪਤਾ ਨਹੀਂ ਸਾਹਿਬ ਦੇ ਕੰਨ 'ਚ ਕਿਹੋ ਜਿਹੀ ਫੂਕ ਮਾਰੀ। ਮੁਖਤਿਆਰ ਨੇ ਸ਼ਹਿਰ ਦੇ ਸਾਰੇ ਸਿਆਸੀ ਬੰਦੇ ਢੋਹ ਦਿੱਤੇ। ਉਹਨੇ ਬਦਲੀ ਕੈਂਸਲ ਨਹੀਂ ਕੀਤੀ। ਵੱਧੋ ਵੱਧ ਜੇ ਉਹ ਕਰਾ ਸਕਿਆ ਤਾਂ ਉਹ ਸੀ ਥਾਣੇ ਦੀ ਬਦਲੀ। ਸੇਠਾਂ ਨੂੰ ਨਾਰਾਜ਼ ਕਰਕੇ ਲੱਗ ਰਿਹਾ ਸੀ ਕਿ ਥਾਣੇ ਵੀ ਬਹੁਤੇ ਦਿਨ ਨਹੀਂ ਟਿਕ ਹੋਣਾ। ਮੁਨਸ਼ੀ ਨਾਲ ਬਣੀ ਹੁੰਦੀ ਤਾਂ ਪਹਿਰਾ ਛੱਡ ਕੇ ਸ਼ਹਿਰ ਦਾ ਚੱਕਰ ਲਾ ਆਉਂਦਾ, ਧਾਗਾ ਮਿਲ ਹੋ ਆਉਂਦਾ, ਮੁਨਾਦੀ ਵਾਲੇ ਨੂੰ ਲੱਭ ਕੇ ਗੁਆਚੇ ਬੱਚੇ ਦੇ ਘਰ ਦਾ ਪਤਾ ਕਰਦਾ, ਭੁੱਲ ਬਖਸ਼ਾਉਂਦਾ। ਮੁਨਸ਼ੀ ਨੂੰ ਸੱਚੀ ਗੱਲ ਵੀ ਦੱਸ ਨਹੀਂ ਸਕਦਾ। ਹੋਰ ਸਿਆਪਾ ਛਿੜੂ, ਆਖੋ ਤੂੰ ਕੌਣ ਹੈ, ਮੁਸਤਗੀ ਸਾਨੂੰ ਬਾਹਰੋਂ ਹੀ ਮੋੜਨ ਵਾਲਾ। ਅਕਤੂਬਰ ਦਾ ਮਹੀਨਾ ਸੀ, ਮੌਸਮ ਸੁਹਾਵਣਾ ਸੀ, ਫਿਰ ਵੀ ਪਸੀਨੇ ਦੀਆਂ ਬੂੰਦਾਂ ਉਹਦੇ ਮੱਥੇ 'ਤੇ ਆ ਟਪਕੀਆਂ ਸਨ। ਇਹ ਘਬਰਾਹਟ ਕਰਕੇ ਸੀ ਜਾਂ ਰਾਤੀ ਜ਼ਿਆਦਾ ਪੀਣ ਕਰਕੇ, ਇਹ ਸਮਝ ਨਹੀਂ ਸੀ ਆ ਰਿਹਾ। ਚਿੱਟੀ ਮਾਰੂਤੀ ਨੂੰ ਥਾਣੇ ਵੱਲ ਮੁੜਦੀ ਵੇਖ ਕੇ ਸੰਤਰੀ ਸਾਵਧਾਨ ਹੋ ਗਿਆ। ਲੱਕ ਕੋਲੋਂ ਪੈਂਟ 'ਚੋਂ ਬਾਹਰ ਨਿਕਲੇ ਆਏ ਕਮੀਜ਼ ਨੂੰ ਪੈਂਟ ਦੇ ਅੰਦਰ ਕੀਤਾ, ਬੰਦੂਕ ਨੂੰ ਮੋਢੇ 'ਤੇ ਰੱਖਿਆ ਅਤੇ ਪੋਲੇ ਪੋਲੇ ਕਦਮੀ ਗਸ਼ਤ ਕਰਨ ਲੱਗਾ। ਸੇਠਾਂ ਨੂੰ ਕਾਰ ਵਿੱਚੋਂ ਨਿਕਲਦਿਆਂ ਵੇਖ ਕੇ ਸੰਤਰੀ ਦੇ ਸਾਹ 'ਚ ਸਾਹ ਆਇਆ। ਉਹਨਾਂ ਨਾਲ ਦਰਵੇਸ਼ ਪੱਤਰਕਾਰ ਵੀ ਸੀ, ਉੱਚਾ ਲੰਬਾ ਕੱਦ ਅਤੇ ਬਗਲੇ ਵਰਗੀਆਂ ਟੰਗਾਂ। ਕਾਰ 'ਚੋਂ ਉਤਰਦਿਆਂ ਹੀ ਦਰਵੇਸ਼ ਨੇ ਕੁੜਤੇ ਪਜਾਮੇ ਦੇ ਵਾਲ ਕੱਢੇ, ਐਨਕ ਲਾਹ ਕੇ ਸ਼ੀਸ਼ੇ ਸਾਫ਼ ਕੀਤੇ ਅਤੇ ਹਥਲੀ ਡੈਰੀ ਤੋਂ ਮਿੱਟੀ ਝਾੜਦਾ ਲੰਮੀਆਂ ਪਲਾਂਘਾਂ ਪੁੱਟਦਾ ਦਰਵਾਜ਼ੇ ਵੱਲ ਵਧਣ ਲੱਗਾ। ਦਰਵੇਸ਼ ਨੂੰ ਵੇਖ ਕੇ ਇੱਕ ਵਾਰ ਫਿਰ ਮੁਖਤਿਆਰ ਦੇ ਮੱਥੇ ਦੀਆਂ ਤਿਉੜੀਆਂ ਚੜ੍ਹੀਆਂ। ਹੁਣ ਤੱਕ ਭਾਵੇਂ ਉਹ ਆਪਣੇ ਪਹਿਲੇ ਵਤੀਰੇ 'ਤੇ ਪਛਤਾ ਰਿਹਾ ਸੀ, ਫਿਰ ਵੀ ਉਹਦੇ ਦਿਲ ਦੇ ਕਿਸੇ ਨਾ ਕਿਸੇ ਕੋਨੇ 'ਚ ਇਸ ਅਸਾਮੀ ਤੋਂ ਫੀਸ ਮਿਲਣ ਦੀ ਆਸ ਪਲਮ ਰਹੀ ਸੀ। ਸਾਹਿਬ ਦੇ ਸਾਰੇ ਮੋਹਤਬਰਾਂ ਵਿੱਚੋਂ ਸੰਤਰੀ ਨੂੰ ਦਰਵੇਸ਼ ਨਾਲ ਸਭ ਤੋਂ ਵੱਧ ਨਫ਼ਰਤ ਸੀ। ਉਹਦੀ ਗਰਦਨ 'ਚ ਪੱਤਰਕਾਰੀ ਦਾ ਕੀਲਾ ਅੜਿਆ ਹੋਇਆ ਸੀ। ਵੱਡੇ ਅਫਸਰਾਂ ਨਾਲ ਬੈਠ ਕੇ ਦਾਰੂ ਪੀਂਦਾ ਸੀ, ਛੋਟੇ ਮੁਲਾਜ਼ਮਾਂ ਨੂੰ ਟਿੱਚ ਸਮਝਦਾ ਸੀ। ਕਿਸੇ ਤੋਂ ਕੋਈ ਗੁਸਤਾਖੀ ਹੋਈ ਨਹੀਂ ਕਿ ਉਹਨੇ ਅਗਲੇ ਦਿਨ ਅਖ਼ਬਾਰ 'ਚ ਸੁਰਖੀ ਦਿੱਤੀ ਨਹੀਂ। ਦਰਵੇਸ਼ ਦੀਆਂ ਅੱਖਾਂ 'ਚ ਸ਼ਰਾਰਤ ਭਰੀ ਹਾਸੀ ਵੇਖ ਕੇ ਸੰਤਰੀ ਨੂੰ ਲੱਗ ਰਿਹਾ ਸੀ ਜਿਵੇਂ ਦਰਵੇਸ਼ ਪੁੱਛ ਰਿਹਾ ਹੋਵੇ, ਕਿਉਂ ਬੱਚੂ ਇੱਥੇ ਵੀ ਦਿਲ ਨਹੀਂ ਲੱਗਦਾ। ਸੰਤਰੀ ਨੂੰ ਲੱਗ ਰਿਹਾ ਸੀ ਅਗਲੇ ਦਿਨ ਦੇ ਅਖ਼ਬਾਰ ਉਹਦੇ ਖਿਲਾਫ਼ ਭਰੇ ਹੋਣਗੇ। ਪੁਲਿਸ ਦੀ ਧੱਕੜਸ਼ਾਹੀ, ਮੁਦਈਆਂ ਲਈ ਥਾਣਿਆਂ ਦੇ ਦਰਵਾਜ਼ੇ ਬੰਦ, ਸੰਤਰੀ ਸਿੱਧੇ ਮੂੰਹ ਗੱਲ ਨਹੀਂ ਕਰਦੇ, ਪੁਲਿਸ ਦੀਆਂ ਅਣਗਹਿਲੀਆਂ ਕਾਰਨ ਅਗਵਾਕਾਰਾਂ ਨੂੰ ਫਰਾਰ ਹੋਣ ਦਾ ਮੌਕਾ। ਦਰਵੇਸ਼ ਨੂੰ ਤੇਜ਼ੀ ਨਾਲ ਆਪਣੇ ਵੱਲ ਵੱਧਦਾ ਵੇਖ ਕੇ ਸੰਤਰੀ ਦੇ ਕੱਸੇ ਭਰਵੱਟੇ ਢਿੱਲੇ ਪੈ ਗਏ। ਹੋਣ ਵਾਲੇ ਸਵਾਲਾਂ ਦੇ ਉੱਤਰ ਘੜਨ ਲੱਗਾ। ਦਰਵੇਸ਼ ਉਹ ਨਾਂ ਦਾ ਹੀ ਸੀ, ਕਿਤੇ ਰਾਕਸ਼ਾਂ ਵਾਲੇ ਹੀ ਸਨ। ਇੱਕ ਛੋਟੀ ਜਿਹੀ ਪ੍ਰੈਸ ਲਾਈ ਸੀ ਹਫ਼ਤਾਵਾਰੀ ਅਖ਼ਬਾਰ ਕੱਢਣ ਲਈ, ਤਰ੍ਹਾਂ ਤਰ੍ਹਾਂ ਦੇ ਸਕੈਂਡਲ ਛਾਪਣ ਲਈ, ਕਦੇ FCI ਅਤੇ ਕਦੇ ਕਦੇ ਮਾਰਕਫੈੱਡ ਦੇ, ਕਦੇ ਸਿਨੇਮੇ 'ਚ ਚੱਲਦੀਆਂ ਟਿਕਟਾਂ ਦੀ ਬਲੈਕ ਦੀ ਕਹਾਣੀ ਅਤੇ ਕਦੇ ਹੋਟਲਾਂ ਵਿੱਚ ਚੱਲਦੀ ਰੰਡੀਬਾਜ਼ੀ ਅਤੇ ਸਰੇਆਮ ਚੱਲਦੇ ਜੂਏ ਦੀ, ਕਦੇ PWD ਵਾਲਿਆਂ ਵੱਲੋਂ ਵੇਚੇ ਸੀਮੈਂਟ ਦੇ ਕਿੱਸੇ ਅਤੇ ਕਦੇ ਪੁਲਿਸ ਵੱਲੋਂ ਸੱਟੇ ਵਾਲਿਆਂ ਤੋਂ ਲਏ ਜਾ ਰਹੇ ਮਹੀਨੇ ਦੀ ਕਹਾਣੀ। ਸਕੈਂਡਲ ਦਬਾਉਣੇ ਹੋਣ ਤਾਂ ਵੱਡੇ ਵੱਡੇ ਇਸ਼ਤਿਹਾਰ ਅਖ਼ਬਾਰ ਨੂੰ ਦਿਓ, ਚੰਦੇ ਭਰੋ। ਹੋਰ ਕੋਈ ਸ਼ਰਾਰਤ ਨਾ ਸੁੱਝੀ ਤਾਂ ਕੋਈ ਪ੍ਰੋਗਰਾਮ ਹੀ ਰਚ ਲਿਆ, ਕਦੇ ਅੱਖਾਂ ਦੇ ਕੈਂਪ ਲਈ ਚੰਦਾ, ਕਦੇ ਕਵੀ ਦਰਬਾਰ ਲਈ, ਕਦੇ ਗਊਸ਼ਾਲਾ ਲਈ। ਡਰਦੇ ਅਫਸਰਾਂ ਨੂੰ ਮੂੰਹ ਮੰਗੀ ਰਕਮ ਦੇਣੀ ਪੈਂਦੀ, ਲੱਖਾਂ ਦੀ ਰਕਮ ਇਸੇ ਹੀਲੇ ਡਕਾਰ ਜਾਂਦਾ। ਇੱਥੇ ਹੀ ਬਸ ਨਹੀਂ, ਆਪ ਜੂਏ ਦਾ ਸ਼ੌਕੀਨ ਹੈ, ਪ੍ਰੈਸ ਵਿੱਚ ਹੀ ਮਹਿਫਿਲ ਲੱਗਦੀ ਹੈ, ਤਾਸ਼ ਨਾਲ ਸ਼ਰਾਬ ਵੀ ਚੱਲਦੀ ਹੈ ਅਤੇ ਕਦੇ ਕਦੇ ਕੋਈ ਜਨਾਨੀ ਵੀ। ਲੈ ਆਇਆ ਮੋਤਬਰ ਨੂੰ, ਪਸੰਦ ਹੈ ਨਾ? ਪ੍ਰਧਾਨ ਦੇ ਵਿਅੰਗ ਦਾ ਜਵਾਬ ਦੇਣ ਦੀ ਸੰਤਰੀ ਦੀ ਕੋਈ ਇੱਛਾ ਨਹੀਂ ਸੀ। ਉਹਨੇ ਚੁੱਪ ਕਰਕੇ ਦਰਵਾਜ਼ਾ ਖੋਲ੍ਹ ਦਿੱਤਾ। ਦਰਵੇਸ਼ ਸਾਹਿਬ ਆ ਗਏ ਤਾਂ ਸਮਝੋ ਕੰਮ ਬਣ ਗਿਆ। ਨਾ ਚਾਹੁੰਦੇ ਹੋਏ ਵੀ ਸੰਤਰੀ ਨੇ ਦਰਵੇਸ਼ ਨੂੰ ਢਿੱਲਾ ਜਿਹਾ ਸਲੂਟ ਮਾਰਿਆ। ਕਿਵੇਂ ਆ ਸੰਤਰੀ,
ਮਿਲੀ ਸਲਾਮੀ ਨਾਲ ਦਰਵੇਸ਼ ਦੀ ਹਿੱਕ ਚੌੜੀ ਹੋ ਗਈ। ਪਿੱਛੇ ਆਉਂਦੇ ਸੇਠਾਂ ਵੱਲੋਂ ਉਹਨੇ ਮੁਸਕੁਰਾ ਕੇ ਵੇਖਿਆ, ਜਿਵੇਂ ਆਖ ਰਿਹਾ ਹੋਵੇ, ਕਿਹਾ, ਦੇਖਿਆ ਜੇਤੂ ਯੋਧਿਆਂ ਵਾਂਗ ਸੇਠ ਦਰਵੇਸ਼ ਦੇ ਪਿੱਛੇ ਪਿੱਛੇ ਮੁਨਸ਼ੀ ਵੱਲ ਵੱਧ ਗਏ। ਆਏ ਤੂਫਾਨ ਨੂੰ ਸ਼ਾਂਤੀ ਨਾਲ ਲੰਘ ਜਾਣ 'ਤੇ ਸੰਤਰੀ ਨੇ ਸੁੱਖ ਦਾ ਸਾਹ ਲਿਆ। ਅੰਗ ਦੂਸਰਾ। ਨਵੀਂ ਸਰਕਾਰ ਬਣਦਿਆਂ ਹੀ ਥਾਣੇ 'ਚ ਉੱਲੂ ਬੋਲਣ ਲੱਗੇ ਸਨ। ਸਵੇਰ ਦੇ 10 ਵੱਜ ਚੁੱਕੇ ਸਨ। ਥਾਣੇ ਦੇ ਟੈਲੀਫੋਨ ਦੀ ਘੰਟੀ ਹਾਲੇ ਤੱਕ ਕੇਵਲ ਇੱਕ ਵਾਰ ਖੜਕੀ ਸੀ। ਉਸ ਗੱਲ ਨੂੰ ਵੀ ਘੰਟਾ ਹੋ ਗਿਆ, ਮੁੜ ਕੇ ਕੋਈ ਉਗ ਸੁੱਗ ਨਹੀਂ ਨਿਕਲੀ। ਫੋਨ 'ਤੇ ਰਿਪੋਰਟ ਦਰਜ ਕਰਾਉਣ ਦਾ ਕੀ ਮਤਲਬ? ਭਲੇ ਮਾਨਸਾਂ ਦੀ ਤਰ੍ਹਾਂ ਥਾਣੇ ਆਓ, ਗੱਲਬਾਤ ਕਰੋ ਅਤੇ ਰਿਪੋਰਟ ਦਰਜ ਕਰਵਾ ਕੇ ਤਫਤੀਸ਼ ਸ਼ੁਰੂ ਕਰਾਓ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਾਨੂੰਨ ਫੋਨ 'ਤੇ ਦਰਜ ਹੋਈਆਂ ਰਿਪੋਰਟਾਂ ਨੂੰ ਸਵੀਕਾਰ ਨਹੀਂ ਕਰਦਾ। ਅੱਗ ਬਬੂਲਾ ਹੋਏ ਮੁਨਸ਼ੀ ਨੇ ਫੋਨ ਕਰਨ ਵਾਲੇ ਦਾ ਨਾਂ ਪਤਾ ਤੱਕ ਨਹੀਂ ਸੀ ਪੁੱਛਿਆ। ਥਾਣੇ ਆ ਕੇ ਗੱਲ ਕਰੋ, ਆਖ ਕੇ ਰਿਸੀਵਰ ਰੱਖ ਦਿੱਤਾ ਸੀ। ਪਿੱਪਲ ਹੇਠਾਂ ਮੇਜ਼ ਕੁਰਸੀ ਡਾਹੀ ਬੈਠਾ ਮੁਨਸ਼ੀ ਸਵੇਰ ਤੋਂ ਵਿਹਲਾ ਸੀ। ਅਖਬਾਰ ਪੜ੍ਹ ਪੜ੍ਹ, ਰੇਡੀਓ ਸੁਣ ਸੁਣ ਅਤੇ ਕਾਗਜ਼ ਪੱਤਰ ਝਾੜਦਾ ਝਾੜਦਾ ਉਹ ਹੰਭਿਆ ਪਿਆ ਸੀ। ਅਖਬਾਰ 'ਤੇ ਝਾਤ ਮਾਰੀਏ ਤਾਂ ਚਾਰ ਚਾਰ ਪੰਨੇ ਵਾਰਦਾਤਾਂ ਨਾਲ ਭਰੇ ਪਏ ਸਨ। ਬੰਦਾ ਪੜ੍ਹਦਾ ਪੜ੍ਹਦਾ ਥੱਕ ਜਾਂਦਾ। ਕਤਲ, ਡਕੈਤੀਆਂ, ਖੂਹਾਂ 'ਤੇ ਚੋਰੀਆਂ, ਕਿਹੜਾ ਜੁਰਮ ਹੈ ਜਿਹੜਾ ਇਹਨੀਂ ਦਿਨੀ ਪੰਜਾਬ 'ਚ ਨਹੀਂ ਹੋ ਰਿਹਾ? ਸੁਰਖੀਆਂ ਦੇਖ ਕੇ ਲੱਗੂ ਜਿਵੇਂ ਅੱਜ ਦਾ ਦਿਨ ਦੁਨੀਆਂ ਦਾ ਆਖਰੀ ਦਿਨ ਹੈ। ਥਾਣੇ ਆ ਕੇ ਦੇਖੋ ਤਾਂ ਲੱਗੇਗਾ ਚਾਰੇ ਪਾਸੇ ਸੁੱਖ ਸ਼ਾਂਤੀ ਹੈ, ਕੋਈ ਗੜਬੜ ਨਹੀਂ, ਕਿਸੇ ਨੂੰ ਕਿਸੇ ਨਾਲ ਕੋਈ ਸ਼ਿਕਾਇਤ ਨਹੀਂ। ਭੁੱਲੇ ਚੁੱਕੇ ਕਿਸੇ ਨੇ ਪੁਲਿਸ ਸਹਾਇਤਾ ਮੰਗੀ ਵੀ ਤਾਂ ਮੁਨਸ਼ੀ ਨੇ ਨਾ ਕਰਤੀ। ਅੱਗੋਂ ਅਗਲੇ ਖਾਮੋਸ਼ ਹੋ ਗਏ। ਹੱਥੋਂ ਖੁੱਸੀ ਅਸਾਮੀ ਦਾ ਗੁੱਸਾ ਮੁਨਸ਼ੀ ਪੇਪਰ ਵੇਟ 'ਤੇ ਕੱਢ ਰਿਹਾ ਸੀ। ਮੇਜ਼ 'ਤੇ ਘੁੰਮਦਾ ਘੁੰਮਦਾ ਪੇਪਰ ਵੇਟ ਕਈ ਵਾਰ ਉਹਦੇ ਹੱਥੋਂ ਡਿੱਗਿਆ ਸੀ। ਹਰ ਵਾਰ ਪੇਪਰ ਵੇਟ ਦੀਆਂ ਨੁੱਕਰਾਂ ਭੁਰੀਆਂ ਸਨ। ਬੱਚੇ ਨੇ ਜਾਣਾ ਕਿੱਧਰ ਹੈ? ਖੇਡਦਾ ਖੇਡਦਾ ਕਿਸੇ ਬੱਚੇ ਨਾਲ ਉਹਦੇ ਘਰ ਜਾ ਕੇ ਸੌਂ ਗਿਆ ਹੋਣਾ। ਫੋਨ ਤੋਂ ਬਾਅਦ ਮੁਨਸ਼ੀ ਨੇ ਥਾਣੇ ਦਾ 60 ਸਾਲ ਪੁਰਾਣਾ ਸਾਰਾ ਰਿਕਾਰਡ ਦੇਖਿਆ ਸੀ। ਬੱਚੇ ਨੂੰ ਅਗਵਾ ਕਰਨ ਵਾਲਾ ਇੱਕ ਵੀ ਕੇਸ ਕਦੇ ਦਰਜ ਨਹੀਂ ਸੀ ਹੋਇਆ। ਬਹੁਤ ਪਛਤਾ ਰਿਹਾ ਸੀ ਮੁਨਸ਼ੀ। ਅੱਗੇ ਕਿਹੜਾ ਪੁਲਿਸ ਝਟਪਟ ਮੁਕੱਦਮੇ ਦਰਜ ਕਰ ਦਿੰਦੀ ਹੈ, ਤਸੱਲੀ ਦਿੰਦੀ ਹੈ ਕਿ ਮੁਕੱਦਮਾ ਦਰਜ ਹੋ ਗਿਆ। ਬੱਚੇ ਨੇ ਤਾਂ ਲੱਭ ਹੀ ਜਾਣਾ ਸੀ। ਸ਼ਾਮ ਨੂੰ ਅਗਲੇ ਦੀ ਕੋਠੀ ਜਾਂ ਦੁਕਾਨ 'ਤੇ ਜਾ ਕੇ ਨਾਲੇ ਅਗਲੇ ਨੂੰ ਵਧਾਈ ਦੇ ਆਉਂਦੇ, ਨਾਲੇ ਪੈਗ ਸ਼ੈਗ ਲਾ ਆਉਂਦੇ, ਮੁਕੱਦਮਾ ਖਾਰਜ ਕਰਨ ਦੀ ਫੀਸ ਲੈਂਦੇ। ਹੁਣ ਬੈਠਾ ਰਹਿ ਹੱਥ 'ਤੇ ਹੱਥ ਧਰੀ। ਮੁਨਸ਼ੀ ਲੱਕੜ ਦੇ ਵੱਡੇ ਸਾਰੇ ਮੇਜ਼ ਉੱਤੇ ਵਿਛੇ ਨੀਲੇ ਮੇਜ਼ ਪੋਸ਼ 'ਤੇ ਬਿਖਰੇ ਕਾਗਜ਼, ਰੋਜ਼ ਨਾਮਚੇ, ਰਜਿਸਟਰ ਅਤੇ ਕਾਰਬਨ ਪੇਪਰਾਂ ਨੂੰ ਕਈ ਵਾਰ ਤਰਤੀਬ 'ਚ ਰੱਖ ਚੁੱਕਾ ਸੀ। ਕਈ ਵਾਰ ਫੋਨ ਦੇ ਚੌਂਗੇ 'ਚ ਫੂਕਾ ਮਾਰ ਮਾਰ ਦੇਖਿਆ, ਕਿਧਰੇ ਫੋਨ ਹੀ ਖਰਾਬ ਨਾ ਹੋ ਗਿਆ ਹੋਵੇ। ਨਹੀਂ ਤਾਂ ਕੋਈ ਵਜ੍ਹਾ ਨਹੀਂ ਕਿ ਦਿਨ ਦੇ 12 ਵਜੇ ਤੱਕ ਕਿਸੇ ਲੜਾਈ, ਝਗੜੇ, ਚੋਰੀ, ਯਾਰੀ, ਕਤਲ, ਨਜਾਇਜ਼ ਕਬਜ਼ੇ ਜਾਂ ਮਾੜੇ ਮੋਟੇ ਐਕਸੀਡੈਂਟ ਦੀ ਇਤਲਾਹ ਥਾਣੇ ਨਾ ਪੜੇ। ਇੰਨਾ ਅਮਨ ਤਾਂ ਸਤਯੁਗਾਂ 'ਚ ਵੀ ਨਹੀਂ ਆਇਆ ਹੋਣਾ। ਵੈਸੇ ਥਾਣੇ ਆਉਣ ਦੀ ਕਿਸੇ ਨੂੰ ਕੀ ਲੋੜ ਹੈ? 751 ਤੋਂ ਲੈ ਕੇ ਕਤਲ ਤੱਕ ਦੀਆਂ ਸਾਰੀਆਂ ਦਰਖਾਸਤਾਂ ਡਿਪਟੀ ਦੇ ਸਿੱਧੀਆਂ ਪੇਸ਼ ਹੁੰਦੀਆਂ ਹਨ। ਉਹ ਆਪਣੀ ਕੋਠੀ ਵਿੱਚ ਹੀ ਮਹਿਫਿਲ ਲਾਉਂਦਾ, ਦਫ਼ਤਰ ਤਾਂ ਵੜਦਾ ਹੀ ਨਹੀਂ। ਬਹਾਨਾ ਵਧੀਆ, ਅੱਗੇ ਹਿੱਟ ਲਿਸਟ 'ਤੇ ਹੈ। ਕਿਹਦੀ ਹਿੱਟ ਲਿਸਟ 'ਤੇ ਹੈ ਇਹ ਕਿਸੇ ਨੂੰ ਨਹੀਂ ਪਤਾ। ਉਹਨੇ ਕਦੇ ਕੋਈ ਪੁਲਿਸ ਮੁਕਾਬਲਾ ਨਹੀਂ ਬਣਾਇਆ, ਕਦੇ ਕੋਈ ਦਹਿਸ਼ਤਗਰਦ ਨਹੀਂ ਫੜਿਆ। ਜਿਹੜੇ ਫੜੇ ਦਿਖਾਉਂਦਾ ਉਹ ਤਾਂ ਖੁਦ ਪੇਸ਼ ਹੋਏ ਹੁੰਦੇ ਹਨ ਡਰਦੇ ਮਾਰੇ। ਹਿੱਟ ਲਿਸਟ ਦੇ ਬਹਾਨੇ ਕਪਤਾਨ ਤੋਂ 2 ਸਪੈਸ਼ਲ ਪੁਲਿਸ ਪਾਰਟੀਆਂ ਲੈ ਲਈਆਂ, ਕੋਠੀ ਪਹਿਰਾ ਲਗਵਾ ਲਿਆ, ਹਰ ਥਾਣੇ 'ਚੋਂ ਇੱਕ ਇੱਕ ਸਿਪਾਹੀ ਬੁਲਾ ਕੇ ਇੱਕ ਗਾਰਦ ਹੋਰ ਖੜੀ ਕਰ ਲਈ। ਨਵਾਂ ਥਾਣਾ ਹੀ ਬਣ ਗਿਆ ਡਿਪਟੀ ਦੀ ਕੋਠੀ। ਦਿਨ ਚੜ੍ਹਨ ਤੋਂ ਪਹਿਲਾਂ ਹੀ ਪੰਚਾਇਤਾਂ ਕੋਠੀ ਅੱਗੇ ਡੇਰੇ ਲਾ ਲੈਂਦੀਆਂ, ਜਿਵੇਂ ਪਟਿਆਲੇ ਵਾਲੇ ਮਹਾਰਾਜੇ ਦੀ ਕਚਹਿਰੀ ਲੱਗਣੀ ਹੋਵੇ। ਸਾਰਾ ਦਿਨ ਲੈ ਤੇਰੇ ਦੀ ਹੁੰਦੀ ਰਹਿੰਦੀ। ਸਪੈਸ਼ਲ ਪਾਰਟੀਆਂ ਬਣਾਈਆਂ ਤਾਂ ਦਹਿਸ਼ਤਗਰਦਾਂ ਨੂੰ ਫੜਨ ਲਈ ਹਨ। ਕੰਮ ਲੈਂਦਾ ਹੋਰ ਹੀ, ਕਿਸੇ ਸਮਗਲਰਾਂ ਨੇ ਮਹੀਨਾ ਸਮੇਂ ਸਿਰ ਨਹੀਂ ਭੇਜਿਆ ਤਾਂ ਚੁੱਕ ਲਓ ਉਹਨੂੰ। ਕੋਈ ਲੜਾਈ ਝਗੜਾ ਹੋ ਗਿਆ ਤਾਂ ਬੁਲਾ ਲਓ ਕੋਠੀ ਮੁਜਰਮਾਂ ਨੂੰ, ਪੈਸੇ ਬਟੋਰ ਕੇ ਥਾਣੇ ਭੇਜ ਦਿੰਦਾ, ਨਾਲੇ ਪਾਰਟੀ ਨੂੰ ਹਦਾਇਤ ਕਰ ਦਿੰਦਾ ਥਾਣੇ ਕਿਸੇ ਨੂੰ ਦਵਾਨੀ ਨਹੀਂ ਦੇਣੀ, ਕੋਈ ਮੰਗੇ ਤਾਂ ਸ਼ਿਕਾਇਤ ਕਰੋ। ਥਾਣੇ ਵਾਲੇ ਡਿਪਟੀ ਨੂੰ ਬਿਨਾਂ ਪੁੱਛੇ ਨਾ ਕਿਸੇ ਨੂੰ ਫੜ ਸਕਦੇ ਆ, ਨਾ ਹੀ ਫੜੇ ਬੰਦੇ ਨੂੰ ਛੱਡ ਸਕਦੇ ਆ। ਪਹਿਲਾਂ SHO ਨੇ ਥੋੜ੍ਹਾ ਜਿਹਾ ਹੌਸਲਾ ਕੱਢਿਆ ਤਾਂ ਇਲਾਕੇ ਭਰ ਦੇ ਸਮਗਲਰਾਂ ਤੋਂ ਉਹਦੇ ਖਿਲਾਫ਼ ਸ਼ਿਕਾਇਤਾਂ ਕਰਵਾ ਦਿੱਤੀਆਂ। ਆਪ ਅਫਸਰਾਂ ਦੇ ਕੰਨ ਭਰਤੇ, ਉਹ ਤਾਂ ਥਾਣੇਦਾਰ ਹੀ ਤਕੜਾ ਸੀ, ਬਦਲੀ ਕਰਵਾ ਗਿਆ। ਮਾੜਾ ਹੁੰਦਾ ਤਾਂ ਡਿਸਮਿਸ ਹੋਇਆ ਹੁੰਦਾ, ਨਹੀਂ ਜਬਰੀ ਰਿਟਾਇਰਮੈਂਟ ਤਾਂ ਪੱਕੀ ਸੀ। ਮੁੜ ਕਿਸੇ ਦੀ ਜ਼ਰੂਰਤ ਨਹੀਂ ਪਈ ਡਿਪਟੀ ਦੀ ਹੁਕਮ ਅਦੂਲੀ ਕਰਨ ਦੀ। ਇੱਕ ਪਾਸੇ ਡਿਪਟੀ ਹੈ, ਦੂਜੇ ਪਾਸੇ ਜਥੇਦਾਰਾਂ ਦਾ ਟੋਲਾ। ਸਰਕਾਰ ਬਣਦੀਆਂ ਨੀਲੀਆਂ ਪੱਗਾਂ ਖੁੰਭਾਂ ਵਾਂਗ ਨਿਕਲ ਆਉਂਦੀਆਂ।
ਲੀਡਰਾਂ ਦੇ ਰੋਸੇ ਤੋਂ ਡਰਦੇ ਮੁੱਖ ਮੰਤਰੀ ਨੇ ਜਥੇਦਾਰੀਆਂ ਥੋਕ ਦੇ ਭਾਅ ਵੰਡ ਦਿੱਤੀਆਂ। ਜਣਾ ਖਣਾ ਜਥੇਦਾਰੀ ਦਾ ਸ਼ਨਾਖਤੀ ਕਾਰਡ ਲਈ ਫਿਰਦਾ, ਕੋਈ ਜ਼ਿਲ੍ਹੇ ਦਾ ਜਥੇਦਾਰ, ਕੋਈ ਸਰਕਲ ਦਾ, ਕੋਈ ਪਿੰਡ ਦਾ, ਕੋਈ ਗਲੀ ਮਹੱਲੇ ਦਾ। 10-20 ਸਾਲਾਂ ਬਾਅਦ ਕਦੇ ਕਦੇ 2 ਸਾਲ ਲਈ ਹਕੂਮਤ ਕਰਨ ਦਾ ਮੌਕਾ ਮਿਲਦਾ ਹੈ। ਮਸਾਂ ਮਸਾਂ ਲੋਕ ਸਲਾਮਾਂ ਕਰਨ ਲੱਗਦੇ ਆ, ਉਹ ਵੀ 6 ਸਾਲ ਲਈ। ਮਸਾਂ ਮਸਾਂ ਲੋਕ ਬੂਹੇ 'ਤੇ ਦਸਤਕ ਦੇਣ ਲੱਗਦੇ ਹੈ, ਉਹ ਵੀ 6 ਸਾਲ ਲਈ। ਫਿਰ ਜਥੇਦਾਰ ਇਸ ਮੌਕੇ ਦਾ ਫਾਇਦਾ ਕਿਉਂ ਨਾ ਉਠਾਉਣ। ਵੱਡੇ ਜਥੇਦਾਰ ਤਾਂ ਵੱਡੇ ਅਫਸਰਾਂ ਦੀਆਂ ਕਾਰਾਂ 'ਚ ਬੈਠ ਕੇ ਵੱਡੇ ਵੱਡੇ ਕੰਮਾਂ ਲਈ ਚੰਡੀਗੜ੍ਹ ਨੂੰ ਤੁਰੇ ਰਹਿੰਦੇ ਆ। ਜਥੇਦਾਰੀ ਦਾ ਸਵਾਦ ਹੀ ਇਸ ਵਾਰੀ ਆਇਆ। ਪਹਿਲਾਂ ਐਵੇਂ ਬੱਸਾਂ 'ਚ ਧੱਕੇ ਖਾਂਦੇ ਰਹਿੰਦੇ, ਗੁਰਦੁਆਰਿਆਂ 'ਚ ਲੰਗਰ ਛੱਕ ਕੇ ਮੁੜ ਆਉਂਦੇ। ਅੱਜ ਕੱਲ੍ਹ ਕਾਰਾਂ ਹਾਜ਼ਰ ਹਨ, ਰਹਿਣ ਲਈ ਹੋਟਲ, ਠੰਡੇ ਠਾਰ ਕਮਰੇ, ਚਿੱਟੀਆਂ ਦੁੱਧ ਵਰਗੀਆਂ ਚਾਦਰਾਂ ਅਤੇ ਲਾਲ ਲਾਲ ਵਰਦੀਆਂ ਵਾਲੇ ਸੇਵਾਦਾਰ। ਜੀ ਹਜ਼ੂਰ ਸੁਣਦਿਆਂ ਉਹ ਲੱਗਦਾ ਜਿਵੇਂ ਮਹਾਰਾਜਾ ਪਟਿਆਲਾ ਦੇ ਕੁੜਮ ਹੋਈਏ। ਪਹਿਲੀ ਵਾਰ ਪਤਾ ਲੱਗਿਆ ਕਿ ਹਕੂਮਤ ਦਾ ਨਸ਼ਾ ਕੀ ਹੁੰਦਾ। ਪਹਿਲਾਂ ਤਾਂ ਐਵੇਂ ਲੋਕ ਸੇਵਾ 'ਚ ਹੀ ਫਸੇ ਰਹੇ। ਪੜ੍ਹੇ ਲਿਖੇ ਜਥੇਦਾਰ ਚੰਡੀਗੜ੍ਹ ਤੁਰ ਜਾਂਦੇ ਹਨ, ਘੱਟ ਪੜ੍ਹੇ ਲਿਖੇ ਜ਼ਿਲ੍ਹਾ ਹੈੱਡਕੁਆਰਟਰ ਸੰਭਾਲੀ ਫਿਰਦੇ ਹਨ। ਚੰਡੀਗੜ੍ਹ ਦੇ ਦਫ਼ਤਰਾਂ 'ਚ ਹਰ ਕੋਈ ਅੰਗਰੇਜ਼ੀ 'ਚ ਗੱਲ ਕਰਦਾ ਹੈ, ਇਹ ਭੂਤਨੀ ਉਹਨਾਂ ਨੂੰ ਸਮਝ ਨਹੀਂ ਆਉਂਦੀ। ਕਈ ਕਈ ਦਿਨ ਅਫਸਰ ਨਹੀਂ ਮਿਲਦਾ, ਮਿਲ ਵੀ ਜਾਵੇ ਤਾਂ ਤਾਤੇ ਬਾਤੇ ਕਰਕੇ ਬੇਰੰਗ ਤੋਰ ਦਿੰਦਾ। ਉਹ ਥੱਲੇ ਠੀਕ ਸਨ DC, SSP ਅਤੇ ਭਲਾਈ ਅਫਸਰ, ਇਹਨਾਂ ਨਾਲ ਉਹ ਨਜਿੱਠ ਲੈਂਦੇ ਸਨ। ਕਾਰਾਂ ਦਾ ਭੁੱਸ ਇਹਨਾਂ ਛੋਟੇ ਜਥੇਦਾਰਾਂ ਨੂੰ ਵੀ ਪਿਆ ਹੋਇਆ। ਹੋਟਲਾਂ ਦਾ ਸਵਾਦ ਨਹੀਂ ਪਿਆ, ਢਾਬਿਆਂ 'ਚ ਦਹੀਂ ਦੀ ਲੱਸੀ ਪੀ ਕੇ ਅਤੇ ਛੋਲੇ ਪੂੜੀਆਂ ਖਾ ਕੇ ਹੀ ਕੜਕ ਦੀ ਧੁੱਪ 'ਚ ਗੇੜੇ ਦਿੰਦੇ ਹਨ। ਰਹਿੰਦੇ ਖੂੰਹਦੇ ਬੱਸ ਚੜ੍ਹ ਕੇ ਸ਼ਹਿਰ ਆ ਟਪਕਦੇ ਹਨ। ਤਹਿਸੀਲ ਜਾਂ ਕਚਹਿਰੀ ਹੋਰ ਕਿਸੇ ਥਾਂ ਨਾ ਗੱਲ ਬਣੀ ਤਾਂ ਥਾਣੇ ਆ ਧਮਕੇ। ਬੰਦੂਕ ਦੇ ਲਾਇਸੈਂਸਾਂ ਦੀਆਂ ਅਰਜ਼ੀਆਂ ਅਤੇ ਰਿਪੋਰਟਾਂ ਹੀ ਸਹੀ। ਵਰਕਰ ਛੋਟਾ ਹੋਵੇ ਜਾਂ ਵੱਡਾ, ਸਭ ਦੀ ਉਕਤ ਇੱਕੋ ਜਿੰਨੀ ਹੈ। ਸਾਲ 'ਚ 8 ਮਹੀਨੇ ਤਾਂ ਜੇਲ੍ਹਾਂ ਭਰੀਆਂ ਰੱਖਣੀਆਂ ਹੁੰਦੀਆਂ, ਉਦੋਂ ਛੋਟੇ ਵਰਕਰਾਂ ਦੀ ਲੋੜ ਹੁੰਦੀ ਹੈ। ਜੇਲ੍ਹ ਕੱਟਣ ਵਾਲੇ ਵਰਕਰਾਂ ਦੀ ਹਾਲਤ ਹਰ ਹਾਲਤ 'ਚ ਸੁਣਨੀ ਪੈਂਦੀ ਹੈ। ਕੰਮ ਨਾ ਹੋਵੇ ਤਾਂ ਵਰਕਰ ਆਪਣੇ ਇਲਾਕੇ ਦੇ ਵਜ਼ੀਰ ਨਾਲ ਜਾ ਮੱਥਾ ਲਾਉਂਦੇ ਹੈ। ਵਜ਼ੀਰ ਦੇ ਆਖੇ ਵੀ ਕੰਮ ਨਾ ਹੋਵੇ ਤਾਂ ਮੁੱਖ ਮੰਤਰੀ ਨਾਲ ਮੂੰਹ ਮੋਟਾ ਕਰ ਲੈਂਦੇ। ਪ੍ਰੈਸ 'ਚ ਬਿਆਨ ਦਾਗ ਦਿੰਦਾ, ਦੂਜੇ ਗਰੁੱਪ ਨਾਲ ਰਲਣ ਦੀਆਂ ਤਿਆਰੀਆਂ ਦੀਆਂ ਖ਼ਬਰਾਂ 'ਚ ਪਵਾ ਦਿੰਦਾ। ਸਭ ਕੁਝ ਜਾਣਦੇ ਬੁੱਝਦੇ ਵੀ ਮੁੱਖ ਮੰਤਰੀ ਨੂੰ ਉਹਨਾਂ ਅੱਗੇ ਝੁਕਣਾ ਪੈਂਦਾ। MLA ਤਾਂ ਪਹਿਲਾਂ ਹੀ ਉਸ ਨਾਲ ਬਹੁਤ ਸੰਮਤੀ ਨਾਲੋਂ ਘੱਟ ਹਨ। 1-2 ਹੋਰ ਟੁੱਟ ਗਏ ਤਾਂ ਮੁੱਖ ਮੰਤਰੀ ਨੇ ਧੜੰਮ ਦੇਣੇ, ਕੁਰਸੀ ਤੋਂ ਹੇਠਾਂ ਡਿੱਗ ਪੈਣਾ। ਕੁਰਸੀ ਕਿਹੜਾ ਬਾਪੂ ਵਾਲੀ ਹੈ, ਵਰਕਰਾਂ ਅਤੇ ਨੇਤਾਵਾਂ ਦੇ ਸਹਾਰੇ ਤਾਂ ਖੜ੍ਹੀ ਹੈ, ਉਹ ਝੱਟ ਟੈਲੀਫੋਨ ਖੜਕਾ ਦਿੰਦੇ ਆ। ਜਿਹਾ ਰਾਜਾ ਅਤੇ ਹੀ ਪਰਜਾ। ਜੇ ਮੁੱਖ ਮੰਤਰੀ ਆਪਣੀ ਕੁਰਸੀ ਬਚਾਉਣ ਲਈ ਪੁੱਠੇ ਸਿੱਧੇ ਹੁਕਮ ਸੁਣਾ ਰਿਹਾ ਹੈ ਤਾਂ ਅਫਸਰਾਂ ਨੂੰ ਕੀ ਚੱਟੀ ਪਈ ਆਪਣੀ ਕੁਰਸੀ ਨੂੰ ਖਤਰੇ 'ਚ ਪਾਉਣ ਦੀ। ਉਹ ਵਰਕਰ ਦੇ ਪਹਿਲੇ ਬੋਲ 'ਤੇ ਘੁੱਗੀ ਮਾਰ ਦਿੰਦੇ ਆ। ਪਹਿਲਾ ਜਥੇਦਾਰ ਆਇਆ, ਉਹਦੇ ਮੁਤਾਬਕ ਹੁਕਮ ਜਾਰੀ ਕਰਤੇ, ਦੂਜੇ ਦੇ ਆਖਣ ਦੇ ਕੈਂਸਲ ਕਰਤੇ, ਆਪੇ ਲੜਦੇ ਰਹਿਣ। ਸਰਕਾਰ ਹਾਲੇ ਨਵੀਂ ਹੈ, 1-2 ਸਾਲ ਕੱਟ ਗਏ ਤਾਂ ਵੱਡੇ ਵੱਡੇ ਸੇਠ ਅਫਸਰ ਅਤੇ ਸਰਦਾਰ ਜਥੇਦਾਰਾਂ ਨੂੰ ਆਪੇ ਹਕੂਮਤ ਦੇ ਗੁਰ ਸਿਖਾ ਦੇਣਗੇ, ਅੰਦਰ ਵੜ ਕੇ ਸਮਝਾ ਦੇਣਗੇ ਕਿ ਐਵੇਂ ਜਣੇ ਖਣੇ ਨਾਲ ਗੇੜੇ ਨਹੀਂ ਦੇਈਦੇ, ਤੁਸੀਂ ਵੀ ਚੋਣਾਂ ਵੇਲੇ ਪੈਸੇ ਖਰਚਣੇ ਹੁੰਦੇ ਆ, ਹੁਣ ਝੋਲੀਆਂ ਭਰੋਂਗੇ ਤਾਂ ਹੀ ਸਮੇਂ ਸਿਰ ਖਰਚ ਕਰ ਸਕੋਗੇ। ਕਾਂਗਰਸੀ ਹੋਰ ਕੋਈ ਆਪਣੀਆਂ ਨੀਤੀਆਂ ਦੇ ਸਿਰ 'ਤੇ ਚੋਣਾਂ ਜਿੱਤਦੇ ਨੇ, ਮਾਇਆ ਨਾਲ ਜਾਲ ਵਿਛਾਉਂਦੇ ਹੈ, ਪਹਿਲਾਂ ਖਾਂਦੇ ਆ ਫਿਰ ਖਵਾਉਂਦੇ ਆ, ਬਸ ਇਸੇ ਨੀਤੀ ਦੇ ਸਹਾਰੇ 40 ਸਾਲਾਂ ਤੋਂ ਰਾਜ ਕਰਦੇ ਆ ਰਹੇ ਆ। ਜਦੋਂ ਅਕਲ ਆ ਗਈ ਤਾਂ ਆਪੇ ਕਾਂਗਰਸੀਆਂ ਵਾਂਗ ਅਫਸਰਾਂ ਨਾਲ ਹਿੱਸੇ ਪੱਤੀਆਂ ਕਰ ਲੈਣਗੇ, ਪਰ ਜਿੰਨਾ ਚਿਰ ਉਹਨਾਂ ਨੂੰ ਅਕਲ ਨਹੀਂ ਆਉਂਦੀ, ਮੁਨਸ਼ੀ ਕਿਹਦੀ ਮਾਂ ਨੂੰ ਮਾਸੀ ਆ ਕੇ ਖਰਚਾ ਕਿੱਥੋਂ ਚਲਾਵੇ। ਕੰਮਾਂ ਕਾਰਾਂ ਵਾਲੇ ਜਾਂ ਤਾਂ ਇਹਨਾਂ ਜਥੇਦਾਰਾਂ ਦੇ ਧੱਕੇ ਚੜ੍ਹ ਜਾਂਦੇ ਆ ਜਾਂ ਫਿਰ ਡਿਪਟੀ ਦੇ। ਹਰ ਕੋਈ ਚੌਧਰੀ ਬਣਿਆ ਫਿਰਦਾ, ਬਾਹਰ ਖੜਾ ਸੰਤਰੀ ਮਾਣ ਨੇ, ਮੁਨਸ਼ੀ ਨੇ ਉਹਨੂੰ ਸਬਕ ਸਿਖਾਉਣ ਲਈ ਪਹਿਰੇ 'ਤੇ ਚਾੜਿਆ ਸੀ। ਲੱਗਦਾ ਲਹਿਰਾਂ ਗਿਣਨ ਵਾਲੇ ਵਾਂਗ ਇੱਥੇ ਵੀ ਇਹਨੇ ਕੋਈ ਰਾਹ ਲੱਭ ਲਿਆ, ਆਏ ਗਏ ਨੂੰ ਬਾਹਰੋਂ ਹੀ ਨਠਾ ਦਿੰਦਾ ਹੋਣਾ। ਕਚਹਿਰੀ 'ਚ ਰਹਿ ਕੇ ਗੱਫੇ ਮਾਰਨ ਦੀ ਆਦਤ ਪਈ ਹੋਈ ਹੈ, ਮੁਜਰਮ ਆਪੇ ਬਰੀ ਕਰਾਈ ਜਾਣੇ, ਸਿਆਪੇ ਥਾਣੇ ਵਾਲਿਆਂ ਸਿਰ ਪਾਈ ਜਾਣੇ। ਉਹਦੇ ਬੀਜੇ ਕੰਡੇ ਮੁਨਸ਼ੀ ਨੂੰ ਚੁਗਣੇ ਔਖੇ ਹੋਏ ਪਏ ਹੈ, ਨਿੱਤ ਨਵਾਂ ਨੋਟਿਸ ਆ ਜਾਂਦਾ, ਕਦੇ ਮਾਲ ਮੁਕੱਦਮਾ ਗਲਤ ਪੇਸ਼ ਕਰਨ ਲਈ ਅਤੇ ਕਦੇ ਸੰਮਨ ਤਾਮੀਲ ਨਾ ਕਰਾਉਣ ਲਈ। ਸੰਤਰੀ 'ਤੇ ਨਿਗਾਹ ਰੱਖਣ ਲਈ ਮੁਨਸ਼ੀ ਕਈ ਗੇੜੇ ਗੇਟ ਤੱਕ ਮਾਰਦਾ ਸੀ। ਇਸ ਵਾਰ ਉਹਨੇ ਦੇਖਿਆ ਸੰਤਰੀ ਮੁਨਸ਼ੀ ਨਾਲੋਂ ਉਦਾਸ ਸੀ। ਮੁਨਸ਼ੀ ਦਾ ਮਨ ਪਸੀਜ ਗਿਆ, ਵਿਹਲਾ ਖਾਣ ਗਿੱਜਿਆ ਸੀ। ਪਹਿਰੇ 'ਤੇ ਖੜਦੇ ਦੀ ਜਾਨ ਟੁੱਟਦੀ ਹੋਣੀ ਹੈ, ਬੰਦੂਕ ਦਾ ਭਾਰ ਵੀ ਬਣਾ ਮੂੰਹ ਹੀ ਲੱਗਦਾ ਹੋਵੇਗਾ। ਵਾਪਸੀ 'ਤੇ ਮੁਨਸ਼ੀ ਬਾਬਾ ਜ਼ਾਹਰ ਅਲੀ ਪੀਰ ਦੀ ਮਜ਼ਾਰ 'ਤੇ ਰੁਕ ਗਿਆ। ਮਜ਼ਾਰ ਬੜੀ ਕਰਾਮਾਤਾਂ ਵਾਲੀ ਸੀ, ਲੋਕ ਆਖਦੇ ਨੇ ਕਿਸੇ ਸਮੇਂ ਇੱਥੇ ਕੋਈ
ਕਰਨੀ ਵਾਲਾ ਪੀਰ ਰਿਹਾ ਕਰਦਾ ਸੀ। ਇਸ ਮਜ਼ਾਰ ਤੇ ਸੁੱਖੀ ਹਰ ਸੁੱਖ ਪੂਰੀ ਹੁੰਦੀ ਹੈ। ਭਲੇ ਜ਼ਮਾਨਿਆਂ 'ਚ ਲੋਕਾਂ ਦੇ ਅੱਧੇ ਫੈਸਲੇ ਇਸੇ ਮਜ਼ਾਰ ਦੀ ਕਿਰਪਾ ਨਾਲ ਹੁੰਦੇ ਸਨ। ਇਹਦੀ ਹਜ਼ੂਰੀ 'ਚ ਪੰਚਾਇਤਾਂ ਜੁੜਦੀਆਂ ਸਨ। ਮਜ਼ਾਰ ਦੇ ਚਬੂਤਰੇ 'ਤੇ ਚੜ੍ਹ ਕੇ ਕੋਈ ਝੂਠ ਨਹੀਂ ਸੀ ਬੋਲ ਸਕਦਾ। ਜਿਹੜਾ ਕੋਈ ਝੂਠ ਬੋਲ ਗਿਆ ਉਹਨੇ ਸੁੱਖ ਨਹੀਂ ਪਾਇਆ। ਬਥੇਰੀਆਂ ਕਥਾਵਾਂ ਪ੍ਰਚਲਿਤ ਸਨ। ਕਿਸੇ ਦੀਆਂ ਅੱਖਾਂ ਦੀ ਰੋਸ਼ਨੀ ਜਾਂਦੀ ਰਹੀ, ਕਿਸੇ ਦੇ ਬਲਦ ਮਰ ਗਏ, ਕਿਸੇ ਦਾ ਜਵਾਨ ਪੁੱਤ ਤੁਰ ਗਿਆ। ਹਾਲੇ ਵੀ ਇਹਦੀ ਮਹੱਤਤਾ ਘਟੀ ਨਹੀਂ ਸੀ। ਥਾਣੇ ਦੇ ਵਿਹੜੇ 'ਚ ਦੀ ਖੱਬੀ ਨੁੱਕਰ 'ਚ ਜੰਡ ਦੇ ਦਰਖਤ ਹੇਠਾਂ ਬਣੀ ਇਸ ਮਜ਼ਾਰ ਨੂੰ ਥਾਣੇ ਵਾਲੇ ਪੂਰੀ ਇੱਜ਼ਤ ਬਖਸ਼ਦੇ ਸਨ। ਸਮੇਂ ਸਮੇਂ ਸਿਰ ਇੱਥੇ ਕਲੀ ਕੁੱਚੀ ਹੁੰਦੀ, ਚਿਰਾਗ ਬਲਦਾ, ਚਾਦਰ ਚੜ੍ਹਦੀ ਸੀ। ਮੁਨਸ਼ੀ ਮਜ਼ਾਰ ਅੱਗੇ ਹੱਥ ਬੰਨ੍ਹ ਕੇ ਖਲੋ ਗਿਆ, ਅੱਖਾਂ ਬੰਦ ਕਰਕੇ ਅਰਦਾਸ ਕਰਨ ਲੱਗਾ। ਕੱਲ੍ਹ ਬਾਬਾ ਕੋਈ ਸਾਮੀ ਦਸਵੇਂ ਦਸਾਉਣ ਦਾ ਪ੍ਰਸ਼ਾਦ ਚੜ੍ਹਾਉਂ, ਖਾਸੇ ਕੰਮ ਰੁਕੇ ਪਏ ਆ। ਗੱਫੇ ਨਾਲੋਂ ਵੀ ਵੱਧ ਉਹਦੇ ਮਨ 'ਚ ਇੱਕ ਹੋਰ ਇੱਛਾ ਸੀ, ਜਿਹਨੂੰ ਉਹ ਪਾਪ ਸਮਝ ਕੇ ਅੰਦਰ ਦਬਾਈ ਬੈਠਾ ਸੀ। ਉਂਝ ਜੇ ਬਾਬਾ ਉਹ ਇੱਛਾ ਪੂਰੀ ਕਰ ਦੇ ਤਾਂ ਮੁਨਸ਼ੀ ਦੀ ਹੀ ਨਹੀਂ, ਸੈਂਕੜੇ ਮੁਲਾਜ਼ਮਾਂ ਦੇ ਭਾਗ ਖੁੱਲ੍ਹ ਜਾਣ। ਉਸੀ ਡਿਪਟੀ ਦਾ ਇੱਥੋਂ ਤੁਰ ਜਾਣਾ। ਉਹ ਚਾਹੁੰਦਾ ਸੀ ਡਿਪਟੀ ਦਹਿਸ਼ਤਗਰਾਂ ਦੀ ਗੋਲੀ ਦਾ ਸ਼ਿਕਾਰ ਹੋਵੇ। ਜੇ ਬਾਬਾ ਇੰਨੀ ਮਾੜੀ ਨਹੀਂ ਕਰਨਾ ਚਾਹੁੰਦਾ ਤਾਂ ਉਹਦਾ ਤਬਾਦਲਾ ਹੀ ਕਰਾ ਦੇਵੇ। ਉਂਝ ਬਦਲੀ ਨਹੀਂ ਤਾਂ ਤਰੱਕੀ ਕਰਵਾ ਕੇ ਇੱਥੋਂ ਫਾਹਾ ਵਢਾ ਦੇਵੇ, ਕੁਛ ਤਾਂ ਕਰੇ। ਬਾਬਾ ਪਤਾ ਨਹੀਂ ਕਿਹੜੀ ਨੀਂਦ ਸੁੱਤਾ ਪਿਆ ਸੀ। ਇਹ ਵੀ ਹੋ ਸਕਦਾ ਡਿਪਟੀ ਨੇ ਵੱਡਾ ਚੜਾਵਾ ਸੁੱਕ ਕੇ ਬਾਬੇ ਨੂੰ ਪਹਿਲਾਂ ਹੀ ਖੁਸ਼ ਕਰ ਰੱਖਿਆ ਹੋਵੇ। ਉਹਦਾ ਦਸਵਾਂ ਦਸਾਂਦ ਮੁਨਸ਼ੀ ਨਾਲੋਂ ਕਈ ਗੁਣਾ ਵੱਡਾ ਹੋਏਗਾ। ਆਖਿਰ ਕਲਯੁੱਗ ਹੈ, ਭਗਵਾਨ ਵੀ ਪੈਸੇ ਵਾਲੇ ਵੱਲ ਹੀ ਹੈ। ਮੁਨਸ਼ੀ ਮਜ਼ਾਰ ਅੱਗੇ ਹੱਥ ਜੋੜੀ ਖੜਾ ਹੀ ਸੀ ਕਿ ਟੈਲੀਫੋਨ ਦੀ ਘੰਟੀ ਖੜਕੀ। ਇੱਕ ਵਾਰ ਤਾਂ ਮੁਨਸ਼ੀ ਦੇ ਚਿਹਰੇ 'ਤੇ ਲਾਲੀ ਛਾ ਗਈ। ਬਾਬੇ ਨੇ ਤਾਂ ਝੱਟ ਸੁਣ ਲਈ ਸੀ। ਖੁਸ਼ੀ ਖੁਸ਼ੀ ਉਹ ਟੈਲੀਫੋਨ ਵੱਲ ਦੌੜਿਆ। ਰਿਸੀਵਰ ਚੁੱਕਦਿਆਂ ਉਹਦੇ ਹੱਥ ਕੰਬੇ। ਜ਼ਰੂਰੀ ਤਾਂ ਨਹੀਂ ਫੋਨ ਕਿਸੇ ਅਸਾਮੀ ਦਾ ਹੋਵੇ। ਮੀਟਿੰਗ 'ਤੇ ਜਾਣ ਲਈ ਕਾਰ ਚਾਹੀਦੀ ਹੋਣੀ ਹੈ। ਫੋਨ ਸਰਕਾਰੀ ਵਕੀਲ ਦਾ ਵੀ ਹੋ ਸਕਦਾ ਅਤੇ ਡਿਪਟੀ ਦਾ ਵੀ। ਵਗਾਰਾਂ ਤੋਂ ਡਰਦਾ ਮੁਨਸ਼ੀ ਕਲਪਨਾ ਦੇ ਘੋੜੇ ਦੌੜਾਉਣ ਲੱਗਾ। ਜੇ ਫੋਨ ਜੱਜ ਦਾ ਹੋਇਆ ਤਾਂ ਕੀ ਕਰੇਗਾ? ਕਾਰ ਲੈਣ ਕਿਹਨੂੰ ਘੱਲੇਗਾ? ਸੰਤਰੀ ਨੂੰ ਭੇਜਿਆ ਤਾਂ ਵਸਾਹ ਨਹੀਂ, 10-10 ਰੁਪਏ ਲੈ ਕੇ ਟੈਕਸੀ ਵਾਲਿਆਂ ਨੂੰ ਭਜਾ ਆਵੇ। ਨਾਲੇ ਉਹ ਕਿਹੜਾ ਅੱਧ ਬੋਲ ਤੁਰਦੇ ਆ, 20 ਨਖਰੇ ਕਰਦੇ ਆ। SHO ਹਾਜ਼ਰ ਹੋਵੇ, ਗੱਲ ਹੋਰ ਹੈ। ਮੁਨਸ਼ੀ ਜਾਂ ਸਿਪਾਹੀ ਨੂੰ ਕੌਣ ਪੁੱਛਦਾ? ਦੂਰੋਂ ਆਉਂਦੇ ਸਿਪਾਹੀ ਨੂੰ ਵੇਖ ਕੇ ਅੱਧੇ ਡਰਾਈਵਰ ਤਾਂ ਕਾਰਾਂ ਨੂੰ ਜਿੰਦੇ ਮਾਰ ਕੇ ਇੱਧਰ ਉੱਧਰ ਖਿਸਕ ਜਾਂਦੇ ਆ। ਕੋਈ ਫਸ ਵੀ ਗਿਆ ਤਾਂ ਤੇਲ ਤਾਂ ਪਵਾਉਣਾ ਹੀ ਪਊ, ਪੱਲੇ ਦਵਾਨੀ ਨਹੀਂ। ਸਾਂਝਾ ਫੰਡ ਵੀ ਖਤਮ ਹੈ, ਕੋਈ ਥਾਣੇ ਆਵੇ ਤਾਂ ਹੀ 4 ਪੈਸੇ ਬਣਾ। ਇੰਸਪੈਕਟਰ ਹੁੰਦਾ ਤਾਂ ਆਪੇ ਸੰਭਾਲ ਲੈਂਦਾ, ਉਹਦੀ 20 ਕਾਰਖਾਨੇਦਾਰਾਂ ਅਤੇ ਸ਼ੈਲਰਾਂ ਵਾਲਿਆਂ ਨਾਲ ਦੋਸਤੀ ਹੈ। ਲਾਲੇ ਕਾਰ ਘੱਲ ਦਿੰਦੇ ਆ, ਤੇਲ ਤੋਂ ਵੀ ਬੱਚਤ ਹੋ ਜਾਂਦੀ ਹੈ। ਡਿਪਟੀ ਦਾ ਫੋਨ ਹੋਇਆ ਤਾਂ ਫੀਮ ਮੰਗੇਗਾ, ਪਤਾ ਨਹੀਂ ਕਿੰਨੇ ਕੁ ਸਰਦਾਰਾਂ ਨਾਲ ਲਿਹਾਜ਼ ਪਾਲ ਰੱਖੀ ਹੈ। ਥਾਣਾ ਥਾਣਾ ਨਾ ਹੋਇਆ, ਡੋਡਿਆਂ ਦੀ ਦੁਕਾਨ ਹੋਈ, ਜਣੇ ਖਾਣੇ ਨੂੰ ਬੋਰੀ ਚੁਕਾ ਕੇ ਤੋਰ ਦਿੰਦਾ। ਇਹ ਗਰਿਆਲਾਂ ਦਾ ਸੀਰੀ ਹੈ, ਇਹ ਗਿੱਲਾਂ ਦਾ ਸਾਂਝੀ, ਬਾਣੀਆਂ ਵਾਂਗ ਪੂਰਾ ਹਿਸਾਬ ਰੱਖਦਾ ਹੈ। ਕਿੰਨੀਆਂ ਬੋਰੀਆਂ ਫੜੀਆਂ ਗਈਆਂ, ਕਿੰਨੀਆਂ ਵਿਗਾਰ 'ਚ ਗਈਆਂ, ਕਿੰਨੀਆਂ ਬਾਕੀ ਹੈ। ਮਜਾਲ ਹੈ ਮੁਨਸ਼ੀ ਇੱਕ ਝੋਲਾ ਵੀ ਆਪਣੇ ਲਈ ਰੱਖ ਸਕੇ। ਡਿਪਟੀ ਦਾ ਡੰਡਾ ਨਾ ਹੋਵੇ ਤਾਂ ਮੁਨਸ਼ੀ ਦਾ ਖਰਚਾ ਕੱਢਣ ਲਈ ਅਫੀਮ ਦੇ ਡੋਡੇ ਹੀ ਬਥੇਰੇ ਆ। ਇਹੋ ਜਿਹਾ ਕਰਫਿਊ ਲਾਇਆ ਕਿ ਮੁਨਸ਼ੀ ਨੂੰ ਆਪਣੇ ਘਰ ਭੇਜਣ ਲਈ ਲੋਕਾਂ ਤੋਂ ਡੋਡੇ ਮੰਗਣੇ ਪਏ। ਕਦੇ ਇਹ ਵੀ ਸੁਣਿਆ ਵੀ ਥਾਣੇ ਦਾ ਮੁਨਸ਼ੀ ਆਪ ਡੋਡੇ ਮੰਗਦਾ ਫਿਰੇ? 4 ਵਜ਼ੀਰ ਇਲਾਕੇ 'ਚ ਘੁੰਮਦੇ ਹੋਣ ਅਤੇ ਮੁਨਸ਼ੀ ਫੋਨ ਨਾ ਚੁੱਕੇ। ਹਾਲੇ ਨੌਕਰੀ ਛੱਡ ਕੇ ਉਹ ਘਰ ਜਾਣ ਦੀ ਹੈਸੀਅਤ ਵਿੱਚ ਨਹੀਂ ਸੀ। ਧੜਕਦੇ ਦਿਲ ਅਤੇ ਬੇਰੁਖੀ ਨਾਲ ਮੁਨਸ਼ੀ ਨੇ ਚੌਂਗਾ ਕੰਨ 'ਤੇ ਲਾਇਆ। ਮੈਂ ਥਾਣੇ 'ਚੋਂ ਮੁਨਸ਼ੀ ਬਘੇਲ ਸਿੰਘ ਬੋਲ ਰਿਹਾ। ਮੈਂ ਸੁਰਿੰਦਰ ਕੁਮਾਰ, ਸਰਕਾਰੀ ਵਕੀਲ ਹਾਂ। ਇੱਕ ਵਾਰ ਤਾਂ ਮੁਨਸ਼ੀ ਦਾ ਦਿਲ ਕੀਤਾ 2-4 ਖਰੀਆਂ ਸੁਣਾ ਕੇ ਰਿਸੀਵਰ ਰੱਖ ਦੇਵੇ, ਕਿਸੇ ਨਾ ਕਿਸੇ ਵਿਗਾਰ ਦਾ ਸੁਨੇਹਾ ਸੁਣਾਏਗਾ, ਉਹਨੂੰ ਪਤਾ ਨਹੀਂ ਪੈਸਿਆਂ ਦੀ ਔੜ ਹੀ ਲੱਗੀ ਰਹਿੰਦੀ ਹੈ। ਮੁਨਸ਼ੀ ਦੀ ਜਾਨ ਸਰਕਾਰੀ ਵਕੀਲ ਦੇ ਹੱਥ 'ਚ ਹੁੰਦੀ ਹੈ। ਮੁਨਸ਼ੀ ਨੂੰ ਸਰਕਾਰੀ ਵਕੀਲ ਨਾਲ ਵਿਗਾੜ ਕੇ ਨਹੀਂ ਸਰਦਾ। ਹੁਕਮ ਜਨਾਬ, ਦੰਦਾਂ 'ਚ ਜੀਭ ਲੈ ਕੇ ਉਹਨੇ ਹੁਕਮ ਪੁੱਛਿਆ। ਸਾਡੇ ਗੁਆਂਢੋਂ ਇੱਕ ਬੱਚਾ ਗੁੰਮ ਹੋ ਗਿਆ, ਵਾਰਸ ਇਤਲਾਹ ਦੇਣ ਆਏ ਸੀ, ਸੰਤਰੀ ਨੇ ਬਾਹਰੋਂ ਹੀ ਡੱਕਰ ਦਿੱਤੇ। ਤੁਸੀਂ ਉਸ ਭੈਣ ਦੇ ਯਾਰ ਨੂੰ ਜਾਣਦੇ ਤਾਂ ਹੋ, ਮੈਨੂੰ ਦੱਸੋ ਕੀ ਹੁਕਮ ਹੈ? ਉੱਪਰੋਂ ਤਾਂ ਮੁਨਸ਼ੀ ਨੇ ਇਹ ਆਖਿਆ ਪਰ ਅੰਦਰੋਂ 4 ਗਾਲਾਂ ਕੱਢੀਆਂ। ਸਿਰ ਤਾਂ ਸੰਤਰੀ ਨੂੰ ਸਰਕਾਰੀ ਵਕੀਲਾਂ ਨੇ ਚੜ੍ਹਾਇਆ ਸੀ। ਵੈਸੇ ਤਾਂ ਉਹ ਸ਼ਹਿਰ ਦੇ ਮਸ਼ਹੂਰ ਸੋਸ਼ਲ ਵਰਕਰ ਲਾਲਾ ਹਰਦਿਆਲ ਦਾ ਪੁੱਤ ਹੈ, ਫਿਰ ਵੀ ਨਾਲ ਨਾਗਪਾਲ ਉਹ ਰਣੂ ਭੇਜ ਰਿਹਾ। ਆਪੇ ਸਮਝ ਲਓ, ਸਮਝ ਗਿਆ ਨਾ? ਤੁਸੀਂ ਪਰਵਾਹ ਨਾ ਕਰੋ, ਮੈਂ ਆਪੇ ਸਮਝ ਲਊਂ, ਆਖ ਕੇ ਰਿਸੀਵਰ ਰੱਖਦੇ ਹਾਂ। ਮੁਨਸ਼ੀ ਡੂੰਘੀਆਂ ਸੋਚਾਂ 'ਚ ਧੱਸ ਗਿਆ। ਉਹਨੂੰ ਸੰਤਰੀ 'ਤੇ ਗੁੱਸਾ ਆਇਆ। ਜੇ ਸੰਤਰੀ ਅਸਾਮੀ ਨੂੰ ਅੰਦਰ ਆਉਣ ਦਿੰਦਾ ਤਾਂ ਸਰਕਾਰੀ ਵਕੀਲ ਨੂੰ ਦਖਲ ਦੇਣ ਦੀ ਕੀ ਲੋੜ ਸੀ?
ਮੁਨਸ਼ੀ ਨੇ ਪਹਿਲੇ ਹੱਲੇ ਹੀ 500-700 ਲਾ ਲੈਣਾ ਸੀ। ਨਾਗਪਾਲ ਬੰਦਾ ਤਾਂ ਪੁਲਿਸ ਮਹਿਤੀ ਹੈ, ਫਿਰ ਵੀ ਸਰਕਾਰੀ ਵਕੀਲ ਨੇ ਵਾਰਸਾਂ ਨੂੰ ਸਮਝਾ ਦਿੱਤਾ ਹੋਣਾ। ਮੁਨਸ਼ੀ ਦੀ ਫੀਸ 50 ਰੁਪਏ ਹੁੰਦੀ ਹੈ, ਸਿੱਧੇ ਆਏ ਹੁੰਦੇ ਤਾਂ ਮਨਮਰਜ਼ੀ ਦੇ ਪੈਸੇ ਬਟੋਰਦਾ, ਗੱਫੇ ਅਫਸਰਾਂ ਨੂੰ ਦਿਖਾਉਂਦਾ ਅਤੇ ਆਪਣਾ ਹਿੱਸਾ ਲੈਂਦਾ। ਇੱਕ ਵਾਰ ਫਿਰ ਮੁਨਸ਼ੀ ਨੇ ਮੇਜ਼ ਦੀ ਸਫਾਈ ਕੀਤੀ, ਸਫੈਦ ਕਾਗਜ਼ ਬਾਲ ਪੈਨ ਅਤੇ ਕਾਰਬਨ ਦਰਾਜ 'ਚ ਸੁੱਟ ਲਏ, ਕੁਝ ਭਰੇ ਹੋਏ ਕਾਗਜ਼ ਫੱਟੀ 'ਚ ਅੜਾਏ ਅਤੇ ਆਉਣ ਵਾਲੇ ਬੰਦਿਆਂ ਦੀ ਬੇਸਬਰੀ ਨਾਲ ਇੰਤਜ਼ਾਰ ਕਰਨ ਲੱਗਾ। ਉੱਚੇ ਲੰਬੇ 3 ਮਣ ਦੀ ਦੇਹ ਵਾਲੇ ਸੁਰਿੰਦਰ ਕੁਮਾਰ ਸਰਕਾਰੀ ਵਕੀਲ ਦਾ ਅਕਸ ਬਾਰ ਬਾਹਰ ਉਹਦੀਆਂ ਅੱਖਾਂ ਅੱਗੇ ਉੱਗੜ ਆਉਂਦਾ। ਝੋਟੇ ਵਰਗੇ ਹੌਸਲੇ ਵਾਲਾ ਸੀ ਸਰਕਾਰੀ ਵਕੀਲ, ਕਿਸੇ ਦੀ ਪਰਵਾਹ ਨਹੀਂ ਜੀ ਕਰਦਾ, ਸਾਰਾ ਦਿਨ ਦਾਰੂ ਪੀ ਰੱਖਦਾ। ਕੋਈ ਵੀ ਪੁਲਿਸ ਅਫਸਰ ਦਫ਼ਤਰ ਵੜੇ ਝੱਟ ਬੋਤਲ ਦਾ ਸਵਾਲ ਪਾ ਦਿੰਦਾ। ਵਕੀਲਾਂ ਨਾਲ ਤਾਂ ਪੀਣੀ ਹੀ ਸੀ, ਨਾਇਬ ਕੋਰਟਾਂ ਅਤੇ ਮੁਲਜ਼ਮਾਂ ਨਾਲ ਵੀ ਬਹਿ ਜਾਂਦਾ। ਉਹਦੀਆਂ ਕਰਨੀਆਂ ਦੇ ਫਲ ਭੁਗਤ ਰਿਹਾ ਮੁਨਸ਼ੀ ਬਘੇਲ ਸਿੰਘ। ਉਹਦਾ ਕਸੂਰ ਬਸ ਇਹ ਕਿ ਉਹ ਥਾਣੇ ਦਾ ਮੁਨਸ਼ੀ ਹੈ, ਮੁਨਸ਼ੀ ਕਾਰਖਾਨੇ ਦਾ ਇੰਚਾਰਜ ਹੁੰਦਾ, ਅਦਾਲਤਾਂ 'ਚ ਸਹੀ ਮਾਲ ਪੇਸ਼ ਕਰਨਾ ਉਹਦੀ ਜ਼ਿੰਮੇਵਾਰੀ ਹੁੰਦੀ ਹੈ। ਕਿਹਨੂੰ ਨਹੀਂ ਪਤਾ ਕਿ ਮਾਲਖਾਨੇ ਨੂੰ ਲੁੱਟਣ ਵਾਲੇ 20 ਡਾਕੂ ਹਨ। ਆਖਿਰ ਉਹ ਹੌਲਦਾਰ ਹੀ ਤਾਂ ਹੈ, ਸਿਪਾਹੀਆਂ ਨੂੰ ਛੱਡ ਕੇ ਬਾਕੀ ਉਹਦੇ ਬਰਾਬਰ ਰੈਂਕ ਦੇ ਹਨ ਜਾਂ ਫਿਰ ਵੱਡੇ। ASI, SI ਅਤੇ ਇੰਸਪੈਕਟਰ ਸਭ ਤੋਂ ਦੱਬ ਕੇ ਰਹਿਣਾ ਪੈਂਦਾ ਹੈ, ਕਿਸੇ ਵੀ ਸਮੇਂ ਉਹਨਾਂ ਦੇ ਮਾਤਹਿੱਤ ਲੱਗ ਸਕਦਾ ਹੈ। ਬਣੀ ਹੋਵੇ ਤਾਂ ਜੈਲ ਚੰਗੀ ਮਿਲ ਜਾਂਦੀ ਹੈ, ਸੰਤਰੀ ਵਾਂਗ ਵਿਗਾੜ ਕੇ ਰੱਖੋ ਤਾਂ ਅਗਲੇ ਕਚਹਿਰੀਆਂ 'ਚ ਪੈਰਵਾਈ ਲਈ ਧੱਕੇ ਰੱਖਦੇ ਨੇ। ਬਹੁਤੇ ਤਫਤੀਸ਼ੀ ਤਾਂ ਮਹੀਨਾ ਮਹੀਨਾ ਮਾਲ ਜਮ੍ਹਾਂ ਹੀ ਨਹੀਂ ਕਰਾਉਂਦੇ, ਫੜਨ ਤਾਂ ਹੀ ਜਮ੍ਹਾਂ ਕਰਾਉਣ। ਸਾਰੀ ਕਾਰਵਾਈ ਤਾਂ ਝੂਠੀ ਹੁੰਦੀ ਹੈ, ਮੀਟਿੰਗ ਵਿੱਚ ਹੁਕਮ ਹੋ ਜਾਂਦਾ ਤੂੰ 5 ਕਿਲੋ ਅਫੀਮ ਦਾ ਪਰਚਾ ਦੇ ਦੇ, ਤੂੰ ਭੱਠੀ ਦਾ ਅਤੇ ਤੂੰ ਜੂਏ ਦਾ। ਵੱਟਾ ਰੱਖਣ ਲੱਗੇ ਤਫਤੀਸ਼ੀ ਭੋਰਾ ਪਰਵਾਹ ਨਹੀਂ ਕਰਦੇ, 10-10 ਕਿਲੋ ਅਫੀਮ, 20-20 ਬੋਰੇ ਭੁੱਕੀ, 50-50 ਬੋਤਲਾਂ ਸ਼ਰਾਬ, ਆਖਿਰ ਮਾਲ ਪੂਰਾ ਹੁੰਦਾ ਹੀ ਹੁੰਦਾ ਹੈ। ਮੁਨਸ਼ੀ ਕਿਵੇਂ ਆਖ ਸਕਦਾ ਕਿ ਪਹਿਲਾਂ ਮਾਲ ਜਮ੍ਹਾਂ ਕਰਾਓ, ਰਿਪੋਰਟ ਲਿਖ ਕੇ ਹੱਥ ਵਟਾਉਣੇ ਪੈਂਦੇ ਆ, ਪਿੱਛੋਂ ਜਾਨ ਤਫਤੀਸ਼ੀ ਦੇ ਹੱਥ 'ਚ, ਜਦੋਂ ਮਰਜ਼ੀ ਮਾਲ ਜਮ੍ਹਾਂ ਕਰਾਏ। ਕੜਾਹੀ ਮਹੀਨੇ 'ਚ ਇੱਕ ਅੱਧ ਦਿਨ ਹੀ ਚੜ੍ਹਦੀ ਹੈ, ਗੁੜ ਕਾੜ ਕਾੜ ਡੱਬਿਆਂ ਪੀਪਿਆਂ ਅਤੇ ਟਰੰਕਾਂ 'ਚ ਭਰੀ ਜਾਓ। ਇੱਕੋ ਦਿਨਾਰੇ ਤੋਂ ਲੱਕੜਾਂ ਦੇ ਬੂਰ ਦੀ ਭਰੀ ਟਾਹਲੀ ਆਉਂਦੀ ਹੈ। ਮਹੀਨੇ 'ਚ ਇੱਕ ਵਾਰ ਵੀ ਠੇਕੇਦਾਰ ਖਾਲੀ ਬੋਤਲਾਂ ਪਊਏ ਅਤੇ ਅਧੀਆਂ ਦਾ ਭਰਿਆ ਰੇੜਾ ਭੇਜਦੇ ਆ। ਮਹੀਨੇ ਭਰ ਦਾ ਮਾਲ ਇੱਕ ਦਿਨ 'ਚ ਤਿਆਰ ਕਰਦਿਆਂ ਕਰਦਿਆਂ ਕਈ ਵਾਰ ਗਲਤੀ ਹੋ ਜਾਂਦੀ ਹੈ। ਗੁਰਮੁਖ ਸਿੰਘ ਵਾਲੀ ਮੋਰ ਧਿਆਨ ਸਿੰਘ ਦੇ ਮਾਲ 'ਤੇ ਲੱਗ ਜਾਂਦੀ ਹੈ ਅਤੇ ਧਿਆਨ ਸਿੰਘ ਵਾਲੀ ਨਿਹਾਲ ਸਿੰਘ ਦੇ ਮਾਲ 'ਤੇ। ਕੋਈ ਕਦੇ ਅਸਲੀ ਮਾਲ ਵੀ ਫੜਿਆ ਜਾਏ ਤਾਂ ਕਿਹੜਾ ਥਾਣੇ ਸਹੀ ਸਲਾਮਤ ਅੱਪੜਦਾ, ਰਸਤੇ 'ਚ ਹੀ ਸੌਦੇ ਹੋ ਜਾਂਦੇ ਆ। ਮਾਲ ਫੜਿਆ ਪਿੱਛੋਂ ਹੁੰਦਾ, ਵੰਡੀਆਂ ਪਹਿਲਾਂ ਪੈ ਜਾਂਦੀਆਂ। ਮਹੀਨੇ 'ਚੋਂ 1/2 ਕਿਲੋ ਫੀਮ ਤਾਂ ਇਸੇ ਸਰਕਾਰੀ ਵਕੀਲ ਨੂੰ ਚਾਹੀਦੀ ਹੁੰਦੀ ਹੈ, ਪਤਾ ਨਹੀਂ ਖਾਂਦਾ ਜਾਂ ਵੇਚਦਾ ਹੈ। ਉੱਤੋਂ ਇਹ ਵੀ ਆਖਦਾ ਹੈ ਕਿ ਕਚਹਿਰੀ 'ਚ ਮਾਲ ਸਹੀ ਨਹੀਂ ਪਹੁੰਚਦਾ। ਠੇਕੇ ਵਾਲਿਆਂ ਤੋਂ ਜਦੋਂ 4 ਬੋਰੀਆਂ ਸ਼ਰਾਬ ਦੀਆਂ ਫੜੀਆਂ ਗਈਆਂ ਤਾਂ ਠਾਹ ਠਾਣੇ ਆ ਵੱਜਾ ਸੀ, ਪੂਰੀ ਦਰਜਨ ਬੋਤਲਾਂ ਦੀ ਲੈ ਗਿਆ। ਸਾਰੀ ਸ਼ਰਾਬ ਇਉਂ ਉੱਡ ਗਈ ਜਿਵੇਂ ਲੁੱਟ ਦਾ ਮਾਲ ਹੋਵੇ। ਡਿਪਟੀ ਦਾ ਰੀਡਰ ਨਾਰਾਜ਼ ਹੋ ਗਿਆ, ਕੋਲੋਂ ਬੋਤਲਾਂ ਭੇਜ ਕੇ ਮੁਨਸ਼ੀ ਨੇ ਖਹਿੜਾ ਛੁਡਾਇਆ। ਠੇਕੇਦਾਰ ਦੇ ਕਰਿੰਦੇ ਜਦੋਂ ਬਰੀ ਹੋਏ ਤਾਂ ਕਿਸੇ ਵਕੀਲ ਨੇ ਮੁਨਸ਼ੀ ਦੇ ਖਿਲਾਫ਼ ਲਿਖ ਦਿੱਤਾ, ਆਖੇ ਬੋਤਲਾਂ ਫੜੀਆਂ ਜਨਵਰੀ 'ਚ ਗਈਆਂ, ਜਿਹੜੀਆਂ ਅਦਾਲਤ ਵਿੱਚ ਪੇਸ਼ ਕੀਤੀਆਂ ਉਹਨਾਂ 'ਤੇ ਮਾਰਚ ਮਹੀਨੇ ਦੇ ਲੇਬਲ ਸਨ, ਜਿਵੇਂ ਭਲਾ ਸਰਕਾਰੀ ਵਕੀਲ ਨੂੰ ਪਤਾ ਨਹੀਂ ਅਸਲੀ ਬੋਤਲਾਂ ਕਿੱਥੇ ਗਈਆਂ। ਇਸੇ ਸਰਕਾਰੀ ਵਕੀਲ ਦੀ ਕਿਰਪਾ ਨਾਲ ਉਹਦੀ 2 ਸਾਲ ਦੀ ਨੌਕਰੀ ਕੱਟੀ ਗਈ। ਕੁਝ ਵੀ ਸੀ, ਆਖਿਰ ਉਹ ਸਰਕਾਰੀ ਵਕੀਲ ਸੀ, ਮੁਨਸ਼ੀ ਉਸ ਨਾਲ ਵਿਗਾੜ ਨਹੀਂ ਸਕਦਾ। ਗਾਂ ਕਿਹੜਾ ਗਲਤੀਆਂ ਨਹੀਂ ਹੋਣੀਆਂ, ਨਾਲੇ ਨਾਗਪਾਲ ਵੀ ਤਾਂ ਆ ਰਿਹਾ ਹੈ, ਉਹ ਕਾਂਗਰਸੀਆਂ 'ਚ ਪੈਰ ਜ਼ਰੂਰ ਧਰਦਾ ਹੈ ਪਰ ਖੱਦਰਪੋਸ਼ ਨਹੀਂ ਹੈ। ਹਰ ਮੁਲਾਜ਼ਮ ਤੋਂ ਕੰਮ ਲੈਣ ਦੀ ਉਹਨੂੰ ਜਾਂਚ ਹੈ, ਕਿਸੇ ਵੀ ਪਾਰਟੀ ਦੀ ਹਕੂਮਤ ਹੋਵੇ ਅਫਸਰਾਂ ਦੇ ਸਿਰ 'ਤੇ ਉਹਦੀਆਂ 5 ਉਂਗਲਾਂ ਘਿਓ 'ਚ ਰਹਿੰਦੀਆਂ ਹੈ। ਖਾਲੀ ਮੁੜਨ ਵਾਲਾ ਨਹੀਂ, ਜੋ ਮਿਲੂ ਉਹ ਸਹੀ, ਮੋਟਰਸਾਈਕਲ ਦਾ ਤੇਲ, ਬੱਚਿਆਂ ਦੀ ਫੀਸ, ਹੋਰ ਨਹੀਂ ਤਾਂ ਸ਼ਾਮ ਦੇ ਫਰੂਟ ਦਾ ਖਰਚਾ ਹੀ ਸਹੀ, ਜੋ ਬਣੂ ਉਹ ਹੀ ਭਲਾ। ਅਸਾਮੀ ਸੀ ਕਿ ਪੁੱਜੀ ਨਹੀਂ ਸੀ ਰਹੀ, ਹਾਲ ਦੀ ਘੜੀ ਉਹ ਥਾਣੇ ਦਾ ਮਾਲਕ ਸੀ, ਚੰਮਦੀਆਂ ਚਲਾ ਸਕਦਾ ਸੀ, ਬਿੰਦ ਝੱਟ ਹੋਰ ਲੇਟ ਹੋ ਗਏ ਤਾਂ ਕਿਸੇ ਥਾਣੇਦਾਰ ਨੇ ਆ ਧਮਕਣਾ ਸੀ, ਪਾਰਟੀ ਨਾਲ ਡੀਲ ਕਰਨ ਦਾ ਮੌਕਾ ਹੱਥੋਂ ਖੁੰਝ ਜਾਣਾ ਸੀ। ਇੱਕ ਵਾਰ ਫੀਸ ਜੇਬ 'ਚ ਪੈ ਜਾਏ ਫਿਰ ਭਾਵੇਂ ਸਾਰਾ ਥਾਣਾ ਆ ਜਾਏ, ਕੋਈ ਪਰਵਾਹ ਨਹੀਂ। 12 ਸਾਲਾਂ ਦੀ ਨੌਕਰੀ 'ਚ ਪਹਿਲੀ ਵਾਰ ਸੀ ਕਿ ਬਘੇਲ ਸਿੰਘ ਪੈਸੇ ਲਈ ਤਰਸ ਰਿਹਾ ਸੀ, ਉਹਦਾ ਦਿਲ ਵਰਦੀ ਲਾ ਕੇ ਪਿੰਡ ਭੱਜ ਜਾਣ ਨੂੰ ਕਰਦਾ ਸੀ। ਆਖਿਰ ਮਹਿਕਮੇ ਨੇ ਉਹਦੀ ਮਿਹਨਤ ਦਾ ਕੀ ਮੁੱਲ ਪਾਇਆ,
ਥਾਣੇ ਦੇ 40 ਮੁਲਾਜ਼ਮਾਂ 'ਚੋਂ ਉਹ ਇਕੱਲਾ ਹੀ BA ਪਾਸ ਸੀ, ਉਹ ਵੀ ਸੈਕਿੰਡ ਡਿਵੀਜ਼ਨ 'ਚ। ਕਈ 10ਵੀਂ ਪਾਸ ਉਸ ਤੋਂ ਪਿੱਛੋਂ ਭਰਤੀ ਹੋ ਰਹੇ ਸੀ, ਹੋ ਕੇ ਵੀ ਮੋਢੇ 'ਤੇ ਸਟਾਰ ਲਾਈ ਫਿਰਦੇ ਸੀ। ਉਹ ਹੌਲਦਾਰ ਦਾ ਹੌਲਦਾਰ ਹੀ ਰਹਿ ਗਿਆ। ਉਹ ਅਤੇ ਗੁਰਮੁਖ ਇੱਕੋ ਦਿਨ ਭਰਤੀ ਹੋਏ ਸੀ। ਗੁਰਮੁਖ ਕਿਸੇ ਗੱਲੋਂ ਉਸ ਨਾਲੋਂ ਵੱਧ ਹੈ, ਸਿਹਤ 'ਚ, ਲਿਖਾ ਪੜ੍ਹੀ 'ਚ ਜਾਂ ਫਿਰ ਦਲੇਰੀ 'ਚ, ਕਿਸੇ 'ਚ ਵੀ ਨਹੀਂ। ਇੱਕ ਵਾਧੂ ਗੁਣ ਹੈ ਕਿ ਉਹ ਚੂੜਿਆਂ ਦੇ ਜੰਮਿਆ। ਇੱਕੋ ਸਾਲ ਹੌਲਦਾਰੀ ਟੈਸਟ ਪਾਸ ਕੀਤਾ, ਇਕੱਠੇ ਫੋਰਸ ਨੂੰ ਗਏ। ਬਘੇਲ ਸਿੰਘ ਨੂੰ ਤਾਂ ਮਸਾਂ ਹਾਲੇ ਤੀਜੀ ਫੀਤੀ ਵੀ ਮਿਲੀ, ਉਹ ਇੰਟਰ ਵੀ ਪਾਸ ਕਰ ਆਇਆ, ਆਉਂਦੇ ਹੀ ਪ੍ਰਮੋਟ ਹੋ ਗਿਆ। ਉਹ ਥਾਣੇਦਾਰ ਅਖਾਉਂਦਾ ਅਤੇ ਬਘੇਲ ਸਿੰਘ ਹੌਲਦਾਰ। ਕੋਈ ਪਤਾ ਨਹੀਂ, 2 ਸਾਲਾਂ ਨੂੰ ਹੀ ਅਪਰ ਦਾ ਨੰਬਰ ਲੱਗ ਜਾਏ ਅਤੇ ਕਿਸੇ ਦਿਨ ਬਘੇਲ ਸਿੰਘ ਦਾ SHO ਲੱਗ ਜਾਏ। ਕੰਮ ਨੂੰ ਕੌਣ ਪੁੱਛਦਾ, ਛੋਟੀ ਜਾਤ ਦੇ ਆਧਾਰ 'ਤੇ ਹੋ ਕੇ ਲੰਘ ਗਿਆ। ਗੁਰਮੁਖ ਨੂੰ ਕੰਮ ਕਰਨ ਦਾ ਡੱਕਾ ਨਹੀਂ ਆਉਂਦਾ, ਬਸ ਗੋਡੇ ਹੱਥ ਲਾਉਣ ਦੀ ਆਦਤ ਕਾਰਨ ਕਾਮਯਾਬ ਹੋਇਆ ਫਿਰਦਾ। ਬਘੇਲ ਸਿੰਘ ਤੋਂ ਇਹ ਕਦੀ ਨਹੀਂ ਸੀ ਹੋ ਸਕਿਆ, ਇਸ ਲਈ ਪਿੱਛੇ ਹੋਇਆ ਬੈਠਾ। ਕਿਸਮਤ ਦਿੰਦੀ ਹੈ ਤਾਂ ਛੱਪਰ ਪਾੜ ਕੇ ਦਿੰਦੀ ਹੈ। ਸੰਤੋਖ ਸਿੰਘ ਤਾਂ ਕਿਸੇ ਦੇ ਗੋਡੇ ਹੱਥ ਵੀ ਨਹੀਂ ਲਾਉਂਦਾ, ਸਾਰਾ ਦਿਨ ਮਾਂ ਦੇ ਆਟੇ ਵਾਂਗ ਆਕੜਿਆ ਰਹਿੰਦਾ। 10ਵੀਂ ਨਕਲਾਂ ਮਾਰ ਮਾਰ ਪਾਸ ਕੀਤੀ, 3 ਸਾਲ ਕਾਲਜ 'ਚ ਧੱਕੇ ਖਾ ਕੇ ਵੀ ਪ੍ਰੈਪ ਪਾਸ ਨਹੀਂ ਹੋਈ। 32 ਸਾਲ ਦੀ ਉਮਰ ਤੱਕ ਕਿਸੇ ਨੇ ਰਿਸ਼ਤਾ ਨਹੀਂ ਕੀਤਾ। ਮਰਦਾ ਮਰਦਾ ਉਹਦਾ ਬਾਪ ਸਟਾਰ ਆਪਣੇ ਮੋਢੇ ਤੋਂ ਲਾਹ ਕੇ ਸੰਤੋਖ ਦੇ ਮੋਢੇ 'ਤੇ ਲਾ ਗਿਆ। ਉਹ ਰਿਟਾਇਰ ਹੋਣ ਤੋਂ 1 ਸਾਲ ਪਹਿਲਾਂ ਮਰ ਗਿਆ ਸੀ, ਉਹਦੀ ਥਾਂ ਸੰਤੋਖ ਨੂੰ ਥਾਣੇਦਾਰੀ ਮਿਲ ਗਈ। ਮੋਢੇ 'ਤੇ ਲੱਗਾ ਸਟਾਰ ਦੇਖ ਕੇ ਡਿਪਟੀ ਨੇ ਸਰੋਂ ਦੀ ਗੰਦਲ ਵਰਗੀ ਕੁੜੀ ਦਾ ਰਿਸ਼ਤਾ ਕਰਤਾ। ਮੋਟਰਸਾਈਕਲ, ਛਾਪਾਂ, ਕੜੇ ਤਾਂ ਲੋਕਾਂ ਨੇ ਹੀ ਪਾਤੇ। ਡਿਪਟੀ ਨੇ ਚੰਡੀਗੜ੍ਹ ਵਾਲੀ ਇੱਕ ਕਨਾਲ ਦੀ ਕੋਠੀ ਨਾਂ ਲਵਾਈ। ਜਦੋਂ ਦਾ ਡਿਪਟੀ ਦਾ ਜਵਾਈ ਬਣਿਆ, ਚੰਗੇ ਤੋਂ ਚੰਗੇ ਥਾਣੇ 'ਚ ਰਹਿੰਦਾ, ਪੈਸਾ ਕਮਾ ਕਮਾ ਕੇ ਆਫਰ ਗਿਆ। ਗੋਗੜ ਪੈਣ ਲੱਗ ਪਈ ਹੈ, ਬਥੇਰੀਆਂ ਸ਼ਿਕਾਇਤਾਂ ਹੁੰਦੀਆਂ, ਡਿਪਟੀ ਵਿੱਚੋਂ ਹੀ ਦਬਾ ਜਾਂਦਾ। ਇੱਕ ਬਘੇਲ ਸਿੰਘ ਹੈ ਕਿ ਹੋਰਾਂ ਦੀਆਂ ਕੀਤੀਆਂ ਵੀ ਭੁਗਤਦਾ ਫਿਰਦਾ। ਜੱਜ ਨੇ ਬਿਲਕੁਲ ਹੀ ਲਾਹ ਰੱਖੀ ਹੈ। 3ਜੇ ਦਿਨ 'ਚ ਪੜਾਸੀ ਸੁਨੇਹਾ ਲੈ ਕੇ ਆ ਜਾਂਦਾ, ਸਾਈਕਲ ਦੇ ਟਾਇਰ ਬਦਲਾ ਦਿਓ, ਟੱਲੀ ਦੇ ਦਿਓ, ਜਿੰਦਾ ਦੇ ਦਿਓ, ਸਾਹਿਬ ਨੂੰ ਪਾਣੀ ਗਰਮ ਕਰਨ ਨੂੰ ਪਤੀਲਾ ਚਾਹੀਦਾ, ਦੇਗਚੀ ਚਾਹੀਦੀ ਹੈ, ਕਦੇ ਬਾਲਟੀਆਂ ਭੇਜੋ, ਕਦੇ ਡਰੰਮੀ, ਕਦੇ ਟੱਬ। ਮਾਲ ਕੋਠੀ ਘੱਲ ਕੇ ਭੱਠੀਆਂ ਦਾ ਸਮਾਨ ਪੂਰਾ ਕਿਵੇਂ ਰਹਿ ਸਕਦਾ? ਸੰਤੋਖ ਸਿੰਘ ਵਾਂਗ SP ਦਫ਼ਤਰ ਵਾਲੇ ਉਹਦੇ ਕਾਗਜ਼ ਦੱਬਦੇ ਨਹੀਂ, ਸਗੋਂ ਸਾਹਿਬ ਦੇ ਪੇਸ਼ ਕਰ ਦਿੰਦੇ ਆ। ਪਿਛਲੀਆਂ ਵਗਾਰਾਂ ਭੁੱਲ ਜਾਂਦੇ ਆ। ਰੀਡਰ ਨੂੰ ਮੇਜ਼ 'ਤੇ ਰੱਖਣ ਲਈ ਭੇਜਿਆ ਗਿਆ ਸ਼ੀਸ਼ਾ ਥਾਣੇ ਖੜ੍ਹੀ ਕਾਰ 'ਚੋਂ ਹੀ ਤਾਂ ਲਾਇਆ ਸੀ। ਕਦੇ ਕਣਕ ਲਈ ਢੋਲ, ਕਦੇ ਤੇਲ ਲਈ ਕੇਨੀ, ਕਦੇ ਬੱਚਿਆਂ ਲਈ ਤਾਸ਼, ਮੂੰਹ ਤਾਂ ਇਉਂ ਅੱਡ ਲੈਂਦੇ ਨੇ ਜਿਵੇਂ ਇੱਥੇ ਸਰਕਾਰੀ ਸਟੋਰ ਖੁੱਲ੍ਹਾ ਹੋਵੇ। ਜਿਹੜਾ ਨਵਾਂ ਨੋਟਿਸ ਬਾਬੂਆਂ ਨੇ ਜਾਰੀ ਕਰਾਇਆ, ਉਸ ਤੋਂ ਮੁਨਸ਼ੀ ਨੂੰ ਸ਼ਰਮ ਹੀ ਆ ਰਹੀ ਸੀ। ਅਖੇ ਉਦਾਸ ਖਾਲੀ ਬੋਰੀਆਂ ਗਬਨ ਕਰ ਗਿਆ। ਮੁਨਸ਼ੀ ਨੂੰ ਚੰਗੀ ਤਰ੍ਹਾਂ ਯਾਦ ਸੀ, ਉਹ ਡਿਪਟੀ ਦਾ ਨੌਕਰ ਪੱਠੇ ਪਾਉਣ ਲਈ ਆ ਰਿਹਾ ਸੀ। ਮੁਨਸ਼ੀ ਨੂੰ ਕੀ ਪਤਾ ਸੀ ਕਿ ਉਹਨਾਂ 'ਤੇ ਅਮਰੀਕਾ ਸਰਕਾਰ ਦਾ ਮਾਰਕਾ ਲੱਗਾ ਹੋਇਆ ਹੈ। ਮੁਜਰਮ ਤਾਂ ਜੱਜ ਨੇ ਬਰੀ ਕਰਨਾ ਹੀ ਸੀ, ਉਹ ਕਿਸੇ ਹੋਰ ਜੱਜ ਦਾ ਸਾਲਾ ਸੀ। ਮੁਜਰਮ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਮਿਲਦਾ ਦਲੀਆ ਵੇਚ ਦਿੰਦਾ, ਦੇ ਕੇ ਪੈਸੇ ਹੜੱਪ ਕਰ ਗਿਆ ਸੀ। ਜੁਰਮ ਤਾਂ ਹੀ ਸਾਬਤ ਹੋਣਾ ਸੀ ਜੇ ਖਾਲੀ ਬੋਤਲਾਂ ਅਦਾਲਤ 'ਚ ਪੇਸ਼ ਹੁੰਦੀਆਂ। ਇਸੇ ਬਹਾਨੇ ਉਹਨੂੰ ਮੁਜਰਮ ਬਰੀ ਕਰ ਦਿੱਤਾ। 10 ਰੁਪਈਆਂ ਦੀਆਂ ਬੋਰੀਆਂ ਗਬਨ ਕਰਨ ਦੇ ਦੋਸ਼ ਵਿੱਚ ਮੁਨਸ਼ੀ ਨੂੰ ਕਟਹਿਰੇ ਵਿੱਚ ਖੜਾਇਆ ਗਿਆ ਸੀ। ਜੇ ਮੁਨਸ਼ੀ ਵਕਤ ਸਿਰ ਬਾਬੂਆਂ ਨੂੰ ਮਹੀਨਾ ਫੜਾ ਆਉਂਦਾ ਤਾਂ ਕਾਹਨੂੰ ਇਹ ਸਿਆਪੇ ਛਿੜਦੇ? ਮਹੀਨਾ ਤਾਂ ਹੀ ਦਿੰਦਾ ਜੇ 4 ਪੈਸੇ ਆਪਣੀ ਜੇਬ 'ਚ ਹੁੰਦੇ, ਤਨਖਾਹ ਤਾਂ ਨਹੀਂ ਵੰਡ ਛੱਡਣੀ। ਸਾਰੇ ਮਸਲਿਆਂ ਦਾ ਹੱਲ ਸੀ ਪੈਸਾ, ਅਤੇ ਉਹਨੂੰ ਮੁਨਸ਼ੀ ਉਡੀਕ ਰਿਹਾ ਸੀ। ਉਡੀਕਾਂ ਕਰਾ ਕਰਾ ਕੋਈ ਮੱਥੇ ਲੱਗਿਆ ਵੀ ਤਾਂ ਉਹ ਸੀ ਕਾਲੇ ਮੂੰਹ ਵਾਲਾ ਦਰਵੇਸ਼ ਪੱਤਰਕਾਰ। ਦਰਵੇਸ਼ ਨੂੰ ਵੇਖ ਕੇ ਮੁਨਸ਼ੀ ਨੂੰ ਨਾ ਕੋਈ ਖੁਸ਼ੀ ਹੋਈ, ਨਾ ਹੀ ਗਮੀ। ਜੇ ਸੇਠਾਂ ਤੋਂ 4 ਪੈਸਿਆਂ ਦੀ ਆਸ ਕੀਤੀ ਜਾ ਸਕਦੀ ਸੀ ਤਾਂ ਦਰਵੇਸ਼ ਦੀ ਭਾਨੀ ਦਾ ਵੀ ਡਰ ਸੀ। ਦਰਵੇਸ਼ ਦਾ ਨਾਂ ਉਹਦੇ ਘਰਦਿਆਂ ਨੇ ਨਸੀਬ ਚੰਦ ਰੱਖਿਆ ਸੀ, ਪਰ ਪੁਲਿਸ ਵਾਲਿਆਂ ਨੇ ਬਦ ਨਸੀਬ। ਜਿਹਦੇ ਮੱਥੇ ਲੱਗ ਜਾਏ ਉਹਨੂੰ ਸਾਰਾ ਦਿਨ ਰੋਟੀ ਨਸੀਬ ਨਹੀਂ ਹੁੰਦੀ। ਲੰਬੂਤਰੇ ਮੂੰਹ ਵਾਲਾ ਦਰਵੇਸ਼ ਅਜੀਬ ਜਿਹਾ ਬੰਦਾ ਸੀ। ਪੱਤਰਕਾਰ ਨੂੰ ਅੰਦਰ ਆਉਂਦਾ ਵੇਖ ਕੇ ਮੁਨਸ਼ੀ ਨੇ ਜਲਦੀ ਜਲਦੀ ਸਾਰੇ ਥਾਣੇ ਦਾ ਜਾਇਜ਼ਾ ਲਿਆ। ਹਵਾਲਾਤ ਤਾਂ ਕਈ ਦਿਨਾਂ ਤੋਂ ਖਾਲੀ ਸੀ, ਬੈਰਕਾਂ ਵੀ ਭਾਂ ਭਾਂ ਕਰਦੀਆਂ ਸਨ, ਕੋਈ ਮੁਸਤਫਾ ਵੀ ਨਹੀਂ ਸੀ। ਪਿੱਪਲ ਹੇਠਲੇ ਚਬੂਤਰੇ 'ਤੇ ਸੁੱਖ ਨਹੀਂ ਸੀ। ਆਨ ਮਿਲੋ ਸੱਜਣਾ ਵਾਲਾ 76 ਕਿਲੋਮੀਟਰ ਨਾਂ ਵਾਲਾ ਘੋਟਾ, ਕੰਬਲ ਅਤੇ ਰੱਸਾ, ਦਰਵੇਸ਼ ਦਾ ਕੋਈ ਵਸਾ ਨਹੀਂ, ਤੁਰਿਆ ਜਾਂਦਾ। ਇਹਨਾਂ 'ਤੇ ਨਿਗਾਹ ਮਾਰ ਲਏ
ਤੇ ਅਗਲੇ ਦਿਨ ਵੱਡਾ ਸਾਰਾ ਫੀਚਰ ਅਖਬਾਰਾਂ ਨੂੰ ਭੇਜ ਦੇਵੇ। ਇੱਕ ਵਾਰ ਇੰਜ ਹੀ ਹੋਇਆ ਸੀ, ਘੁੰਮਦਾ ਫਿਰਦਾ ਉਹ ਅਦਾਲਤਾਂ ਅੱਗੇ ਜਾ ਪਹੁੰਚਿਆ। ਅਦਾਲਤ 'ਚ ਪੇਸ਼ ਕਰਨ ਲਈ ਕੁਝ ਕੇਨੀਆਂ, ਬਲੈਡਰ, ਟੁੱਟੇ ਸਾਈਕਲ, ਟਿਊਬਾਂ ਤੇ ਲੱਕੜ ਦੇ ਬੂਰ ਦੀਆਂ ਭਰੀਆਂ ਬੋਰੀਆਂ ਨਜਾਇਜ਼ ਕੋਰਟ ਨੇ ਅਦਾਲਤ ਦੇ ਬਾਹਰ ਰਖਵਾ ਦਿੱਤੀਆਂ। ਬਾਰ ਬਾਰ ਥਾਣੇ 'ਚੋਂ ਮਾਲ ਮੰਗਵਾਉਣ ਲਈ ਇੱਥੋਂ ਚੁੱਕ ਕੇ ਪੇਸ਼ ਹੁੰਦੀਆਂ ਦੇਖਦਾ ਰਿਹਾ। ਕੁਝ ਮੁਜਰਮ ਸਜ਼ਾ ਵੀ ਹੋ ਗਏ, ਤਰ੍ਹਾਂ ਤਰ੍ਹਾਂ ਦੇ ਪੱਜ ਬਣ ਕੇ ਉਹਦੇ ਉਹਨੇ ਮਾਲ ਮਹਿਕਮੇ ਦੀਆਂ ਮਾਲ ਮੁਕੱਦਮੇ ਦੀਆਂ ਫੋਟੋਆਂ ਖਿੱਚੀਆਂ। ਵਕੀਲਾਂ ਤੇ ਸਾਇਲਾਂ ਦੇ ਬਿਆਨਾਂ ਦੇ ਆਧਾਰ ਤੇ ਇੱਕ ਵੱਡਾ ਸਾਰਾ ਲੇਖ ਲਿਖ ਦਿੱਤਾ। ਕਈ ਪੁਲਿਸ ਵਾਲਿਆਂ ਦੀ ਅੱਜ ਤੱਕ ਜਾਨ ਖਲਾਸੀ ਨਹੀਂ ਹੋਈ। ਕੁਰਸੀ ਤੋਂ ਉੱਠ ਕੇ ਮੁਨਸ਼ੀ ਨੇ ਦਰਵੇਸ਼ ਦਾ ਸਵਾਗਤ ਕੀਤਾ। ਸਾਹਮਣੇ ਪਈ ਕੁਰਸੀ ਖਿੱਚ ਕੇ ਆਪਣੇ ਬਰਾਬਰ ਕੀਤੀ, ਪਹਿਲਾਂ ਉਹਨੂੰ ਬਿਠਾ ਕੇ ਫਿਰ ਆਪ ਬੈਠਾ। ਤੁਸੀਂ ਵੀ ਬੈਠੋ ਸੇਠ ਜੀ, ਕੀ ਕਰੀਏ, ਦੋ ਹੀ ਕੁਰਸੀਆਂ ਨੇ, ਉਹ ਬੈਂਚ ਖਿੱਚ ਲਓ। ਤੁਹਾਡੇ ਵਰਗਿਆਂ ਸੇਠਾਂ ਨੂੰ ਬੈਂਚਾਂ 'ਤੇ ਬਿਠਾਉਂਦਿਆਂ ਨੂੰ ਸ਼ਰਮ ਤਾਂ ਬਹੁਤ ਆਉਂਦੀ ਹੈ, ਪਰ ਸਰਕਾਰ ਦਾ ਭੱਠਾ ਹੀ ਬੈਠਾ ਪਿਆ। ਇੱਕ ਦੋ ਪੰਚਾਇਤਾਂ ਹਾਂ ਕਰਕੇ ਗਈਆਂ, ਮੁੜ ਉਹ ਵੀ ਦੜ ਵੱਟ ਗਈਆਂ। ਪਿਛਲੀ ਵਾਰ ਦਵਾਈਆਂ ਤਾਂ ਸਨ ਕੁਰਸੀਆਂ, ਪਿਛਲੇ ਮਹੀਨੇ ਕੁਰਸੀਆਂ ਲਈ ਦਵਾਈ ਪੈਸਿਆਂ ਦੀ ਯਾਦ ਕਰਵਾ ਕੇ ਦਰਵੇਸ਼ ਨੇ ਥਾਣੇ ਦਾ ਮੁਆਇਨਾ ਕਰਨ ਲਈ ਚਾਰੇ ਪਾਸੇ ਨਿਗਾਹ ਦੌੜਾਈ। ਦੋ ਚਾਰ ਬੈਂਚਾਂ ਤੋਂ ਬਿਨਾਂ ਲੋਕਾਂ ਦੇ ਬੈਠਣ ਲਈ ਕੁਝ ਵੀ ਨਹੀਂ ਸੀ। ਉਹ ਤਾਂ ਡਿਪਟੀ ਸਾਹਿਬ ਨੇ ਮੰਗਵਾ ਲਈਆਂ, ਇੱਥੇ ਕੌਣ ਰਹਿਣ ਦਿੰਦਾ ਹੈ। ਬਘੇਲ ਸਿੰਘ ਨੂੰ ਖਹਿੜਾ ਛੁਡਾਉਣ ਲਈ ਕੋਈ ਬਹਾਨਾ ਨਹੀਂ ਸੀ ਲੱਭ ਰਿਹਾ। ਉਹਨੂੰ ਜਲਦਬਾਜ਼ੀ 'ਚ ਇਹੋ ਗਪੌੜ ਸੁੱਝਾ, ਉਂਝ ਨਾ ਕੁਰਸੀਆਂ ਆਈਆਂ ਸੀ ਨਾ ਕਿਧਰੇ ਗਈਆਂ ਸੀ। ਚੱਲ ਹੋਰ ਮੰਗਵਾ ਦਿਆਂਗੇ ਦਰਵੇਸ਼, ਹੋਰ ਤਫਤੀਸ਼ ਦੇ ਹੱਕ 'ਚ ਨਹੀਂ ਸੀ। ਕਾਗਜ਼ਾਂ ਪੱਤਰਾਂ ਤੋਂ ਨਿਗਾਹ ਹਟਾ ਕੇ ਮੁਨਸ਼ੀ ਨੇ ਦਰਵੇਸ਼ ਦੇ ਸਾਥੀਆਂ ਦੇ ਚਿਹਰਿਆਂ ਦਾ ਜਾਇਜ਼ਾ ਲਿਆ। ਉਹਨਾਂ ਦੇ ਚਿਹਰੇ ਤਾਂ ਪੀੜਤ ਸਨ ਹੀ, ਦਰਵੇਸ਼ ਵੀ ਗੰਭੀਰ ਸੀ। ਲੱਗਦਾ ਸੀ ਸਭ ਨੂੰ ਹੀ ਗਹਿਰਾ ਸਦਮਾ ਪੁੱਜਾ ਹੈ। ਕਿਵੇਂ ਦਰਸ਼ਨ ਦਿੱਤੇ ਦਰਵੇਸ਼ ਜੀ, ਮੁਨਸ਼ੀ ਗੱਲ ਜਾਣਨ ਲਈ ਕਾਹਲਾ ਸੀ। ਕਾਹਦੇ ਦਰਸ਼ਨ, ਦਰਵੇਸ਼ ਨੇ ਹੌਕਾ ਭਰਦਿਆਂ ਗੱਲ ਜਾਰੀ ਰੱਖੀ। ਹਨੇਰ ਗਰਦੀ ਪੈ ਗਈ ਹੈ, ਲੱਗਦਾ ਹੁਣ ਸਹੁਰੇ ਬੱਚਿਆਂ ਪਿੱਛੇ ਹੀ ਪੈ ਗਏ। ਕੱਲ੍ਹ ਦਾ ਆਪਣਾ ਲਾਲਾ ਜੀ ਦਾ ਪੋਤਾ ਨਹੀਂ ਲੱਭਦਾ, ਕੋਈ ਚੁੱਕ ਕੇ ਲੈ ਗਿਆ। ਸਾਰੀ ਰਾਤ ਕੁੱਤਿਆਂ ਵਾਂਗ ਭੌਂਕਦੇ ਰਹੇ ਹਾਂ, ਕੋਈ ਉਗ ਸੁੱਗ ਨਹੀਂ ਮਿਲੀ। ਰਿਪੋਰਟ ਦਰਜ ਕਰੋ। ਦਰਵੇਸ਼ ਦੀਆਂ ਅੱਖਾਂ ਤਾਂ ਸੇਮੀ ਪਈਆਂ ਸਨ, ਮੁਨਸ਼ੀ ਦਾ ਮਨ ਵੀ ਭੁੱਬਾ ਮਾਰ ਮਾਰ ਕੇ ਰੋਣ ਨੂੰ ਕਰ ਰਿਹਾ ਸੀ। ਸਰਕਾਰੀ ਵਕੀਲ ਨੇ ਤਾਂ ਆਖਿਆ ਸੀ ਰਿਪੋਰਟ ਦਰਜ ਕਰਾਉਣ ਨਾਗਪਾਲ ਆਏਗਾ, ਆਇਆ ਇਕੱਲਾ ਨਾਗ ਹੀ। ਜਿਸ ਹਿਸਾਬ ਨਾਲ ਦਰਵੇਸ਼ ਨਾਟਕ ਕਰ ਰਿਹਾ ਸੀ, ਉਸ ਹਿਸਾਬ ਨਾਲ ਫੀਸ ਕਿੱਥੇ? ਰਿਪੋਰਟਾਂ ਜਿੰਨੀਆਂ ਮਰਜ਼ੀ, ਕੋਈ ਸ਼ੱਕ ਸ਼ੁਬਾ ਕਾਗਜ਼ਾਂ ਵਾਲੀ ਫੱਟੀ ਨੂੰ ਆਪਣੇ ਵੱਲ ਖਿੱਚਦੇ ਮੁਨਸ਼ੀ ਨੇ ਹੁਣ ਤੱਕ ਚੁੱਪ ਧਾਰੀ ਬੈਠੇ ਲਾਲਿਆਂ ਨੂੰ ਖਦੇੜਿਆ। ਸ਼ੱਕ ਨੂੰ ਲਾਲਾ ਜੀ ਨੇ ਦੀ ਕਿਹੜਾ ਕਿਸੇ ਨਾਲ ਦੁਸ਼ਮਣੀ ਹੈ, ਦੇਵਤਾ ਬੰਦਾ ਹੈ, ਸਾਰਾ ਦਿਨ ਪੂਜਾ ਪਾਠ ਜਾਂ ਲੋਕ ਸੇਵਾ 'ਚ ਗੁਜ਼ਰਦਾ, ਕੀੜੀ ਤੱਕ ਨੂੰ ਤਾਂ ਇਹਨਾਂ ਕਦੇ ਤਕਲੀਫ ਨਹੀਂ ਦਿੱਤੀ, ਕੀ ਗੱਲਾਂ ਕਰਦੇ ਹੋ ਮੁਨਸ਼ੀ ਜੀ? ਫਿਰ ਪਰਚਾ ਕਿਤੇ ਦਰਜ ਕਰੀਏ, ਰਿਪੋਰਟ 'ਚ ਤਾਂ ਕਿਸੇ ਨਾ ਕਿਸੇ ਦਾ ਨਾਂ ਲਿਖਣਾ ਹੀ ਪੈਣਾ, ਗਵਾਹ ਵੀ ਲਿਖਾਉਣੇ ਪੈਣਗੇ, ਕੋਈ ਬੱਗੀ ਵਾਲਾ, ਸਕੂਲ ਅੱਗੇ ਛਾਬੜੀ ਲਾਉਣ ਵਾਲਾ, ਚਪੜਾਸੀ, ਅਧਿਆਪਕ, ਕਿਸੇ ਨਾ ਕਿਸੇ 'ਤੇ ਤਾਂ ਸ਼ੱਕ ਲਿਖਾਉਣਾ ਹੀ ਪਊ। ਮੁਨਸ਼ੀ ਦਾ ਧਿਆਨ ਹਾਲੇ ਵੀ ਸੇਠਾਂ ਵੱਲ ਸੀ। ਮੂੰਹ ਮੁਟਾਵ ਤਾਂ ਕਿਸੇ ਨਾਲ ਨਹੀਂ, ਵੈਸੇ ਸਕੂਲ ਦਾ ਇੱਕ ਚਪੜਾਸੀ ਕਈ ਦਿਨਾਂ ਤੋਂ ਘਰੋਂ ਫਰਾਰ ਹੈ, ਉਹਦੀ ਘਰ ਵਾਲੀ ਵੀ ਪੁੱਠੀ ਬੋਲਦੀ ਹੈ। ਇਹ ਵੀ ਸੁਣਿਆ ਵੀ ਉਹ ਨਵਾਂ ਨਵਾਂ ਸਿੰਘ ਸਜਿਆ, ਅੱਤਵਾਦੀਆਂ ਦੇ ਹੱਕ 'ਚ ਗੱਲਾਂ ਕਰਦਾ ਹੈ। ਦਰਵੇਸ਼ ਨੇ ਜਦੋਂ ਮਨ ਦੀ ਘੁੰਡੀ ਖੋਲ੍ਹੀ ਤਾਂ ਮੁਨਸ਼ੀ ਨੂੰ ਝਟਕਾ ਜਿਹਾ ਲੱਗਾ, ਪਰ ਉਹ ਝੱਟ ਹੀ ਸੰਭਲ ਗਿਆ ਅਤੇ ਬੜੀ ਹਲੀਮੀ ਨਾਲ ਦਰਵੇਸ਼ ਦੀ ਦਲੀਲ ਨਕਾਰਨ ਲੱਗਾ। ਇਹ ਤੁਹਾਨੂੰ ਭੁਲੇਖਾ ਹੈ, ਮਾਰ ਧਾੜ ਜ਼ਰੂਰ ਕਰਦੇ ਹੈ, ਖੂਹਾਂ ਵੀ ਕਰਦੇ ਹੈ, ਹੋਰ ਜੋ ਮਰਜ਼ੀ ਕਰਨ, ਪਰ ਬੱਚਿਆਂ ਅਤੇ ਔਰਤਾਂ ਨੂੰ ਕਤਲ ਨਹੀਂ ਕਰਦੇ। ਆਖਰ ਉਹ ਧਾਰਮਿਕ ਖਿਆਲਾਂ ਦੇ ਬੰਦੇ ਹੈ, ਉਹਨਾਂ ਦਾ ਮਾਸੂਮਾਂ ਨਾਲ ਕੀ ਵੈਰ? ਉਹ ਤਾਂ ਕਿਸੇ ਜਵਾਕ ਚੁੱਕਣ ਵਾਲੇ ਗਰੋਹ ਦਾ ਕੰਮ ਹੈ। ਸਾਂਸੀ, ਗੰਧੀਲੇ, ਮੰਗਤੇ ਜਾਂ ਬੱਚਿਆਂ ਦੀਆਂ ਬਲੀਆਂ ਦੇਣ ਵਾਲੇ ਪਖੰਡੀ ਸਾਧੂ ਬਥੇਰੇ ਟੋਲੇ ਫਿਰਦੇ, ਨੀਚ ਤੋਂ ਨੀਚ ਕੰਮ ਕਰਨ ਵਾਲੇ। ਗੱਲ ਨਾ ਬਣਦੀ ਵੇਖ ਕੇ ਮੁਨਸ਼ੀ ਨੇ ਕਾਗਜ਼ਾਂ ਵਾਲੀ ਫੱਟੀ ਪਰਾਂ ਖਸਕਾਤੀ। ਮੁਨਸ਼ੀ ਦੀ ਇਹ ਤਕਰੀਰ ਦਰਵੇਸ਼ ਦੇ ਕਾਲੇ ਨਾਗ ਵਾਂਗ ਲੜੀ। ਗਹਿਰੀ ਅੱਖ ਨਾਲ ਉਹਨੇ ਪ੍ਰਧਾਨ ਵੱਲ ਤੱਕਿਆ, ਜਿਵੇਂ ਆਖ ਰਿਹਾ ਹੋਵੇ, ਮੈਂ ਆਖਿਆ ਨਹੀਂ ਸੀ ਪੁਲਿਸ ਤਾਂ ਉਹਨਾਂ ਨਾਲ ਰਲੀ ਹੋਈ ਹੈ, ਹੁਣ ਤਾਂ ਨਿਕਲ ਗਿਆ ਨਾ ਸ਼ੱਕ, ਪੈਣ ਦਿੰਦੇ ਪੈਰਾਂ 'ਤੇ ਪਾਣੀ। ਦਰਵੇਸ਼ ਦੀਆਂ ਅੱਖਾਂ 'ਚੋਂ ਝਲਕਦੀ ਕੁੜੱਤਨ ਮੁਨਸ਼ੀ ਨੇ ਭਾਂਪ ਲਈ, ਉਹਨੂੰ ਆਪਣੀ ਆਖੀ ਗੱਲ 'ਤੇ ਪਛਤਾਵਾ ਹੋਣ ਲੱਗਾ। ਉਹਨੇ ਤਾਂ ਇਹ ਗੱਲ ਸੁਭਾਵਕ ਹੀ ਆਖੀ ਸੀ ਫਰਿਆਦੀਆਂ ਦਾ ਮਨੋਬਲ ਡੇਗਣ ਲਈ, ਇਹਦਾ ਮਤਲਬ ਉਲਟਾ ਹੀ ਕੱਢਿਆ ਜਾ ਰਿਹਾ ਸੀ। ਅੱਗੋਂ ਕੀ ਹੋਣ ਵਾਲਾ ਹੈ ਇਹਦੀ ਕਲਪਨਾ ਕਰਦਾ ਮੁਨਸ਼ੀ ਆਪਣੀ ਗਰੀਬੀ 'ਤੇ ਝੂਰਨ ਲੱਗਾ। ਘਰ 'ਚ ਖਾਣ ਜੋਗੇ ਦਾਣੇ ਹੁੰਦੇ ਤਾਂ ਕਦੋਂ ਦਾ ਕੁੱਤੀ ਨੌਕਰੀ ਨੂੰ ਲੱਤ ਮਾਰ ਜਾਂਦਾ, ਸੰਤੋਖ ਵਾਂਗ 2-4 ਸਾਲ ਦੱਬ ਕੇ ਲਾਉਂਦਾ, 10-20 ਕਿੱਲੇ ਜ਼ਮੀਨ ਖਰੀਦ ਕੇ ਫਾਰਮ ਬਣਾ ਲੈਂਦਾ। ਹੁਣ ਕੀ ਨੰਗੀ ਨਹਾਏ ਅਤੇ ਕੀ ਨਿਚੋੜੇ, ਜਿਹੜਾ ਥੋੜ੍ਹਾ ਬਹੁਤ ਕਮਾਉਂਦਾ ਕਬੀਲਦਾਰੀ ਨਿਕਲ ਜਾਂਦੀ ਹੈ। ਲੁੰਗ ਲਾਣਾ ਕਿਹੜਾ ਥੋੜ੍ਹਾ, ਛੱਡ ਗਿਆ ਬਾਪੂ, ਵਿਆਹੁਣ ਲਈ ਇੱਕ ਭੂਆ, 3 ਭੈਣਾਂ,
ਪੜਾਉਣ ਲਿਖਾਉਣ ਲਈ ਚਾਰ ਭਰਾ ਸਾਰੇ ਜੀ ਬਘੇਲ ਸਿੰਘ ਦੇ ਹੱਥਾਂ ਵਾਲੀ ਝਾਕਦੇ ਆ। ਵਿਆਹ ਕੀਤੇ ਤਾਂ ਛੱਕਾਂ ਸ਼ੁਰੂ ਹੋ ਗਈਆਂ, ਕਿਸੇ ਦੇ ਬੱਚਾ ਹੋਣਾ ਹੈ ਜਾਂ ਕਿਸੇ ਦੇ ਮਰਨੇ ਤੇ ਜਾਣਾ, ਭਰਾਵਾਂ ਦਾ ਕੋਈ ਫਾਇਦਾ ਨਹੀਂ। ਛੋਟੀ ਭੈਣ ਜਣੇਪਾ ਕਰਨ ਆਈ ਹੋਈ ਹੈ, ਪਹਿਲਾ ਬੱਚਾ ਹੈ, ਜੇ ਮੁੰਡਾ ਹੋ ਗਿਆ ਤਾਂ 4-5 ਹਜ਼ਾਰ ਦਾ ਖਰਚ ਮਾਮੂਲੀ ਗੱਲ ਹੈ। ਕੁੜੀ ਦੇ ਸਹੁਰੇ ਤਾਂ ਹਰ ਰੋਜ਼ ਸੱਥ 'ਚ ਖੜੋ ਕੇ ਲਲਕਾਰੇ ਮਾਰਦੇ ਆ, ਉਹਨਾਂ ਦਾ ਰਿਸ਼ਤੇਦਾਰ ਥਾਣੇਦਾਰ ਹੈ। ਕੁੜੀ ਦੀ ਇੱਜ਼ਤ ਰੱਖਣ ਲਈ ਕੋਈ ਤਾਂ ਹੌਲਾ ਪੱਕਣਾ ਹੀ ਪੈਂਦਾ ਹੈ। ਬਘੇਲ ਸਿੰਘ ਦੀ ਯੋਜਨਾ ਤਾਂ ਹੋਰ ਸੀ, ਪਰ ਹੁੰਦਾ ਉਲਟੀ ਜਾ ਰਿਹਾ ਸੀ। ਇੱਕ ਪੱਤਰਕਾਰ ਦੇ ਸਾਹਮਣੇ ਉਹ ਦਹਿਸ਼ਤਗਰਾਂ ਦੇ ਹੱਕ 'ਚ ਬੋਲ ਬੈਠਾ ਸੀ। ਜਿੰਨਾ ਚਿਰ ਸਰਦਾਰ ਨਹੀਂ ਆਉਂਦਾ ਉਨਾ ਚਿਰ ਤਾਂ ਕੁਝ ਕਰੋ, ਫੌਰੀ ਕਾਰਵਾਈ ਨਾ ਕੀਤੀ ਤਾਂ ਕੁਝ ਵੀ ਪੱਲੇ ਨਹੀਂ ਪੈਣਾ। ਮੁਨਸ਼ੀ ਦੀ ਚੁੱਪ ਪ੍ਰਧਾਨ ਨੂੰ ਚੰਗੀ ਨਹੀਂ ਸੀ ਲੱਗੀ। ਦੇਰ ਤਾਂ ਤੁਸੀਂ ਬਥੇਰੀ ਕਰਤੀ, 20 ਘੰਟਿਆਂ 'ਚ ਤਾਂ ਅਗਲਿਆਂ ਨੇ ਜੋ ਕਰਨਾ ਹੋ ਕਰਤਾ ਹੋ, ਫਿਰ ਵੀ ਪਰਵਾਹ ਨਾ ਕਰੋ, ਅਸੀਂ ਜ਼ਮੀਨ ਅਸਮਾਨ ਇੱਕ ਕਰ ਦਿਆਂਗੇ, ਅਸਮਾਨ 'ਚ ਪਤਾਲ 'ਚ ਜਿੱਥੇ ਵੀ ਹੋਇਆ ਲੱਭ ਲਿਆਵਾਂਗੇ। ਆਖਿਰ ਇਹ ਪੰਜਾਬ ਪੁਲਿਸ ਹੈ, ਇਸ ਸਮੇਂ ਥਾਣੇ 'ਚ ਕੋਈ ਨਹੀਂ, ਨਾ ਮੈਂ ਫੋਨ ਛੱਡ ਸਕਦਾ ਨਾ ਸੰਤਰੀ ਪਹਿਰਾ। ਹੋ ਸਕਦਾ ਇਹ ਥਾਣਾ ਖਾਲੀ ਕਰਾਉਣ ਦੀ ਹੀ ਦਹਿਸ਼ਤਗਰਾਂ ਦੀ ਕੋਈ ਨਵੀਂ ਚਾਲ ਹੋਵੇ, ਅਜੇ 20 ਡੰਬਰ ਉਹ ਰੱਜ ਚੁੱਕੇ ਨੇ, ਨਾਲੇ ਅਸੀਂ ਜਾਵਾਂਗੇ ਕਿੱਥੇ। ਇਹ ਮਸਲਾ ਠੰਡੇ ਦਿਮਾਗ ਨਾਲ ਸੋਚਣ ਵਾਲਾ, ਹੋਰ ਕੁਝ ਨਹੀਂ ਕਰ ਸਕਦੇ ਤਾਂ ਕੰਟਰੋਲ ਰੂਮ 'ਤੇ ਬੱਚੇ ਦਾ ਹੁਲੀਆ ਹੀ ਦੱਸ ਦਿਓ, ਨਾਕਿਆਂ ਦੀ ਛਾਣਬੀਣ ਹੁੰਦੀ ਰਹੇਗੀ। ਦਰਵੇਸ਼ ਚਿੜਨਾ ਸ਼ੁਰੂ ਹੋ ਗਿਆ, ਉਹ ਮੁਨਸ਼ੀ ਦੀਆਂ ਚਾਲਾਂ ਸਮਝ ਰਿਹਾ ਸੀ, ਪਰ ਉਹ ਝਗੜਾ ਕਰਕੇ ਮਸਲਾ ਉਲਝਾਉਣਾ ਨਹੀਂ ਸੀ ਚਾਹੁੰਦਾ। ਉਹਨੂੰ ਲਾਲਾ ਜੀ ਨਾਲ ਮੋਹ ਸੀ, ਕੋਈ ਹੋਰ ਬੰਦਾ ਹੁੰਦਾ ਤਾਂ ਉਹ ਕਦੋਂ ਦਾ ਮੁਨਸ਼ੀ ਨੂੰ ਗਾਲਾਂ ਕੱਢ ਕੇ ਥਾਣਿਓਂ ਬਾਹਰ ਨਿਕਲ ਜਾਂਦਾ। ਇਹ ਮੈਂ ਕੰਮ ਕਰਦਿਆਂ, ਇਹ ਮੈਂ ਕਰ ਦਿਆਂਗਾ, ਸੈੱਟ 2 ਵਜੇ ਖੁੱਲ੍ਹੇਗਾ, ਹਾਲੇ 1 ਵਜਾ ਹੈ, 3 ਵਜੇ ਤੱਕ ਸਾਰਾ ਸਟਾਫ ਵੀ ਮੁੜ ਆਊ, ਫਿਰ ਅਸੀਂ ਸਾਰੇ ਇਸ ਕੇਸ ਨੂੰ ਚੰਬੜ ਜਾਵਾਂਗੇ। ਕਿਰਪਾ ਕਰਕੇ ਤੁਸੀਂ ਰਿਪੋਰਟ ਦਰਜ ਕਰੋ, ਬਾਕੀ ਕੰਮ ਮੈਂ ਆਪੇ ਡਿਪਟੀ ਸਾਹਿਬ ਤੋਂ ਕਰਵਾ ਲਵਾਂਗਾ। ਫੋਨ 'ਤੇ ਡਿਪਟੀ ਨਾਲ ਗੱਲ ਕਰਨ ਲਈ ਦਰਵੇਸ਼ ਨੇ ਫੋਨ ਆਪਣੇ ਵੱਲ ਖਿੱਚਦਿਆਂ ਕਿਹਾ, ਡਿਪਟੀ ਸਾਹਿਬ ਤਾਂ ਛੁੱਟੀ ਦੇ ਨੇ, ਰਿਪੋਰਟ ਨੂੰ ਮੈਂ ਕਦੋਂ ਜਵਾਬ ਦਿੱਤਾ। ਇੱਕ ਵਾਰ ਫਿਰ ਕਾਗਜ਼ਾਂ ਵਾਲੀ ਫੱਟੀ ਆਪਣੇ ਵੱਲ ਕਰਕੇ ਮੁਨਸ਼ੀ ਖਾਲੀ ਕਾਗਜ਼ ਲੱਭਣ ਲੱਗਾ। ਕਾਹਦੀ ਸਰਕਾਰ ਹੈ ਸਾਲੀ, ਕਾਰਵਾਈ ਸਾਰੀ ਕਾਗਜ਼ੀ ਕਰਦੇ ਆ, ਕਾਗਜ਼ ਦਾ ਟੁਕੜਾ ਵੀ ਨਹੀਂ ਘੱਲਦੇ, ਸਾਰੀ ਸਟੇਸ਼ਨਰੀ ਬਾਬੂਆਂ ਦੀ ਘਰੀ ਅੱਪੜ ਜਾਂਦੀ ਹੈ। ਮੁਨਸ਼ੀ 2-2 ਕਾਗਜ਼ਾਂ ਲਈ ਲੋਕਾਂ ਨੂੰ ਸਵਾਲ ਪਾਉਂਦਾ ਰਹੇ, ਭਾਈ ਸਾਹਿਬ ਬੁਰਾ ਨਾ ਮਨਾਉਣਾ, ਸਾਹਮਣੇ ਕਬੀਰ ਬੁੱਕ ਡਿਪੂ ਵਾਲਿਆਂ ਤੋਂ ਅੱਧਾ ਦਸਤਾ ਕਾਗਜ਼ਾਂ ਦਾ ਫੜੀ ਲਿਆਇਆ। ਪਰਚੀ ਲਿਖਣ ਲੱਗੇ ਮੁਨਸ਼ੀ ਦੇ ਨੇ ਅੱਧੇ ਦੀ ਥਾਂ 2 ਦਸਤੇ ਕਾਗਜ਼ਾਂ ਦੇ ਨਾਲ ਹੀ 2 ਵਧੀਆ ਬਾਲ ਪੈਨ, 1 ਦਰਜਨ ਕਾਰਬਨ ਤੇ ਚੈਲ ਪਾਕ ਦੀ ਦਵਾਤ ਵੀ ਲਿਆ ਲਿਖ ਦਿੱਤੀ। ਮੁਨਸ਼ੀ ਤੋਂ ਪਰਚੀ ਫੜ ਕੇ ਦਰਵੇਸ਼ ਨੂੰ ਨੇ ਪ੍ਰਧਾਨ ਨੂੰ ਫੜਾ ਦਿੱਤੀ। ਪ੍ਰਧਾਨ ਤੋਂ ਸੂਰਜ ਨੇ ਫੜ ਲਈ। ਕੁਝ ਦੇਰ ਤਣਾਓਪੂਰਨ ਸ਼ਾਂਤੀ ਛਾਈ ਰਹੀ। ਮੁਨਸ਼ੀ ਸੋਚ ਰਿਹਾ ਸੀ ਜੇ ਸਿੱਧੇ ਮੂੰਹ ਗੱਲ ਕਰਨ ਤਾਂ ਬੱਚੇ ਦਾ ਲੱਭਣਾ ਕਿਹੜਾ ਵੱਡੀ ਗੱਲ ਹੈ, ਅੱਤਵਾਦੀਆਂ ਦਾ ਨਾਂ ਤਾਂ ਐਵੇਂ ਹਰ ਵਾਰਦਾਤ ਨਾਲ ਜੋੜਿਆ ਜਾਂਦਾ ਹੈ, ਉਹਨਾਂ ਨੇ ਬੱਚਿਆਂ ਤੋਂ ਕੀ ਲੈਣਾ, ਇਹ ਕਾਰਵਾਈ ਜਾਂ ਚੰਗੇ ਬਾਜ਼ੀਗਰ ਦੀ ਹੋਣੀ ਹੈ ਜਾਂ ਉਹਨਾਂ ਤਾਮਿਲ ਬੱਚਿਆਂ ਤੋਂ ਕੀ ਲੈਣਾ, ਇਹ ਕਾਰਵਾਈ ਜਾਂ ਬੱਗੇ ਬਾਜ਼ੀਗਰ ਦੀ ਹੋਣੀ ਹੈ ਜਾਂ ਉਹਨਾਂ ਤਾਮਿਲ ਮੰਗਤਿਆਂ ਦੀ ਜਿਹੜੇ ਸਾਰਾ ਦਿਨ ਮਾਲ ਗੋਦਾਮ 'ਚੋਂ ਕਣਕਾਂ ਚੋਰੀ ਕਰਦੇ ਰਹਿੰਦੇ ਆ, ਜਾਂ ਫਿਰ ਕੁਸ਼ਟ ਆਸ਼ਰਮ ਵਾਲਿਆਂ ਦੀ। ਸੁਣਿਆ ਕਿ ਇੱਕ ਥਾਂ ਤੋਂ ਦੂਜੀ ਥਾਂ ਚੁੱਕ ਕੇ ਦੂਜੀ ਥਾਂ 'ਤੇ ਪਹੁੰਚਾ ਦਿੰਦੇ ਆ, ਮੁਫ਼ਤ 'ਚ ਮੰਗਣ ਵਾਲੇ ਟੱਕਰ ਜਾਂਦੇ ਆ। ਇਹ ਵੀ ਹੋ ਸਕਦਾ ਹੈ ਕਿਸੇ ਬਾਂਝ ਔਰਤ ਨੇ ਪੁੱਤਰ ਦੇ ਲਾਲਚ ਬਲੀ ਦੇਣ ਲਈ ਉਹਨੂੰ ਖਸਕਾ ਲਿਆ ਹੋਵੇ। ਅਜਿਹੇ ਕੇਸ ਹਰ ਰੋਜ਼ ਅਖਬਾਰਾਂ 'ਚ ਪੜ੍ਹਦੇ ਆ, ਕਈ ਬੂਥਣੇ ਫਿਰਦੇ ਨੇ ਅਜਿਹੇ ਕਾਰੇ ਕਰਾਉਣ ਵਾਲੇ, 1-2 ਡੇਰੇ ਉਹਦੀ ਨਿਗਾਹ 'ਚ ਸਨ, ਪਸ਼ੂਆਂ ਦੀ ਬਲੀ ਤਾਂ ਉੱਥੇ ਆਮ ਨਹੀਂ ਦਿੱਤੀ ਜਾਂਦੀ ਸੀ। ਬਹੁਤ ਔਰਤਾਂ ਟੂਣੇ ਟਾਮਣ ਕਰਨ ਅਤੇ ਚੌਂਕੀਆਂ ਭਰਨ ਉੱਥੇ ਜਾਂਦੀਆਂ ਹਨ। ਮੁਨਸ਼ੀ ਤੋਂ ਨਾ ਬਾਜ਼ੀਗਰ ਬਾਹਰ ਹੈ, ਨਾ ਬੂਥਣੇ, ਨਾ ਮੰਗਤੇ ਉਹਦੀ ਮਾਰ ਤੋਂ ਬਾਹਰ ਹਨ, ਨਾ ਕੁਸ਼ਟ ਆਸ਼ਰਮ ਵਾਲੇ ਬਾਹਰ ਹਨ, ਤਾਂ ਇਹ ਸੇਠ ਬਿਨਾਂ ਮਤਲਬ ਤੋਂ ਪੈਟਰੋਲ ਕਿਹੜਾ ਫੂ। ਨਾਗਪਾਲ ਹੁੰਦਾ ਤਾਂ ਮੁਨਸ਼ੀ ਨੂੰ ਫੀਸ ਮੰਗਣ ਦੀ ਜ਼ਰੂਰਤ ਨਹੀਂ ਸੀ ਪੈਣੀ, ਉਹ ਪਹਿਲਾਂ ਫੀਸ ਦਿਵਾਉਂਦਾ ਫਿਰ ਗੱਲ ਸ਼ੁਰੂ ਕਰਦਾ। ਇਹ ਜਦੋਂ ਦਰਵੇਸ਼ ਵਰਗੇ ਬਲੈਕਮੇਲਰ ਨੂੰ ਮੁਤਬਰ ਬਣਾ ਕੇ ਲਿਆਏ ਹੈ ਤਾਂ ਮਰਨ ਪਰੇ, ਬੱਚੇ ਦਾ ਦੁੱਖ ਇਹਨਾਂ ਨੂੰ ਹੈ, ਬਘੇਲ ਨੂੰ ਤਾਂ ਨਹੀਂ। ਜਦੋਂ ਅਕਲ ਆਈ ਆਪੇ ਸਿੱਧੇ ਰਾਹ ਪੈ ਜਾਣਗੇ। ਸਟੇਸ਼ਨਰੀ ਲੈ ਕੇ ਮੁੜਦੇ ਸੂਰਜ ਨਾਲ ਆਉਂਦੇ ਨਾਗਪਾਲ ਨੂੰ ਵੇਖ ਕੇ ਮੁਨਸ਼ੀ ਦੇ ਸਾਰੇ ਗਿਲੇ ਸ਼ਿਕੇ ਦੂਰ ਹੋ ਗਏ। ਨਾਗਪਾਲ ਦੇ ਨਾਲ ਦਰਸ਼ਨ ਸੀ ਜੋ 25 ਸਾਲਾਂ ਦਾ ਸੀ, ਉਹਨੇ ਕੁੜਤਾ ਪਜਾਮਾ ਅਤੇ ਪੈਰੀਂ ਚੱਪਲਾਂ ਪਾਈਆਂ ਸਨ, ਉਹਦੇ ਵਾਲ ਵਧੇ ਹੋਏ ਸਨ ਅਤੇ ਛੋਟੀ ਛੋਟੀ ਦਾੜ੍ਹੀ ਉਗੜੀ ਦੁਗੜੀ ਹੋਈ ਪਈ ਸੀ। ਸੰਤਰੀ ਇੱਧਰ ਆ, ਬਾਈ ਜੀ ਲਈ SHO ਵਾਲੇ ਕਮਰੇ 'ਚੋਂ ਕੁਰਸੀਆਂ ਚੁੱਕ ਲਿਆ, ਨਾਲੇ ਠੰਡਾ ਤੱਤਾ ਵੀ।
ਕੁਰਸੀ ਤੋਂ ਖੜਾ ਹੋ ਕੇ ਮੁਨਸ਼ੀ ਨੇ ਗਰਮ ਜੋਸ਼ੀ ਨਾਲ ਨਾਗਪਾਲ ਦਾ ਸਵਾਗਤ ਕੀਤਾ। ਅਸੀਂ ਕੁਝ ਨਹੀਂ ਪੀਣਾ, ਬੜੀ ਮੁਸੀਬਤ 'ਚ ਹਾਂ, ਗੱਲ ਸ਼ੁਰੂ ਕਰਦੀ। ਨਾਗਪਾਲ ਦੇ ਚਿਹਰੇ 'ਤੇ ਵੀ ਗੰਭੀਰਤਾ ਫੈਲ ਗਈ। ਕੋਈ ਨਹੀਂ, ਜਾ ਲਿਆ 7-8 ਕੱਪ ਚਾਹ, ਨਾਲੇ 5 ਦਾ ਨੋਟ ਸੰਤਰੀ ਨੂੰ ਫੜਾਉਂਦਾ, ਮੁਨਸ਼ੀ ਆਰਡਰ ਦੇਣ ਲੱਗਾ। ਨਹੀਂ, ਫਿਰ ਅਸੀਂ ਮੰਗਵਾਉਂਦੇ ਹਾਂ, ਨੋਟ ਰੱਖ ਆਪਣੇ ਕੋਲ। ਚੱਲ ਦਰਸ਼ਨ ਬੇਟਾ, ਲਿਆ ਚਾਹ ਫੜ ਕੇ। ਦਰਸ਼ਨ ਸੰਤਰੀ ਨਾਲ ਜਾਣ ਲਈ ਬੈਂਚ ਤੋਂ ਉੱਠ ਖੜੋਤਾ। ਇੰਜ ਕਰ, ਚਾਹ ਨੂੰ ਛੱਡ, ਦੁੱਧ 'ਚ ਪੱਤੀ ਪਵਾ ਲਿਆ, ਕੁਝ ਨਮਕੀਨ ਵੀ ਫੜ ਲਈ। ਕੀ ਹੋਊ ਭਲਾ ਉਸ ਹਲਵਾਈ ਕੋਲ? ਕਾਜੂ ਹੈ। ਅਸਾਮੀ ਚੋਣ ਦਾ ਸੰਤਰੀ ਨੂੰ ਬਥੇਰਾ ਤਜਰਬਾ ਸੀ। ਇਸ਼ਾਰੇ ਨਾਲ ਉਹਨੇ ਮੁਨਸ਼ੀ ਨੂੰ ਸਮਝਾਇਆ ਕਿ ਪਰਵਾਹ ਨਾ ਕਰੇ, ਹੁਣ ਲਾ ਦਿੰਦੇ ਹਾਂ ਚੀਜ਼ਾਂ ਦਾ ਢੇਰ। ਕਾਜੂ, ਸਮੋਸੇ, ਬਿਸਕਟਾਂ ਦੀਆਂ ਪਲੇਟਾਂ ਨਾਲ ਸੰਤਰੀ ਨੇ ਮੇਜ਼ ਭਰਤਾ। ਦਰਸ਼ਨ ਸੂਰਜ ਨੂੰ ਇੱਕ ਪਾਸੇ ਕਰਕੇ ਕੁਝ ਸਮਝਾਉਣ ਲੱਗਾ। ਮੁਨਸ਼ੀ ਤਾੜ ਰਿਹਾ ਸੀ, ਜ਼ਰੂਰ ਕੋਈ ਮਾੜੀ ਖਬਰ ਸੀ। ਦਰਸ਼ਨ ਦਾ ਹਰ ਸ਼ਬਦ ਸੂਰਜ ਦੇ ਚਿਹਰੇ ਦੀ ਪਲਤਨ 'ਚ ਵਾਧਾ ਕਰ ਰਿਹਾ ਸੀ। ਮੁਨਸ਼ੀ ਅਤੇ ਸੰਤਰੀ ਤੋਂ ਬਿਨਾਂ ਕਿਸੇ ਨੇ ਵੀ ਕਿਸੇ ਚੀਜ਼ ਨੂੰ ਮੂੰਹ ਨਾ ਲਾਇਆ। ਮੁਨਸ਼ੀ ਦੇ ਬਹੁਤ ਜ਼ੋਰ ਦੇਣ 'ਤੇ ਉਹਨਾਂ ਚਾਹ ਵਾਲੇ ਕੱਪ ਆਪਣੇ ਅੱਗੇ ਜ਼ਰੂਰ ਕਰ ਲਏ, ਪਰ ਘੁੱਟ ਕਿਸੇ ਨੇ ਵੀ ਨਾ ਭਰੀ। ਕੰਬਦੇ ਹੱਥਾਂ ਨਾਲ ਨਾਗਪਾਲ ਨੇ ਜੇਬ 'ਚੋਂ ਇੱਕ ਕਾਗਜ਼ ਕੱਢਿਆ ਅਤੇ ਮੇਜ਼ 'ਤੇ ਵਿਛਾ ਦਿੱਤਾ। ਚਿੱਠੀ ਪੜ੍ਹਦੇ ਮੁਨਸ਼ੀ ਦੀਆਂ ਅੱਖਾਂ ਅੱਗੇ ਭੰਬੂ ਤਾਰੇ ਨੱਚਣ ਲੱਗੇ। ਦਰਵੇਸ਼ ਪ੍ਰਧਾਨ ਅਤੇ ਉਹਦੇ ਨਾਲ ਵਾਲਾ ਸੇਠ ਸਾਰੇ ਦੇ ਸਾਰੇ ਮੇਜ਼ ਦੁਆਲੇ ਝੁੱਕ ਗਏ, ਚਿੱਠੀ ਦਾ ਅੱਖਰ ਅੱਖਰ ਪੜ੍ਹਨ ਲਈ। ਛਪੇ ਪੈਡ 'ਤੇ ਲਿਖੀ ਚਿੱਠੀ ਦਹਿਸ਼ਤਗਰਾਂ ਦੀ ਕਿਸੇ ਸੰਸਥਾ ਵੱਲੋਂ ਸੀ। ਸਵੇਰ ਦੇ 7 ਵਜੇ ਤੱਕ 5,000 ਰੁਪਏ ਮੰਗੇ ਗਏ ਸਨ। ਨਾਲ ਹੀ ਲਾਲਾ ਜੀ ਨੂੰ ਰਾਮਲੀਲਾ ਅਤੇ ਰਾਸਲੀਲਾ ਮੁੜ ਸ਼ਹਿਰ 'ਚ ਨਾ ਕਰਾਉਣ ਦੀ ਹਦਾਇਤ ਸੀ। ਹੁਕਮ ਅਦੂਲੀ ਦਾ ਨਤੀਜਾ ਸ਼ਾਮ ਤੱਕ ਬੱਚੇ ਦੀ ਲਾਸ਼ ਘਰ ਪੜਨਾ ਸੀ। ਕਿਸੇ ਸ਼ਰਾਰਤੀ ਬੰਦੇ ਦੀ ਚਾਲ ਹੈ। ਇਸ ਸੰਸਥਾ ਦੇ ਨਾਂ ਦੀ ਕੋਈ ਜਥੇਬੰਦੀ ਆਪਣੇ ਇਲਾਕੇ 'ਚ ਕੰਮ ਨਹੀਂ ਕਰਦੀ। ਚਿੱਠੀ ਨੂੰ 1-2 ਵਾਰ ਮੁੱਢਾ ਪੁੱਠਾ ਸਿੱਧਾ ਕਰਕੇ ਸ਼ੀਸ਼ੇ ਹੇਠਾਂ ਰੱਖਦਿਆਂ ਮੁਨਸ਼ੀ ਨੇ ਉਹਨਾਂ ਦੀ ਢਾਰਸ ਬਣਾਈ। ਜੇ ਇਹੋ ਗੱਲ ਸੀ ਤਾਂ 5,000 ਫੂਕ ਦੇਣਾ ਸੀ। ਇੱਥੇ ਆਉਣ ਦੀ ਕੀ ਲੋੜ ਸੀ? ਦਰਵੇਸ਼ ਮਹਿਸੂਸ ਕਰ ਰਿਹਾ ਸੀ ਕਿ ਚਿੱਠੀ ਇੱਥੇ ਲਿਆ ਕੇ ਨਾਗਪਾਲ ਨੇ ਗਲਤੀ ਕੀਤੀ ਸੀ। 5,000 ਤਾਂ ਕੀ ਲਾਲਾ ਜੀ, ਲਾਲਾ ਜੀ ਲਈ ਤਾਂ 5 ਲੱਖ ਵੀ ਇਕੱਠਾ ਹੋ ਜਾਂਦਾ, ਪਰ ਮਾੜੀ ਕਿਸਮਤ, ਚਿੱਠੀ ਪਤਾ ਨਹੀਂ ਕਿਸ ਖੂੰਜੇ ਲੱਗੀ ਰਹਿ ਗਈ, ਹੁਣ ਮਿਲੀ ਹੈ। ਅੱਖਾਂ ਭਰਦੇ ਨਾਗਪਾਲ ਨੇ ਸਥਿਤੀ ਸਪਸ਼ਟ ਕੀਤੀ। ਘੰਟਾ ਕੁ ਹੋਇਆ ਲਾਲਾ ਜੀ ਦੇ ਮਕਾਨ ਦੇ ਚੁਬਾਰੇ 'ਤੇ ਇੱਕ ਟੋਪੀਆਂ ਵਾਲਾ ਦਿਸਿਆ। ਬੰਟੀ ਦਾ ਬਸਤਾ ਟੋਪੀ ਦੇ ਉੱਤੇ ਪਿਆ, ਪਤਾ ਨਹੀਂ ਕੀ ਭਾਣਾ ਵਰਤੀ ਹੈ। ਮੁਨਸ਼ੀ ਜੀ, ਜਲਦੀ ਕਰੋ, ਟੋਪੀਏ ਥੱਲੇ ਬੰਬ ਬੁੰਬ ਕੁਝ ਵੀ ਹੋ ਸਕਦਾ, ਮਹੱਲਾ ਖਾਲੀ ਕਰਵਾ ਆਏ ਹਾਂ। ਸਮਾਂ ਸੋਚਣ ਦਾ ਨਹੀਂ, ਕੁਝ ਕਰਨ ਦਾ। ਸਾਤੋਂ ਪਹਿਲਾਂ ਹੀ ਗਲਤੀ ਹੋ ਗਈ, ਚਿੱਠੀ ਕਰਕੇ ਪਹਿਲਾਂ ਮਿਲ ਗਈ ਹੁੰਦੀ ਤਾਂ ਇਹ ਨੌਬਤ ਨਾ ਆਉਂਦੀ। ਦਰਸ਼ਨ ਤੋਂ ਵੀ ਹੋਰ ਸਬਰ ਨਹੀਂ ਹੋ ਰਿਹਾ ਸੀ। ਟੋਪੀਏ ਥੱਲੇ ਬੰਬ ਜਾਂ ਲਾਸ਼ ਕਹਾਣੀ ਨਵਾਂ ਮੋੜ ਕੱਟ ਗਈ ਸੀ। ਮੁਨਸ਼ੀ ਨੂੰ ਖਤਰਾ ਖੜਾ ਹੋ ਗਿਆ ਸੀ। ਸੱਚਮੁੱਚ ਇਸੇ ਤਰ੍ਹਾਂ ਹੋਇਆ ਕਿ ਮੁਨਸ਼ੀ ਨੇ ਸਜ਼ਾ ਦਾ ਭਾਗੀਦਾਰ ਬਣਨਾ ਸੀ, ਬਰਖਾਸਤਗੀ ਜਾਂ ਮੁਅਤਲੀ ਵਿੱਚ ਬਿਨਾਂ ਕੁਝ ਵਰਤਦੇ ਸੀ। ਲਾਲਾ ਜੀ ਕੋਈ ਮਾੜੀ ਮੋਟੀ ਸ਼ੈ ਨਹੀਂ, ਬੰਟੀ ਨੂੰ ਕੁਝ ਹੋ ਗਿਆ ਤਾਂ ਅਸੀਂ ਖੂਨ ਦੀਆਂ ਨਦੀਆਂ ਵਹਾ ਦਿਆਂਗੇ। ਦਰਸ਼ਨ ਦਾ ਖੂਨ ਮੇਲ ਲੈ ਰਿਹਾ ਸੀ, ਫੱਫੇ ਤੋਂ ਬਾਹਰ ਸੁੱਟਿਆ ਜਾ ਰਿਹਾ ਸੀ। ਕੁਝ ਸੋਚਣ ਤਾਂ ਦਿਓ, ਕੀ ਕਰੀਏ, ਇਹੋ ਤਾਂ ਸੋਚ ਰਿਹਾ। ਉਹਨਾਂ ਨੂੰ ਸ਼ਾਂਤ ਕਰਨ ਲਈ ਮੁਨਸ਼ੀ ਗਹਿਰੀ ਸੋਚ ਵਿੱਚ ਡੁੱਬੇ ਹੋਣ ਦਾ ਨਾਟਕ ਕਰਨ ਲੱਗਾ। ਤੁਸੀਂ ਇੰਜ ਕਰੋ ਨਾਗਪਾਲ ਜੀ, ਟੈਕਸੀ ਲਿਆਓ, ਭੱਜ ਗਏ। ਇੰਨੇ ਚਿਰ ਮੈਂ ਕੰਟਰੋਲ ਰੂਮ ਨੂੰ ਇਤਲਾਹ ਦਿੰਦਾ, ਬੰਬ ਸਕਾਡ ਲਈ ਵੀ ਚਾਹੀਦਾ, ਫਿਰ ਸਰਦਾਰ ਜੀ ਕੋਲ ਚੱਲਦੇ ਹਾਂ। ਵਜ਼ੀਰਾਂ ਦਾ ਕੀ ਪਤਾ, ਸਾਰਾ ਦਿਨ ਇੱਥੇ ਹੀ ਨਾ ਹਿੱਲਣ, ਰਾਤ ਇੱਥੇ ਹੀ ਰਹਿ ਪੈਣ, ਸਰਦਾਰ ਜੀ ਨੂੰ ਦੱਸਣਾ ਜ਼ਰੂਰੀ ਹੈ। ਪ੍ਰਧਾਨ ਜੀ, ਤੁਸੀਂ ਚੱਲੋ ਨਾਲ। ਇਸ ਤੋਂ ਪਹਿਲਾਂ ਕਿ ਲਾਲਾ ਜੀ ਦਾ ਕੋਈ ਹਮਾਇਤੀ ਕਿਸੇ ਵਜ਼ੀਰ ਦੇ ਕੰਨ 'ਚ ਕੁਝ ਮਾਰੇ, ਉਹਦੀ ਦਬਾ ਦਬਾ ਬਣੇ ਗਲੋਂ ਆਪਣੇ ਗਲੋਂ ਗੁਲਾਮਾਂ ਲਾਇਆ ਉਹਨੇ ਦਬਾ ਦਬ ਆਪਣੇ ਗਲੋਂ ਗੁਲਾਮਾਂ ਲਾਇਆ ਰਿਪੋਰਟ ਦਰਜ ਕੀਤੀ, ਕੰਟਰੋਲ ਰੂਮ ਨੂੰ ਹੁਲੀਆ ਦੱਸਿਆ ਅਤੇ ਰਿਪੋਰਟ ਦੀਆਂ ਨਕਲਾਂ ਉੱਚ ਅਧਿਕਾਰੀਆਂ ਨੂੰ ਭੇਜ ਕੇ ਆਪਣੀ ਡਿਊਟੀ ਪੂਰੀ ਕੀਤੀ। SHO ਜਾਣੇ, ਕੰਟਰੋਲ ਰੂਮ ਜਾਣੇ ਜਾਂ ਉੱਚ ਅਧਿਕਾਰੀ, ਉਹਨੂੰ ਕੀ? ਅੰਗ ਤੀਸਰਾ। ਸੂਰਜ ਢਲਣ ਤੋਂ ਪਹਿਲੇ ਬੰਟੀ ਦੇ ਅਗਵਾ ਹੋਣ ਦੀ ਖਬਰ ਸਾਰੇ ਸ਼ਹਿਰ 'ਚ ਫੈਲ ਗਈ। ਜਿਸ ਜਿਸ ਨੂੰ ਵੀ ਪਤਾ ਲੱਗਦਾ ਗਿਆ ਉਹ ਹੱਥਲਾ ਕੰਮ ਛੱਡ ਕੇ ਲਾਲਾ ਜੀ ਵੱਲ ਦੌੜ ਪਿਆ। ਸ਼ਹਿਰ ਦੇ ਲਗਭਗ ਹਰ ਬੰਦੇ ਸਿਰ ਲਾਲਾ ਜੀ ਦਾ ਅਹਿਸਾਨ ਸੀ। ਲਾਲਾ ਜੀ ਨੂੰ ਪਹਿਲੀ ਵਾਰ ਭੀੜ ਪਈ ਸੀ। ਹਰ ਕੋਈ ਸੋਚਦਾ ਸੀ ਜੇ ਉਹ ਬੰਟੀ ਨੂੰ ਲੱਭਣ 'ਚ ਲਾਲਾ ਜੀ ਦੀ ਮਦਦ ਕਰ ਸਕੇ ਇਹ ਉਹਦੀ ਖੁਸ਼ਕਿਸਮਤੀ ਹੋਏਗੀ।
खोज बंटी दे स्कूल तो शुरू हुई। कुछ महीने पहला अखबारों च छपी खबर उन्होंने सामने सी। गर्मियों दी छुट्टियां शुरू होने वाले दिन एक बच्चा क्लासरूम च सुत्ता रह गया। मापियां ते स्कूल वालियां ने शहर का कोना कोना तां छान मारिया पर पीढ़ी हेठ सोटा ना मारिया। छुट्टियां पिछों जदों स्कूल खुला तां बच्चे का पिंजर ही हथ लगा। पहलां प्रिंसीपल ते चपरासी तो बिना किसी नूं पता नहीं सी। स्कूल का एक एक कमरा खोलिया गया। एक एक कुर्सी ते बेंच की पड़ताल हुई। लैटरिन कैंटीन पानी वाली टैंकी ते साइकल स्टैंड स्कूल का चप्पा चप्पा छाण दिया आंढ गुआंढ के दुकानदारों नूं पता लग गया। झट वह भी खोज विच शामिल हो गए। स्कूलों निकल के पार्कां च गए। आखिर बच्चा है कोई वसा नहीं किसी पार्क च झूठदा झूठदा घर मुड़ना भुल गया हो। उतों सिनमे तो स्टेशन बस अड्डा टोबे तला गंदा नाला सीवरेज के मेन होल आखिर च गली गली ते घर घर बिना किसी के आखे भाग मुनादी वाले ने अपना भूपना ते साइकल चुकया ते गली गली महल महल बंटी के गुम होने की सूचना देन लगा। एडे वे शहर च कला भाग गेड़ा किवें देगा। साधु ने भी रिक्शा मंगवा ली। अपना लाउड स्पीकर फिट किया ते शहर दियां बाहरलियां बस्तियां वल निकल गया। लाला जी नूं शहर दा बच्चा बच्चा जानदा सी। जिस घर च भी पुछ पड़ताल लई जांदे उसे घर दा कोई ना कोई मैंबर उन्हां दे नाल हो लैंदा। अधी रात तक उन्हां दे काफले की गिणती 100 तक अपड़ गई। काफले विच जे कई करोड़पति शामिल सन तां सफाई वर्कर भी कुष्ठ आश्रम दा चौधरी भी ते सांसियां दा नंबरदार भी ट्रकां वाले भी ते रिक्शे वाले भी सेवा समिति वाले भी ते महावीर दल वाले भी मिस्त्री ते मालक भी। युवा संघ दे प्रधान राम स्वरूप नूं इह गल पसंद नहीं सी आई। इन्ने लोगों नूं लाला जी दे पिछे पिछे फिरन दी की लोड़ है। इन्नरा दिखावा है इहदा लाला जी नूं की फायदा है। हर कोई दूजे नूं कूणी मार के लाला जी अगे जा खड़ाउंदा दूसरा धक्का मार के उह तों अगे हो जांदा है। कुछ करना ही है तां तनो मनो ते ढंग नाल करो। तुरदे तुरदे राम स्वरूप ने साथी वर्करां नूं सलाह ली। लाला जी तो इजाजत लैके वह गीता भवन च जा बैठे। राम स्वरूप ने वर्करां नूं कई टोलियां च वंडिया। कोई टोली रामपुरे वल जाए कोई धूरी वल। उन्हां लई गड्डी ठीक रहेगी। बसां तां 7 वजे बंद हो जांदियां हन। बाकी टैक्सियां लैके भदौड़ रायकोट सेखा ठीकरीवाल ते मानसा वल कूच करन। किसी के पिछे लग के बच्चा बस जां गड्डी चढ़ सकदा है। पिछों कला रह के किसी बस अड्डे जां स्टेशन ते बैठा विलक रहा होना है। पुराने समय तां रहे नहीं जदों अगला लोड़वंदां दी नाले सेवा करे नाले सही सलामत घर पहुँचाए। अजकल तां भला करन वाले नूं भी 100 स्यापे पै सकदे ने। ना चाहुंदे होए भी भले मानस बंदियां नूं पिट भुआनी पैंदी है। कालका मेल दा वक्त हो गया सी। दो टोलियां स्टेशन वल तुर पईआं। बाकियां लई कारां दा इंतजाम करन लई थां थां फोन खड़काए गए। राम स्वरूप ने सब नूं सख्त हदायतां दित्तियां। चंगी माड़ी जो भी खबर मिले तुरंत लाला जी नूं सूचित किया जाए। मीटिंग तो पिछों लाला जी दे घर बैठेगा ते उत्थों काम चलाएगा। सारी रात ना लाला जी दे काफले नूं कोई सफलता मिली ना ही युवा संघ नूं। औरतां दा टोला भी हंभ के घर जा बैठा। लाला जी लोगों नूं घरों घर ही जाके आराम करन लई कई बार बेनती कर चुके सन। किसी ने एक ना सुनी। सारे धरना मारन वालियां वांग ढीठ बन के बैठे रहे। बैठक तो उन्होंने लोगों नाल ही भर गई सी जिहड़े सारी रात लाला जी नाल फिरदे रहे। नवे आने वाले ज लांघे विच ही बैठ जाते ज विहड़े च जा बैठते। औरत अंदर सवाद च बैठी कांता दुआले जुड़ गई। हमदर्दां लई थां बनाउंदे बनाउंदे लाला जी बैठक की कंध नाल जा लगे सन। पौ फुटन तक कोई चंगी खबर नहीं सी मिली। खोज लई निकलिया कोई नौजवान जदों बैठक च पैर धरदा तां लाला जी दियां अखां अजीब जी आस नाल चमक उठदियां। उन्हां नूं लगदा हुणे कोई बंटी दे लभण दी खबर सुनाएगा। पर जदों आउण वाला गर्दन सुट के बैठ जांदा तां लाला जी एक लंबा हौका भरदे ते मुड़कां वल ढासना ला के अगले बंदे दा इंतजार आरंभ दिंदे। कदे कदे निगाहां दरवाजे तो हट के सामने कानस ते पईआं फोटोआं ते टिक जांदियां। कानस दे विचकार बंटी दे बाप बलदेव दी फोटो सी। उहदी फोटो दुआले लटकाया गोटे का हार दसदा सी कि इस दुनिया तो कूच कर चुका सी। उस फोटो के दोई पासी बंटी दियां फोटोआं सन। किसी फोटो चो लाला जी के मोढ़े चढ़िया सी
ਕਿਸੇ ਚੁੰਗਲ ਫੜੀ ਸਕੂਲ ਜਾ ਰਿਹਾ ਸੀ, ਕਿਸੇ ਚ ਇਕਾਗਰ ਮਨ ਨਾਲ ਰਮਾਇਣ ਸੁਣ ਰਿਹਾ ਸੀ। ਲਾਲਾ ਜੀ ਪੂਰਾ ਯਤਨ ਕਰ ਰਹੇ ਸਨ ਕਿ ਉਹਨਾਂ ਦੀਆਂ ਅੱਖਾਂ ਖੁੱਲੀਆਂ ਰਹਿਣ, ਪਰ ਉਹ ਬਾਰ ਬਾਰ ਮਿਚ ਰਹੀਆਂ ਸਨ। ਚਾਰੇ ਪਾਸੇ ਮੌਤ ਵਰਗਾ ਸਨਾਟਾ ਸੀ। ਲਾਲਾ ਜੀ ਨੂੰ ਅੰਤਰ ਧਿਆਨ ਹੁੰਦਾ ਵੇਖ ਕੇ ਲੋਕ ਸਾਹ ਵੀ ਰੋਕਣ ਦੀ ਕੋਸ਼ਿਸ਼ ਕਰਦੇ। ਗਿਆਨੀ ਧਿਆਨੀ ਬੰਦਾ ਹੈ, ਕੀ ਪਤਾ ਉੱਪਰਲੇ ਨਾਲ ਹੀ ਲਿਵ ਲੱਗੀ ਹੋਵੇ, ਕੋਈ ਰੱਬੀ ਹੁਕਮ ਹੋ ਜਾਏ, ਕੋਈ ਦੇਵੀ ਦੇਵਤਾ ਕਿਸੇ ਭੁੱਲ ਚੁੱਕ ਦੀ ਯਾਦ ਦਿਵਾ ਦੇਵੇ, ਬੰਟੀ ਦੇ ਲੁਕਾਉਣ ਵਾਲੀ ਜਗ੍ਹਾ ਦੇ ਦਰਸ਼ਨ ਹੋ ਜਾਣ। ਸ਼ਰਧਾਲੂ ਕੁੱਝ ਹੋਰ ਸੋਚ ਰਹੇ ਸਨ, ਲਾਲਾ ਜੀ ਕੁੱਝ ਹੋਰ। ਲਾਲਾ ਜੀ ਨੂੰ ਤਾਂ ਆਪਣੀ 40 ਸਾਲਾਂ ਨਿਸ਼ਕਾਮ ਲੋਕ ਸੇਵਾ ਤੇ ਪ੍ਰਭੂ ਭਗਤੀ ਤੇ ਸ਼ੱਕ ਹੋ ਰਿਹਾ ਸੀ। ਉਹਨਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਉਹ ਰੱਬੀ ਸ਼ਕਤੀ ਦਾ ਪ੍ਰਚਾਰ ਕਰ ਲੋਕਾਂ ਨੂੰ ਕਰਾਏ ਤਾਂ ਪਾ ਰਿਹਾ ਸੀ। ਰੱਬ ਨਾਂ ਦੀ ਕੋਈ ਚੀਜ਼ ਹੁੰਦੀ ਤਾਂ ਲਾਲਾ ਜੀ ਦੇ ਗਿਣ ਗਿਣ ਬਦਲੇ ਨਾ ਲੈਂਦੀ। ਪਿਛਲੇ ਜਨਮਾਂ 'ਚ ਆਖਰ ਉਹ ਤੋਂ ਕਿਹੜਾ ਅਜਿਹਾ ਮਹਾਰਿਸ਼ੀ ਮਾਰਿਆ ਗਿਆ ਸੀ ਜਿਹਦੀ ਸਜ਼ਾ 60 ਸਾਲ ਲਈ ਨਰਕ ਭੋਗ ਕੇ ਵੀ ਪੂਰੀ ਨਹੀਂ ਸੀ ਹੋ ਰਹੀ। ਬੱਚੇ ਤਾਂ ਭਗਵਾਨ ਦਾ ਰੂਪ ਮੰਨੇ ਗਏ ਹਨ, ਉਹਨਾਂ ਪਾਪੀਆਂ ਨੂੰ ਸਜ਼ਾ ਕਿਉਂ ਨਹੀਂ ਦੇ ਰਿਹਾ ਜਿਨ੍ਹਾਂ ਨੇ ਵਿਧਵਾ ਮਾਂ ਦਾ ਇੱਕੋ ਇੱਕ ਪੁੱਤ ਉਹਦੀ ਛਾਤੀ ਨਾਲੋਂ ਧੂ ਲਿਆ। ਅਸ਼ਾਂਤ ਮਨ ਨਾਲ ਲਾਲਾ ਜੀ ਆਪਣੀ ਜ਼ਿੰਦਗੀ ਦੇ 60 ਸਾਲਾ ਇਤਿਹਾਸ ਨੂੰ ਘੋਕ ਰਹੇ ਸਨ। ਉਹਨਾਂ ਨੂੰ ਅਜਿਹਾ ਇੱਕ ਵੀ ਪਲ ਯਾਦ ਨਹੀਂ ਸੀ ਆ ਰਿਹਾ ਜਦੋਂ ਖੁੱਲ੍ਹ ਕੇ ਹੱਸੇ ਹੋਣ, ਰੱਜ ਦੀ ਬੇਫਿਕਰੀ ਦੀ ਨੀਂਦ ਸੁੱਤੇ ਹੋਣ, ਜਾਂ ਖੁਸ਼ੀਆਂ ਨੇ ਕਦੇ ਉਹਨਾਂ ਦੇ ਵਿਹੜੇ ਵੱਲ ਮੂੰਹ ਕੀਤਾ ਹੋਵੇ। ਇਹ ਸੁਪਨਾ ਹੈ ਜਾਂ ਸੱਚ, ਇਹ ਤਾਂ ਲਾਲਾ ਜੀ ਨੂੰ ਚੰਗੀ ਤਰ੍ਹਾਂ ਯਾਦ ਨਹੀਂ। ਬਾਈ ਦੀ ਸ਼ਕਲ ਦੇ ਕੁਝ ਕੁਝ ਝੋਲੇ ਜਿਹੇ ਯਾਦ ਹਨ, ਘੋਣ ਮੋਣ ਸਿਰ ਵਾਲਾ 8 ਸਾਲਾਂ ਦਾ ਦਿਆਲਾ ਗਲੀ 'ਚ ਰੀਠੇ ਖੇਡ ਰਿਹਾ, ਚਿੱਟੇ ਕੁੜਤੇ, ਡੱਬੀਦਾਰ ਲੂੰਗੀ ਤੇ ਤੂਤੀਆ ਪਗੜੀ ਵਾਲਾ ਉਹਦਾ ਉੱਚਾ ਲੰਬਾ ਬਾਈ ਬਾਹਰੋਂ ਕਿਸੇ ਰਿਸ਼ਤੇਦਾਰੀ 'ਚ ਆ ਰਿਹਾ। ਖੰਡ ਦੀਆਂ ਗੋਲੀਆਂ ਨਾਲ ਉਹਦੀ ਜੇਬ ਭਰੀ ਹੋਈ ਹੈ। ਦੋ ਦੋ ਚਾਰ ਚਾਰ ਗੋਲੀਆਂ ਦਿਆਲੇ ਦੇ ਸਾਥੀਆਂ ਨੂੰ ਵੰਡਦਾ ਵੰਡਦਾ ਉਹ ਦਿਆਲੇ ਕੋਲ ਪੁੱਜ ਕੇ ਹੁਣ ਗੋਦੀ ਚੁੱਕ ਰਿਹਾ। ਦਿਆਲੀ ਦੀ ਜੇਬ ਗੋਲੀਆਂ ਨਾਲ ਭਰ ਰਿਹਾ, ਪਿਆਰ ਦਾ ਪੁਚਕਾਰ ਦਾ ਉਹਨੂੰ ਘਰ ਵੱਲ ਲੈ ਤੁਰਦਾ ਹੈ। ਗੋਦੀ ਚੜਿਆ ਦਿਆਲਾ ਮਾਊਂਟ ਐਵਰੈਸਟ ਤੇ ਚੜਿਆ ਮਹਿਸੂਸ ਕਰ ਰਿਹਾ। ਬਾਈ ਦੀ ਇਸ ਤਸਵੀਰ ਦਾ ਦੂਜਾ ਪਾਸਾ ਉਹਨੂੰ ਚੰਗੀ ਤਰ੍ਹਾਂ ਯਾਦ ਹੈ। ਗਲੀ 'ਚ ਬੈਠਾ ਉਹ 12 ਗੀਟੀ ਖੇਡ ਰਿਹਾ, ਛੋਟੀ ਭੈਣ ਸ਼ਕੁੰਤਲਾ ਦਰਾਂ 'ਚ ਬੈਠੀ ਰੋਟੀ ਖਾ ਰਹੀ ਹੈ। ਇੱਕਦਮ ਉਹਨਾਂ ਦੇ ਘਰੋਂ ਚੀਕਾਂ ਸੁਣਾਈ ਦਿੰਦੀਆਂ। ਦਿਆਲਾ ਰੋਣ ਹਾਕਾ ਹੋਇਆ ਘਰ ਵੱਲ ਦੌੜ ਰਿਹਾ। ਉਹਨਾਂ ਦਾ ਬਾਈ ਵਿਹੜੇ 'ਚ ਭੁੰਜੇ ਪਿਆ, ਮਾਂ ਬਾਹੋ ਧਾਈ ਪਿੱਟੀ ਜਾ ਰਹੀ ਹੈ। ਉਹਨੇ ਬਾਹਾਂ ਨਾਲ ਚੂੜੀਆਂ ਤੋੜ ਲਈਆਂ ਹਨ, ਵਾਲ ਖਿਲ ਬਿਖਰੇ ਪਏ ਹਨ, ਅੱਖਾਂ 'ਚ ਪਾਇਆ ਸੁਰਮਾ ਹੰਝੂਆਂ ਨਾਲ ਵਹਿ ਗਿਆ, ਗੋਰਾ ਮੂੰਹ ਕਾਲਖ ਨਾਲ ਲਿਪਿਆ ਗਿਆ। ਮਾਂ ਵਿੱਚ ਭੂਤਾਂ ਵਰਗੀ ਤਾਕਤ ਆ ਗਈ ਹੈ, ਉਹ ਕਈ ਕਈ ਗੁਆਂਢਣਾਂ ਦੇ ਵੀ ਵਸ 'ਚ ਨਹੀਂ ਆ ਰਹੀ। ਬਾਈ ਨਾਲ ਚੰਬੜੀ ਹੋਈ ਹੈ, ਇੱਕ ਅੱਧ ਵਾਰ ਜੇ ਪਿੱਛੇ ਹਟਦੀ ਹੈ, ਦੂਜੀ ਵਾਰ ਦੂਣੀ ਤਾਕਤ ਨਾਲ ਜੱਫਾ ਪਾਉਂਦੀ ਹੈ। ਡਰਿਆ ਸਹਿਮਿਆ ਦਿਆਲਾ ਮਾਂ ਕੋਲ ਖੜਾ, ਦਿਆਲੇ ਨੂੰ ਹਿੱਕ ਨਾਲ ਲਾ ਕੇ ਉਹ ਫਿਰ ਤਾਹਾਂ ਮਾਰਦੀ ਹੈ। ਦਿਆਲੇ ਨੂੰ ਦੇਖ ਕੇ ਬਾਕੀ ਔਰਤਾਂ ਵੀ ਚੀਕਾਂ ਮਾਰਨ ਲੱਗਦੀਆਂ ਹਨ। ਦਿਆਲੇ ਨੂੰ ਬਾਈ ਦਾ ਢੱਕਿਆ ਮੂੰਹ ਇੱਕ ਵਾਰ ਨੰਗਾ ਕਰਕੇ ਦਿਖਾਇਆ ਜਾਂਦਾ, ਅੱਖਾਂ ਬੰਦ, ਚਿਹਰਾ ਸ਼ਾਂਤ, ਜਿਵੇਂ ਹੁਣੇ ਉੱਠ ਕੇ ਦਿਆਲੇ ਨੂੰ ਗੋਦ ਲਏਗਾ। ਇੱਕ ਗੁਆਂਢੀ ਬਾਈ ਦਾ ਮੂੰਹ ਢੱਕਦਾ ਹੈ, ਇੱਕ ਹੋਰ ਦਿਆਲੇ ਨੂੰ ਚੁੱਕ ਕੇ ਬਾਹਰ ਲੈ ਜਾਂਦਾ ਹੈ। ਸਭ ਆਖਦੇ ਹਨ ਕਿ ਉਸਦਾ ਬਾਈ ਮਰ ਗਿਆ। ਮਰ ਗਿਆ ਤਾਂ ਕੀ ਹੋ ਗਿਆ, ਉਹਨੂੰ ਸਮਝ ਨਹੀਂ ਆ ਰਹੀ। ਮਰ ਗਿਆ ਦਾ ਕੀ ਮਤਲਬ ਹੁੰਦਾ ਹੈ? ਇਹਦਾ ਮਤਲਬ ਉਹਨੂੰ ਬਾਅਦ ਵਿੱਚ ਸਮਝ ਆਇਆ ਸੀ, ਇਹਦੇ ਇੱਕ ਨਹੀਂ ਹਜ਼ਾਰਾਂ ਅਰਥ ਹਨ। ਮਰਨ ਵਾਲੇ ਦੇ ਹਰ ਸੰਬੰਧੀ ਲਈ ਇਸਦਾ ਅਰਥ ਵੱਖਰਾ ਹੁੰਦਾ ਹੈ। ਜਵਾਨ ਪਤਨੀ ਲਈ ਇਹਦਾ ਅਰਥ ਹੈ ਖਾਹਿਸ਼ਾਂ ਤੇ ਉਮੰਗਾਂ ਦਾ ਕਤਲ ਹੋਣਾ। ਪੈਰੀਂ ਪੰਜੇਬਾਂ, ਹੱਥੀਂ ਚੂੜੀਆਂ, ਕੰਨਾਂ ਦੇ ਝੁਮਕਿਆਂ ਦੇ ਮਧੁਰ ਸੰਗੀਤ ਦਾ ਗਲਾ ਘੁੱਟਿਆ ਜਾਣਾ, ਰੰਗੀਨ ਤੇ ਲਿਸ਼ਕਦੇ ਕੱਪੜਿਆਂ ਦੇ ਸਿਰ 'ਚ ਸੰਧੂਰ ਦੀ ਲਾਲੀ ਦਾ ਮਿਟ ਜਾਣਾ ਤੇ ਸਫੈਦ ਕੱਪੜਿਆਂ 'ਚ ਕੈਦ ਹੋਣਾ, ਆਂਢ ਗੁਆਂਢ ਦੇ ਸ਼ਰਾਰਤੀ ਬੰਦਿਆਂ ਦੀਆਂ ਅੱਖਾਂ ਤੋਂ ਬਚਣਾ, ਨਜ਼ਦੀਕੀ ਰਿਸ਼ਤੇ 'ਚ ਲੱਗਦੇ ਬਾਪਾਂ, ਭਰਾਵਾਂ, ਪੁੱਤਾਂ ਵਰਗੇ ਮਰਦਾਂ ਤੋਂ ਵੀ ਅੱਖ ਚੁਰਾਉਣਾ, ਤਿੱਥਾਂ ਤਿਉਹਾਰਾਂ ਤੇ ਵਿਆਹ ਸ਼ਾਦੀਆਂ ਤੇ ਲੋਕਾਂ ਦੇ ਮੱਥੇ ਲੱਗਣੋਂ ਗੁਰੇਜ਼ ਕਰਨਾ, ਦੀਵਾਲੀ ਨੂੰ ਹਨੇਰੇ 'ਚ ਬੈਠ ਕੇ ਸਿਸਕੀਆਂ ਭਰਨਾ, ਕਰਵਾ ਚੌਥ ਨੂੰ ਭੁੱਖਣ ਭਾਣੀ ਰਹਿ ਕੇ ਵਰਤਣ ਨਾ ਖਵਾਉਣਾ, ਹਰ ਪਲ ਤੁਰ ਗਏ ਮਾਹੀ ਨੂੰ ਯਾਦ ਕਰਨਾ ਤੇ ਵੱਧ ਰਹੀ ਕਬੀਲਦਾਰੀ ਨੂੰ ਦੇਖ ਦੇਖ ਤਿਲ ਤਿਲ ਚੂਰਨਾ, ਚੁੱਲ੍ਹਾ ਮਗਦਾ ਰੱਖਣ ਲਈ ਲੋਕਾਂ ਦੀਆਂ ਦਰੀਆਂ ਬੁਣਨਾ, ਸੂਤ ਕੱਤਣਾ, ਬੋਹੇ ਬੂਟੀਆਂ ਬਣਾਉਣਾ, ਨਾਲੇ ਬੁਣਨੇ ਤੇ ਫੁਲਕਾਰੀਆਂ ਕੱਢਣਾ। ਮਰਨ ਦੇ ਅਰਥ ਉਹਦੀ ਮਾਂ ਨੇ ਆਪਣੇ ਪਿੰਡੇ ਤੇ ਹੰਢਾਏ ਸਨ। ਦਿਆਲੇ ਵਰਗੇ 8 ਸਾਲਾਂ ਦੇ ਪੁੱਤ ਲਈ ਮਰ ਗਏ ਦੇ ਅਰਥ ਹੁੰਦੇ ਹਨ ਉਸੇ ਦਿਨ ਤੋਂ ਗੰਭੀਰ ਹੋ ਜਾਣਾ, ਸਾਦਾ ਖਾਣਾ, ਸਾਦਾ ਪਹਿਨਣਾ, ਸਾਥੀਆਂ ਤੋਂ ਕੁੱਟ ਖਾ ਕੇ ਵੀ ਗੁੱਸਾ ਪੀ ਜਾਣਾ, ਖੇਡਣਾ ਘੱਟ, ਪੜ੍ਹਨਾ ਬਹੁਤਾ, ਘਰ ਆ ਕੇ ਮਾਂ ਨਾਲ ਕੰਮ ਕਰਾਉਣਾ, ਵਿਹਲੇ ਸਮੇਂ ਦੁਕਾਨ ਤੇ ਨੌਕਰੀ ਕਰਨੀ, ਭੈਣ ਦੇ ਵਿਆਹ ਦਾ ਫਿਕਰ ਰੱਖਣਾ, ਬਾਪ ਦੇ ਸਿਰੋਂ ਉੱਠ ਜਾਣ ਦੇ ਇਹ ਅਰਥ ਕੱਢੇ ਸਨ ਲਾਲਾ ਜੀ ਨੇ। ਬਿਨਾਂ ਮਰਦ ਵਾਲੇ ਘਰਾਂ ਦੀਆਂ ਧੀਆਂ ਨੂੰ ਘਰ ਦੀ ਚਾਰ ਦੀਵਾਰੀ ਅੰਦਰ ਕੈਦ ਰਹਿਣਾ ਹੁੰਦਾ ਹੈ, ਗਲੀ 'ਚ ਕੂੜਾ ਸੁੱਟਣ ਤੋਂ ਪਹਿਲਾਂ ਵੀ 20-20 ਵਾਰ ਇੱਧਰ ਉੱਧਰ ਦੇਖਣਾ ਹੁੰਦਾ ਹੈ, ਕਿਸੇ ਭੈੜੀ ਅੱਖ ਦਾ ਸਾਹਮਣਾ ਤਾਂ ਨਹੀਂ ਕਰਨਾ ਪੈ ਰਿਹਾ, ਸਹੇਲੀਆਂ ਨਾਲ ਹੱਸਣਾ, ਖੇਡਣਾ, ਤੀਆਂ 'ਚ ਜਾ ਕੇ
ਚਾਂਬੜੇ ਪਾਉਣਾ ਉਹਨਾਂ ਲਈ ਵਰਜਿਤ ਹੁੰਦਾ ਹੈ। ਛੋਟੀ ਦੀ ਛੋਟੀ ਉਮਰੇ ਇੱਜ਼ਤ ਲੈ ਕੇ ਬੁੱਢੇ ਠੇਰੇ ਲੜ ਲੱਗਣਾ ਉਹਦਾ ਨਸੀਬ ਹੁੰਦਾ ਹੈ। ਲੰਗੜੇ ਫੌਜੀ ਨੂੰ ਵਿਆਹੀ ਸ਼ਕੁੰਤਲਾ ਉਸੇ ਘਰੋਪੀ ਦਾ ਸੰਤਾਪ ਭੋਗ ਰਹੀ ਹੈ। ਗੁਰੂ ਦੇਵ ਥੋੜ੍ਹੀ ਜਿਹੀ ਚਾਹ ਲਓ। ਜ਼ਿੰਦਗੀ ਦਾ ਪਹਿਲਾ ਕਾਂਡ ਸਮਾਪਤ ਕਰਕੇ ਲਾਲਾ ਜੀ ਨੇ ਜਿਉਂ ਹੀ ਅੱਖਾਂ ਖੋਲੀਆਂ ਰਾਮ ਸਰੂਪ ਨੇ ਝੱਟ ਚਾਹ ਵਾਲਾ ਗਲਾਸ ਅੱਗੇ ਕਰਤਾ। ਨਹੀਂ, ਮਨ ਨਹੀਂ ਕਰ ਰਿਹਾ। ਅਸਲ 'ਚ ਅਤੀਤ 'ਚ ਗੁਆਚੇ ਲਾਲਾ ਜੀ ਦਾ ਵਰਤਮਾਨ 'ਚ ਮੁੜਨ ਨੂੰ ਦਿਲ ਨਹੀਂ ਸੀ ਕਰਦਾ। ਥੋੜ੍ਹੀ ਜਿਹੀ ਤਾਂ ਜ਼ਰੂਰ ਲਓ। ਕਾਂਤਾ ਭੈਣ ਜੀ ਨੇ ਕੱਲ੍ਹ ਦਾ ਪਾਣੀ ਤੱਕ ਨਹੀਂ ਪਰਸਿਆ। ਜੇ ਤੁਸੀਂ ਵੀ ਹੌਸਲਾ ਢਾ ਗਏ ਤਾਂ ਸਾਡਾ ਕੀ ਬਣੇਗਾ। ਯੁਵਾ ਸੰਘ ਦਾ ਸਕੱਤਰ ਦਰਸ਼ਨ ਵੀ ਲਾਲਾ ਜੀ 'ਤੇ ਚਾਹ ਪੀਣ ਲਈ ਜ਼ੋਰ ਪਾ ਰਿਹਾ ਸੀ। ਲਾਲਾ ਜੀ ਦੀਆਂ ਉਦਾਸ ਅੱਖਾਂ ਬੈਠਕ ਦਾ ਜਾਇਜ਼ਾ ਲੈਣ ਲੱਗੀਆਂ। ਕਿਸੇ ਟਾਵੇਂ ਟੱਲੇ ਦੇ ਹੱਥ ਵਿੱਚ ਚਾਹ ਵਾਲਾ ਗਲਾਸ ਫੜਿਆ ਹੋਇਆ ਸੀ। ਅੱਧਿਆਂ ਨਾਲੋਂ ਵੱਧ ਅਜਿਹੇ ਬੰਦੇ ਸਨ ਜਿਹੜੇ ਭੁੱਖੇ ਅਤੇ ਹਾਏ ਕੱਲ੍ਹ ਦੇ ਹੀ ਲਾਲਾ ਜੀ ਨਾਲ ਘੁੰਮ ਰਹੇ ਸਨ। ਲਾਲਾ ਜੀ ਤਾਂ ਵਰਤ ਰੱਖਣ ਦੇ ਆਦੀ ਸਨ। ਮਹੀਨੇ 'ਚ 20 ਦਿਨ ਵਰਤ ਰੱਖਦੇ ਸਨ। ਇੱਕ ਦਿਨ ਨਹੀਂ ਖਾਣ ਪੀਣਗੇ ਕੋਈ ਫਰਕ ਨਹੀਂ ਪੈਣ ਲੱਗਾ। ਬਾਕੀਆਂ ਦਾ ਹਾਲ ਬੁਰਾ ਹੋ ਸਕਦਾ ਹੈ। ਕੱਪੜੇ ਵਾਲਾ ਅੰਮ੍ਰਿਤ, ਲੋਹੇ ਵਾਲਾ ਰਾਮਗੜੀਆ, ਸੇਵਾ ਸੰਮਤੀ ਵਾਲਾ ਮਾਸਟਰ ਤਾਂ ਘੰਟੇ 'ਚ 3-3 ਵਾਰ ਚਾਹ ਪੀਂਦੇ ਆ। ਕੈਂਪਾਂ ਵਿੱਚ ਲਾਲਾ ਜੀ ਉਹਨਾਂ ਨੂੰ ਤਾੜਦੇ ਵੀ ਰਹਿੰਦੇ ਆ। ਜਦੋਂ ਦੇਖੋ ਚਾਹ ਸੜਾਕਦੇ ਦੇ ਸੜਾਕਦੇ। ਜੇ ਲਾਲਾ ਜੀ ਭੁੱਖੇ ਬੈਠੇ ਰਹੇ ਤਾਂ ਉਹਨਾਂ ਨੇ ਵੀ ਕੁਝ ਨਹੀਂ ਖਾਣਾ। ਇਹ ਸਭ ਸੋਚ ਵਿਚਾਰ ਕੇ ਲਾਲਾ ਜੀ ਨੇ ਚਾਹ ਵਾਲਾ ਗਲਾਸ ਫੜ ਲਿਆ। ਬੰਟੀ ਦੀ ਗੈਰ ਹਾਜ਼ਰੀ 'ਚ ਭਰਿਆ ਚਾਹ ਦਾ ਘੁੱਟ ਲਾਲਾ ਜੀ ਨੂੰ ਜ਼ਹਿਰ ਵਰਗਾ ਲੱਗਾ। ਉਹ ਮਾਸੂਮ ਪਤਾ ਨਹੀਂ ਕਿਸ ਹਾਲਤ 'ਚ ਹੋਏਗਾ। ਸੁੱਤਾ ਵੀ ਹੋਏਗਾ ਜਾਂ ਜਾਗਦਾ ਹੀ ਰਿਹਾ ਹੋਏਗਾ। ਬਿਨਾਂ ਕਹਾਣੀ ਸੁਣੇ ਤਾਂ ਉਹ ਸੌਂ ਹੀ ਨਹੀਂ ਸਕਦਾ। ਜਿੰਨਾ ਚਿਰ ਸਿਰ ਵਿੱਚ ਉਂਗਲਾਂ ਨਾਲ ਮਾਲਿਸ਼ ਨਾ ਕਰੋ ਉਹਨੂੰ ਨੀਂਦ ਨਹੀਂ ਆਉਂਦੀ। ਕਾਂਤਾ ਦੀ ਗੋਦ 'ਚ ਬੈਠੇ ਬਿਨਾਂ ਉਹ ਇੱਕ ਬੁਰਕੀ ਵੀ ਅੰਦਰ ਨਹੀਂ ਕਰਦਾ। ਬੰਟੀ ਇੱਕ ਪਲ ਲਈ ਵੀ ਅੱਖ ਨਹੀਂ ਝਪਕ ਸਕਿਆ ਹੋਣਾ। ਚੀਕਦਾ ਹੀ ਰਿਹਾ ਹੋਣਾ, ਗਲਾ ਬਹਿ ਗਿਆ ਹੋਣਾ ਰੋ ਰੋ ਕੇ। ਕਿਸੇ ਨੇ ਪਾਣੀ ਦੀ ਘੁੱਟ ਵੀ ਨਹੀਂ ਦਿੱਤੀ ਹੋਣੀ। ਲਾਲਾ ਜੀ ਦੇ ਹੱਥ 'ਚ ਫੜਿਆ ਗਲਾਸ ਦੇਖ ਦੇਖ ਕੇ ਸਭ ਨੇ ਗਲਾਸ ਫੜ ਲਏ। ਗੁਆਂਢੀਆਂ ਨੇ ਚਾਹ ਤਾਂ ਕਈ ਵਾਰ ਬਣਾ ਲਿਆਂਦੀ ਪਰ ਕਿਸੇ ਨੇ ਵੀ ਮੂੰਹ ਨਹੀਂ ਸੀ ਲਾਈ। ਠੰਡੀ ਹੋ ਕੇ ਖਰਾਬ ਹੁੰਦੀ ਰਹੀ। ਧਰਮਪਾਲ ਨੇ ਇਸ ਵਾਰ ਚਾਹ ਥੋੜ੍ਹੀ ਲਿਆਂਦੀ ਸੀ। ਕੁਝ ਗਲਾਸਾਂ 'ਚ ਪੈਣ ਨਾਲ ਹੀ ਮੁੱਕ ਗਈ। ਚਾਹ ਵਰਤਦੀ ਵੇਖ ਕੇ ਕਈ ਗੁਆਂਢੀ ਘਰਾਂ ਨੂੰ ਹੋਰ ਚਾਹ ਲੈਣ ਲਈ ਦੌੜ ਪਏ। ਚਾਹ ਦੀਆਂ ਚੁਸਕੀਆਂ ਲਾਲਾ ਜੀ ਦੇ ਸੀਨੇ 'ਚ ਤੀਰ ਵਾਂਗ ਚੁੱਭ ਰਹੀਆਂ ਸਨ। ਉਹ ਚਾਹੁੰਦੇ ਸਨ ਉਹਨਾਂ ਦੇ ਕੰਨ ਬੋਲੇ ਹੋ ਜਾਣ। ਇਹ ਸੰਭਵ ਨਹੀਂ ਸੀ। ਉਹਨਾਂ ਦੁਬਾਰਾ ਕੰਧ ਨਾਲ ਢਾਸਣਾ ਲਾਇਆ ਤੇ ਅੱਖਾਂ ਵੇਚ ਲਈਆਂ। ਪੁੱਤ ਜੰਮ ਕੇ ਮਾਵਾਂ 100 ਵਾਰ ਧਰਤੀ ਨਮਸਕਾਰਦੀਆਂ ਹਨ। ਜਿਉਂਦੀ ਮਾਂ ਪੁੱਤ ਦੀ ਛਾਂ ਹੇਠ ਮੌਜਾਂ ਮਾਣਦੀ ਹੈ। ਮਰ ਕੇ ਵੀ ਪੁੱਤ ਹੱਥੋਂ ਗਤੀ ਕਰਾ ਕੇ ਸਿੱਧੀ ਸੁਰਗ ਨੂੰ ਜਾਂਦੀ ਹੈ। ਲਾਲਾ ਜੀ ਦੀ ਮਾਂ ਨੇ ਜਿਹੜੀਆਂ ਸੁੱਖਾਂ ਉਹਦੇ ਜਨਮ ਤੋਂ ਪਹਿਲਾਂ ਸੁੱਖੀਆਂ ਸਨ, ਉਹ ਮਾਂ ਦੇ ਮਰਨ ਤੱਕ ਵੀ ਪੂਰੀਆਂ ਨਹੀਂ ਸੀ ਹੋ ਸਕੀਆਂ। ਸਾਰੀ ਉਮਰ ਉਹਨੂੰ ਵਰਤ ਰੱਖਣੇ, ਪਾਠ ਜਗਰਾਤੇ ਅਤੇ ਕਦੇ ਤੀਰਥ ਯਾਤਰਾਵਾਂ ਕਰਨੀਆਂ ਪਈਆਂ ਸਨ। ਮਾਂ ਨੇ ਆਪਣੀ ਸਾਰੀ ਜ਼ਿੰਦਗੀ ਲਾਲਾ ਜੀ ਦੀ ਖੁਸ਼ੀ ਲਈ ਲਾ ਦਿੱਤੀ। ਲਾਲਾ ਜੀ ਨੇ ਉਹਨੂੰ ਕੀ ਦਿੱਤਾ? ਦੁੱਖਾਂ ਦੇ ਪਹਾੜ, ਹੰਝੂ ਤੇ ਹੌਕੇ। ਮਾਂ ਨੇ ਬੜੇ ਸੁਪਨੇ ਵੇਖੇ ਸਨ। ਹਰਦਿਆਲ ਵੱਡਾ ਹੋ ਕੇ ਅਫਸਰ ਬਣੇਗਾ, ਕਿਸੇ ਮਲੂਕ ਜੀ ਕੁੜੀ ਨਾਲ ਵਿਆਹ ਕਰਾਏਗਾ, ਪੋਤਿਆਂ 'ਚ ਖੇਡਦੀ ਬੁੱਢੀ ਨੂੰ ਜਵਾਨੀ 'ਚ ਗਲ ਪਿਆ ਰੰਡੇਪਾ ਭੁੱਲ ਜਾਏਗਾ। ਹਰਦਿਆਲ ਨੇ ਅਫਸਰ ਕਿੱਥੋਂ ਬਣਨਾ ਸੀ? ਸਕੂਲ ਮਾਸਟਰ ਲਈ ਹੀ ਕਈ ਸਾਲ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਮਾਂ ਵਿਧਵਾ, ਘਰ ਭੈਰ, ਭੈਣ ਜਵਾਨ, ਮੁੰਡਾ ਮਾਸਟਰ, ਕੁੜੀ ਨੂੰ ਲੜ ਲਾਉਣ ਦੀ ਥਾਂ ਅਗਲਾ ਖੂਹ 'ਚ ਧੱਕਾ ਨਹੀਂ ਦੇ ਦਿਓ? ਨਣਦ ਪਹਿਲਾਂ ਭਰਜਾਈ ਨਾਲ ਆਡਾ ਰੱਖੋ, ਜਾਂਦੀ ਹੋਈ ਸਾਰਾ ਨਿੱਕ ਸੁੱਖ ਦਾਜ 'ਚ ਲੈ ਜਾਊ। ਮਾਸਟਰ ਦੀ ਤਨਖਾਹ ਨਾਲ ਤਾਂ 2 ਡੰਗ ਦੀ ਰੋਟੀ ਵੀ ਨਹੀਂ ਪੱਕਦੀ। ਕੋਈ ਕੁੜੀ ਨੂੰ ਨਰਕਾਂ 'ਚ ਧੱਕਣ ਲਈ ਤਿਆਰ ਨਹੀਂ ਸੀ। ਹਰਦਿਆਲ ਦੇ ਵਿਆਹ ਲਈ ਵੀ ਮਾਂ ਨੂੰ ਹੀ ਕਈਆਂ ਦੇ ਪੈਰੀਂ ਚੁੰਨੀ ਧਰਨੀ ਪਈ। ਨੌਕਰੀ ਤੇ ਵਿਆਹ ਤਾਂ ਬਗਾਨੇ ਹੱਥ ਸੀ। ਲਾਲਾ ਤਾਂ ਮਾਂ ਦੀ ਜਵਾਕਾਂ ਨਾਲ ਵਿਹੜਾ ਭਰਨ ਦੀ ਖਾਹਿਸ਼ ਵੀ ਪੂਰੀ ਨਾ ਕਰ ਸਕਿਆ। ਵਿਆਹ ਦੇ 3 ਮਹੀਨੇ ਬਲਦੇਵ ਆਪਣੀ ਮਾਂ ਦੇ ਪੇਟ ਆ ਪਿਆ। ਬੁੱਢੀ ਦਾ ਧਰਤੀ ਤੇ ਪੱਬ ਨਹੀਂ ਸੀ ਪੈਂਦਾ। ਬਹੂ ਨੂੰ ਸਾਰਾ ਦਿਨ ਮੰਦਰਾਂ, ਗੁਰਦੁਆਰਿਆਂ ਤੇ ਡੇਰਿਆਂ 'ਚ ਲਈ ਫਿਰਦੀ ਰਹੀ। ਕਦੇ ਧਾਗੇ ਕਰਾਉਂਦੀ, ਕਦੇ ਤਵੀਤ, ਕਦੇ ਕਿਸੇ ਪੰਡਿਤ ਤੋਂ ਪਾਣੀ ਕਰਾ ਲਿਆਈ, ਕਦੇ ਕਿਸੇ ਸਾਧੂ ਤੋਂ ਭਬੂਤੀ। ਪੋਤੇ ਦਾ ਮੂੰਹ ਦੇਖਣ ਨੂੰ ਹੱਬੜੀ ਪਈ ਸੀ। ਸੌਦਾਂ ਦੇ ਪੇਟ ਦਾ ਦਰਦ ਉਹਦਾ ਖਹਿੜਾ ਨਹੀਂ ਸੀ ਛੱਡ ਰਿਹਾ। ਸਾਰਾ ਦਿਨ ਢੋਈ ਢੋਈ ਕਰਦੀ, ਮੰਜਾ ਮੱਲੀ ਰੱਖਦੀ। ਲਾਲਾ ਬਥੇਰੀ ਦਵਾਈ ਦਿੰਦਾ ਸੀ, ਉਹਨੂੰ ਡਾਕਟਰ ਕੋਲ ਲਿਜਾਣਾ ਚਾਹੀਦਾ। ਮਾਂ ਪੱਟੀ ਨਹੀਂ ਸੀ ਬੰਨਣ ਦਿੰਦੀ, ਤੈਨੂੰ ਬਹੂ ਦਾ ਹੇਰਵਾ ਮਾਰ ਗਿਆ। ਵੀ ਇਹ ਬੁੱਢੀਆਂ ਵਾਲੀਆਂ ਬਿਮਾਰੀਆਂ ਨੇ, ਬੁੱਢੀਆਂ ਹੀ ਇਹਦਾ ਇਲਾਜ ਜਾਣਦੀਆਂ ਨੇ। ਪਹਿਲਾ ਜਪ ਹੈ, ਬਹੂ ਦਾ ਸਰੀਰ ਨਾਜ਼ੁਕ ਜਿਹਾ, ਆਪੇ ਠੀਕ ਹੋ ਜੂ। ਨਾ ਸੋਧਾ ਨੇ ਠੀਕ ਹੋਣਾ ਸੀ, ਨਾ ਹੋਈ। ਸੱਸ ਦੀ ਗੋਦ 'ਚ ਚੰਦ ਵਰਗਾ ਪੋਤਾ ਪਾ ਕੇ ਨੂੰਹ ਦੁਨੀਆਂ ਤੋਂ ਕਿਨਾਰਾ ਕਰ ਗਈ।
ਕਬੀਲਦਾਰੀ ਦਾ ਜੂਲਾ ਮਸਾਂ ਮਾਂ ਨੇ ਗਲੋਂ ਲਾਇਆ ਸੀ, ਸੌਦਾ ਨੇ ਮਰਨ ਨਾਲ ਮੁੜ ਗਲਾ ਪਿਆ। ਦਿਨਾਂ ਦੇ ਬੱਚੇ ਦੀ ਪਰਵਰਿਸ਼ ਤੇ ਉੱਤੋਂ ਚੁੱਲ੍ਹੇ 'ਚ ਸਿਰ, ਲਾਲਾ ਜੀ ਲਈ ਆਪਣਾ ਹੀ ਘਰ ਬੇਗਾਨਾ ਹੋ ਗਿਆ। ਧੋਬੀ ਦੇ ਕੁੱਤੇ ਵਾਂਗੂ ਨਾ ਘਰ ਦਾ ਰਿਹਾ ਨਾ ਘਾਟਦਾ, ਘਰੇ ਆਉਂਦਾ ਕੰਧਾਂ ਵੱਢ ਵੱਢ ਖਾਂਦੀਆਂ, ਬਾਹਰ ਹੁੰਦਾ ਤਾਂ ਬਲਦੇਵ ਦੀਆਂ ਚੀਕਾਂ ਘਰ ਨੂੰ ਧੋਂਦੀਆਂ। ਮਰਜ਼ੀ ਦਾ ਖਾਣਾ ਪੀਣਾ ਮੁੱਕ ਗਿਆ, ਧੋਤਾ ਕੱਪੜਾ ਮਿਲਣੋਂ ਹਟ ਗਿਆ, ਨਾ ਕਿਸੇ ਨਾਲ ਦੁੱਖ ਸੁੱਖ ਸਾਂਝਾ ਹੋਣਾ, ਨਾ ਮਨ ਦਾ ਗੁਬਾਰ ਨਿਕਲ ਸਕਣਾ। ਚੁੱਪ ਕਰਕੇ ਘਰ ਆਉਣਾ, ਰੋਟੀ ਅੰਦਰ ਸੁੱਟਣੀ, ਮੰਜਾ ਮਲ ਲੈਣਾ। ਬਲਦੇਵ ਨੂੰ ਕਦੇ ਬੁਖਾਰ, ਕਦੇ ਖੰਘ, ਕਦੇ ਛੱਟੀਆਂ, ਕਦੇ ਗਰਮੀ ਲੱਗ ਗਈ, ਕਦੇ ਠੰਡ, ਸਾਰੀ ਸਾਰੀ ਰਾਤ ਜਗਰਾਤਾ ਕਰਨ ਦੀ ਮਾਂ 'ਚ ਹਿੰਮਤ ਨਹੀਂ ਸੀ। ਉਹਦੀ ਰੋਂਦੀ ਦੀ ਨਿਗਾਹ ਕਮਜ਼ੋਰ ਹੋ ਗਈ ਸੀ, ਬੁੱਢੇ ਵੀ ਜਵਾਬ ਦਿੰਦੇ ਜਾ ਰਹੇ ਸੀ। ਆਥਣ ਉੱਗਣ ਮਾਂ ਸਮਝਾਉਣ ਲੱਗਦੀ, ਮਰ ਗਿਆਂ ਨੂੰ ਦਿਲ 'ਚ ਲਈ ਫਿਰਨਾ ਕੋਈ ਸਿਆਣਪ ਨਹੀਂ ਹੁੰਦੀ, ਚੁੱਪ ਕਰਕੇ ਦੂਜਾ ਵਿਆਹ ਕਰਾ ਲੈ। ਮਰਦ ਕਿੰਨਾ ਕੁ ਚਿਰ ਬੱਚੇ ਦਾ ਹਗਣਾ ਮੁਤਣਾ ਕਰ ਸਕਦਾ, ਇਹ ਕੰਮ ਤਾਂ ਔਰਤ ਹੀ ਕਰ ਸਕਦੀ ਹੈ। ਕੁਝ ਵੀ ਸੀ, ਲਾਲਾ ਜੀ ਦਾ ਫੈਸਲਾ ਅਟਲ ਸੀ, ਨਾ ਉਹਨੇ ਦੂਜਾ ਵਿਆਹ ਕਰਾਉਣਾ ਸੀ ਨਾ ਕਰਾਇਆ। ਜਦੋਂ ਪਹਿਲੀ ਧੋਖਾ ਦੇ ਗਈ ਤਾਂ ਦੂਜੀ ਦਾ ਕੀ ਭਰੋਸਾ, ਨਾਲੇ ਮਤਰੇਈ ਹੱਥ ਬਲਦੇਵ ਦਾ ਕੀ ਬਣੇਗਾ, ਉਹ ਆਪਣੇ ਸੁੱਖ ਲਈ ਬਲਦੇਵ ਦੀ ਜ਼ਿੰਦਗੀ ਨੂੰ ਨਰਕ ਨਹੀਂ ਬਣਾਏਗਾ। ਗੁਰੂਦੇਵ ਜ਼ਰਾ ਥਾਲ ਨੂੰ ਹੱਥ ਲਾ ਦਿਓ। ਦਰਸ਼ਨ ਨੇ ਪਤਾਸਿਆਂ ਨਾਲ ਭਰੇ ਥਾਲ ਨੂੰ ਲਾਲਾ ਜੀ ਅੱਗੇ ਕਰਕੇ ਉਹਨਾਂ ਦੀ ਇਕਾਗਰਤਾ ਭੰਗ ਕੀਤੀ। ਪਤਾਸਿਆਂ ਉੱਪਰ ਪਿਆ ਇੱਕ ਤਵੀਤ ਵੀ ਚਮਕ ਰਿਹਾ ਸੀ। ਲਾਲਾ ਜੀ ਨੇ ਕੁਝ ਨਹੀਂ ਪੁੱਛਿਆ ਕੀ ਹੈ, ਉਹਨਾਂ ਦਾ ਮਨ ਕਿਸੇ ਨਾਲ ਵੀ ਗੱਲ ਕਰਨ ਨੂੰ ਤਿਆਰ ਨਹੀਂ ਸੀ, ਉਹ ਬਸ ਸੋਚੀ ਜਾਣਾ ਚਾਹੁੰਦੇ ਸਨ। ਚੁੱਪ ਕਰਕੇ ਉਹਨਾਂ ਥਾਲ ਨੂੰ ਹੱਥ ਲਾ ਦਿੱਤਾ। ਦਰਸ਼ਨ ਆਪੇ ਦੱਸਣ ਲੱਗਾ, ਸੰਤੀ ਤਵੀਤ ਕਰਾ ਕੇ ਲਿਆਈ ਹੈ, ਤਵੀਤ ਨੂੰ ਚਰਖੇ ਦੇ ਮੁੰਨੇ ਨਾਲ ਬੰਨ ਕੇ ਚਰਖੇ ਨੂੰ ਪੁੱਠਾ ਘੁਮਾਉਣਾ, ਮੂੰਹ 'ਚ 100 ਵਾਰ ਮੰਤਰ ਦਾ ਜਾਪ ਕਰਨਾ, ਫਿਰ ਤਵੀਤ ਨੂੰ ਮੁੰਨੇ ਨਾਲੋਂ ਲਾਹ ਕੇ ਲਾਲ ਮਿਰਚਾਂ ਵਾਲੇ ਠੀਕਰੇ 'ਚ ਪਾ ਕੇ ਸਾੜਨਾ, ਇਹ ਸੇਕ ਬੰਟੀ ਨੂੰ ਚੁੱਕਣ ਵਾਲਿਆਂ ਨੂੰ ਪੁੱਜਣਾ। ਉਹਨਾਂ ਦੇ ਸਰੀਰਾਂ ਨੇ ਉਸ ਸਮੇਂ ਤੱਕ ਮੱਚਦੇ ਰਹਿਣਾ ਜਦ ਤੱਕ ਉਹ ਬੰਟੀ ਨੂੰ ਵਾਪਸ ਨਹੀਂ ਭੇਜਦੇ। ਸੰਤੀ ਨੂੰ ਉੱਡਦੀ ਉੱਡਦੀ ਖਬਰ ਅੱਧੀ ਰਾਤੀ ਮਿਲੀ ਸੀ, ਉਸੇ ਵਕਤ ਉਹ ਸੰਤਾਂ ਦੇ ਡੇਰੇ ਗਈ ਸੀ। ਪਹਿਲਾਂ ਤਾਂ ਕੱਚੀ ਨੀਂਦ ਉੱਠਣ ਕਰਕੇ ਸੰਤ ਝਈਆਂ ਲੈ ਪਏ, ਪਰ ਜਦੋਂ ਲਾਲਾ ਜੀ ਤੇ ਭੀੜ ਪਈ ਦੀ ਗੱਲ ਸੁਣੀ ਤਾਂ ਠੰਡੇ ਹੋ ਗਏ। ਉਹਨਾਂ ਪੂਰਾ ਜ਼ੋਰ ਲਾ ਕੇ ਤਵੀਤ ਤਿਆਰ ਕੀਤਾ ਸੀ। ਟੂਣੇ ਟਾਮਣਾ 'ਚ ਸੰਤ ਜੀ ਦੂਰ ਦੂਰ ਤੱਕ ਮਸ਼ਹੂਰ ਸਨ, ਉਹਨਾਂ ਦਾ ਤਵੀਤ ਆਲਾ ਨਹੀਂ ਜਾਂਦਾ। ਕੁਝ ਹੀ ਮਿੰਟਾਂ ਬਾਅਦ ਚਰਖਾ ਪੁੱਠਾ ਘੁੰਮਣ ਲੱਗਾ, ਪੁੱਠੀਆਂ ਚੱਕੀਆਂ ਤਾਂ ਪਹਿਲਾਂ ਹੀ ਘਰ 'ਚ ਚੱਲ ਰਹੀਆਂ ਸਨ। ਇਹ ਟੂਣਾ ਸਾਧਾਂ ਦੀ ਵੀਰੋ ਨੇ ਦੱਸਿਆ ਸੀ। ਉਹ ਆਖਦੀ ਸੀ ਜਦੋਂ ਛੋਟੀ ਸੀ ਤਾਂ ਉਹਦਾ ਮਾਮਾ ਮਾਮੀ ਨਾਲ ਲੜ ਕੇ ਘਰੋਂ ਨਿਕਲ ਗਿਆ ਸੀ। ਬੀੜ 'ਚ ਆਏ ਇੱਕ ਸਾਧ ਨੇ ਟੂਣਾ ਦੱਸਿਆ ਸੀ, ਮਾਮੀ ਨੇ 3 ਦਿਨ ਪੁੱਠੀ ਚੱਕੀ ਘੁਮਾਈ, ਚੌਥੇ ਦਿਨ ਮਾਮਾ ਘਰੇ ਆ ਵੜਿਆ। ਪੁੱਠਾ ਤਵਾ ਤਾਂ ਰਾਤ ਕਾਂਤਾ ਨੇ ਆਪ ਹੀ ਚਾੜ ਲਿਆ ਸੀ। ਕਿਸੇ ਸਮੇਂ ਉਹਦੀ ਮਾਂ ਨੇ ਦੱਸਿਆ ਸੀ ਕਿ ਜੇ ਕਿਸੇ ਦਾ ਪਸ਼ੂ ਗੁਆਚ ਜਾਵੇ ਤਾਂ ਪੁੱਠੇ ਤਵੇ 'ਤੇ ਰੋਟੀ ਲਾਉਣ ਨਾਲ ਪਸ਼ੂ ਖੁਰਲੀ 'ਤੇ ਮੁੜ ਆਉਂਦਾ, ਜੇ ਜਾਨਵਰ ਮੁੜ ਸਕਦਾ ਤਾਂ ਬੰਦਾ ਕਿਉਂ ਨਹੀਂ। ਰੋਟੀਆਂ ਨਾਲ ਉਹਦਾ ਡੱਬਾ ਭਰ ਗਿਆ ਸੀ। ਚਰਖਿਆਂ ਚੱਕੀਆਂ ਦੀ ਘੂਕਰ ਲਾਲਾ ਜੀ ਨੂੰ ਬੇਚੈਨ ਕਰ ਰਹੀ ਸੀ। ਸੰਤੀ ਦਾ ਉੱਚੀ ਉੱਚੀ ਮੰਤਰ ਪੜ੍ਹਨਾ ਉਹਨਾਂ ਨੂੰ ਹੋਰ ਵੀ ਬੁਰਾ ਲੱਗ ਰਿਹਾ ਸੀ। ਸੰਤੀ ਆਪਣੀ ਪੂਰੀ ਵਾਹ ਲਾ ਰਹੀ ਸੀ, ਉਹ ਲਾਲਾ ਜੀ ਦੇ ਸਾਰੇ ਅਸਾਨ ਚੁਕਾ ਦੇਣਾ ਚਾਹੁੰਦੀ ਸੀ। ਉਹਦਾ ਪੰਡਿਤ ਤਾਂ ਭਰੀ ਜਵਾਨੀ 'ਚ ਹੀ 4 ਧੀਆਂ ਛੱਡ ਕੇ ਤੁਰ ਗਿਆ ਸੀ। ਕੋਠੇ ਵਰਗੀਆਂ ਧੀਆਂ ਨਾਲ ਪਤਾ ਨਹੀਂ ਕੀ ਬੀਤਦੀ। ਲਾਲਾ ਜੀ ਨੇ ਰਹਿਮ ਕੀਤਾ ਸੀ, ਇੱਕ ਇੱਕ ਕਰਕੇ ਰਾਮਲੀਲਾ ਕਮੇਟੀ ਵੱਲੋਂ ਸੀਤਾ ਸਵੰਬਰ ਵਾਲੇ ਦਿਨ ਸਾਰੀਆਂ ਵਿਆਹਤੀਆਂ, ਵਰ ਵੀ ਵਧੀਆ ਟੱਕਰੇ ਤੇ ਦਾਜ ਵੀ ਸਰੀਕਾ ਨਾਲੋਂ ਵੱਧ ਇਕੱਠਾ ਹੋਇਆ। ਸਾਰੀਆਂ ਧੀਆਂ ਲਾਲਾ ਜੀ ਦੀ ਕਿਰਪਾ ਕਰਕੇ ਸੁਖੀ ਵਸਦੀਆਂ ਸੀ। ਸੰਤੀ ਦੇ ਮੰਤਰ ਤੋਂ ਖਹਿੜਾ ਛਡਾਉਣ ਲਈ ਲਾਲਾ ਜੀ ਨੇ ਆਪਣਾ ਧਿਆਨ ਫੋਟੋਆਂ 'ਚ ਲਾ ਦਿੱਤਾ। ਕਦੇ ਬਲਦੇਵ ਦੀ ਫੋਟੋ 'ਚ ਉਹਨਾਂ ਨੂੰ ਬੰਟੀ ਦੇ ਭਵਿੱਖ ਦੇ ਝੋਲੇ ਪੈਂਦੇ, ਕਦੇ ਬੰਟੀ ਦੀ ਫੋਟੋ 'ਚ ਬਲਦੇਵ ਦੇ ਅਤੀਤ ਦੇ, ਕਦੇ ਬੰਟੀ ਬਲਦੇਵ ਬਣ ਜਾਂਦਾ, ਕਦੇ ਬਲਦੇਵ ਬੰਟੀ, ਦੋਨੋਂ ਇੱਕ ਮਿੱਕ ਹੋ ਗਏ ਲੱਗਦੇ ਸਨ। ਬੰਟੀ ਦੀ ਉਮਰ 'ਚ ਬਲਦੇਵ ਬੰਟੀ ਵਰਗਾ ਹੁੰਦਾ ਸੀ, ਮੋਟੀਆਂ ਮੋਟੀਆਂ ਅੱਖਾਂ, ਗੁੰਦਵਾਂ ਸਰੀਰ, ਸਾਫ਼ ਸੁਥਰੀ ਆਵਾਜ਼। 5ਵੇਂ ਵਰ੍ਹੇ ਜੇ ਚੰਦਰੀ ਬਿਮਾਰੀ ਨਾਲ ਚੰਬੜੀ ਹੁੰਦੀ ਤਾਂ ਬਲਦੇਵ ਨੇ ਵੀ ਲਾਲਾ ਜੀ ਵਰਗਾ ਹੀ ਭਾਰ ਜਵਾਨ ਗੱਭਰੂ ਨਿਕਲਣਾ ਸੀ। ਉਪਰੇ ਦੁੱਧ ਵੇਲੇ ਕੁਵੇਲੇ ਦੀ ਠੰਡੀ ਤੱਤੀ ਰੋਟੀ ਨੇ ਉਹਦਾ ਮੇਦਾ ਕਮਜ਼ੋਰ ਕਰਤਾ। 10-15 ਦਿਨੀ ਉਹ ਮੰਜੀ ਮਲ ਲੈਂਦਾ, ਪਾਣੀ ਤੱਕ ਨਾ ਪਚਦਾ। ਡਾਕਟਰ ਉਹਦਾ ਖਾਣਾ ਪੀਣਾ ਬੰਦ ਕਰ ਦਿੰਦੇ, ਕਈ ਕਈ ਦਿਨ ਉਹ ਹਸਪਤਾਲ 'ਚ ਰੁਲਦੇ ਰਹਿੰਦੇ। ਹਸਪਤਾਲ ਦੇ ਚੱਕਰ ਕੱਟਦੇ ਕੱਟਦੇ ਲਾਲਾ ਜੀ ਦੀ ਜ਼ਿੰਦਗੀ ਨੇ ਮੋੜ ਕੱਟਿਆ ਸੀ। ਬਲਦੇਵ ਲਾਲਾ ਜੀ ਦੀ ਹਾਜ਼ਰੀ ਤਾਂ ਭਾਲਦਾ ਸੀ, ਪਰ ਟਹਿਲ ਸੇਵਾ ਨਹੀਂ। ਵਿਹਲਾ ਬੈਠਾ ਹਰਦਿਆਲ ਸਮਾਂ ਲੰਘਾਉਣ ਲਈ ਮਰੀਜ਼ਾਂ ਦੇ ਛੋਟੇ ਛੋਟੇ ਕੰਮ ਕਰਦਾ ਰਹਿੰਦਾ। ਕਿਸੇ ਨੂੰ ਦਵਾਈ ਲਿਆਤੀ, ਕਿਸੇ ਦਾ ਦੁੱਧ ਗਰਮ ਕਰਾ ਲਿਆਂਦਾ, ਕਿਸੇ ਨੂੰ ਟੱਟੀ ਪਿਸ਼ਾਬ ਕਰਾ ਦਿੱਤਾ। ਕਈ ਵਾਰ ਅਜਿਹੇ ਮਰੀਜ਼ ਵੀ ਆਉਂਦੇ ਜਿਨ੍ਹਾਂ ਦੀ ਉੱਗ ਸੁੱਗ ਲੈਣ ਵਾਲਾ ਕੋਈ ਨਾ ਹੁੰਦਾ, ਉਸ ਬਦਨਸੀਬ ਨੂੰ ਹਸਪਤਾਲ ਵਾਲੇ ਵੀ ਨਾ ਗੋਲਦੇ, ਕਈ ਦੇਖਭਾਲ ਵਜੋਂ ਦਮ ਤੋੜ ਜਾਂਦੇ।
ਅਜਿਹੇ ਦੋ ਮਰੀਜ਼ਾਂ ਨੂੰ ਮੌਤ ਦੇ ਮੂੰਹੋਂ ਬਚਾ ਕੇ ਲਾਲਾ ਜੀ ਨੂੰ ਅਜੀਬ ਜਿਹਾ ਸਕੂਨ ਮਿਲਿਆ ਸੀ। ਉਹਨਾਂ ਦੇ ਗਮ ਖੁਸ਼ੀ 'ਚ ਬਦਲ ਲੱਗੇ ਸਨ, ਉਹਨਾਂ ਨੂੰ ਖੁਸ਼ੀ ਦਾ ਰਾਹ ਦਿਸ ਗਿਆ ਸੀ। ਬਲਦੇਵ ਰਾਜ਼ੀ ਵੀ ਹੁੰਦਾ ਤਾਂ ਉਹ ਹਸਪਤਾਲ ਗੇੜਾ ਮਾਰਦੇ, ਮਰੀਜ਼ਾਂ ਨੂੰ ਵੀ ਉਹਦੀ ਲੋੜ ਮਹਿਸੂਸ ਹੋਣ ਲੱਗੀ ਸੀ। ਉਹ ਇੱਕ ਦਿਨ ਗੇੜਾ ਨਾ ਮਾਰਦੇ ਤਾਂ ਮਰੀਜ਼ਾਂ ਦੇ ਚਿਹਰੇ ਮੁਰਝਾ ਜਾਂਦੇ, ਕਿਸੇ ਦੇ ਕੱਪੜੇ ਗੰਦੇ ਰਹਿ ਜਾਂਦੇ, ਕਿਸੇ ਨੂੰ ਦੁੱਧ ਨਾ ਮਿਲਦਾ, ਕਿਸੇ ਦੀ ਦਵਾਈ ਖੁੰਝ ਜਾਂਦੀ। ਵੱਡਾ ਹੋਇਆ ਬਲਦੇਵ ਸਕੂਲ ਜਾਣ ਲੱਗਾ। ਕਰਨ ਲਈ ਲਾਲਾ ਜੀ ਕੋਲ ਹੋਰ ਕੋਈ ਕੰਮ ਨਹੀਂ ਸੀ। ਸਕੂਲੋਂ ਮੁੜਦੇ ਉਹ ਹਸਪਤਾਲ ਰੁਕਣ ਲੱਗੇ, ਜਿੰਨਾ ਕੁ ਸਰਦਾ ਕੋਲੋਂ ਖਰਚ ਦਿੰਦੇ, ਬਾਕੀ ਇੱਧਰੋਂ ਉੱਧਰੋਂ ਮੰਗ ਲੈਂਦੇ। ਸੇਵਾ ਸੰਮਤੀ ਨਵੀਂ ਨਵੀਂ ਬਣੀ ਸੀ, ਲਾਲਾ ਜੀ ਦੀ ਰੀਸ ਨਾਲ ਉਹ ਵੀ ਮਰੀਜ਼ਾਂ ਵੱਲ ਧਿਆਨ ਦੇਣ ਲੱਗੇ। ਫਿਰ ਪੈਸਾ ਸੇਵਾ ਸੰਮਤੀ ਵਾਲੇ ਖਰਚਣ ਲੱਗੇ, ਦੇਖਭਾਲ ਲਾਲਾ ਜੀ ਕਰ ਦਿੰਦੇ। ਮਰੀਜ਼ਾਂ ਲਈ ਤਾਂ ਲਾਲਾ ਜੀ ਮਸੀਹਾ ਹੀ ਬਣ ਗਏ ਸੀ। ਹਸਪਤਾਲ 'ਚ ਲਾਵਾਰਸ ਲਾਸ਼ਾਂ ਵੀ ਟੱਕਰਨ ਲੱਗੀਆਂ। ਲਾਵਾਰਸ ਲਾਸ਼ ਨੂੰ ਕਮੇਟੀ ਵਾਲੇ ਜਦੋਂ ਮਰੇ ਕੁੱਤੇ ਵਾਂਗ ਕੂੜੇ ਵਾਲੀ ਰੇਹੜੀ 'ਚ ਲੱਦ ਕੇ ਸ਼ਮਸ਼ਾਨ ਘਾਟ ਵੱਲ ਲਿਜਾਂਦੇ ਤਾਂ ਲਾਲਾ ਜੀ ਦੀਆਂ ਅੱਖਾਂ ਭਰ ਆਉਂਦੀਆਂ। ਕਿੰਨੀਆਂ ਆਸਾਂ ਲੈ ਕੇ ਜਿਉਂਦਾ ਹੈ ਮਨੁੱਖ, ਜਦੋਂ ਸੰਘਰਸ਼ ਹਾਰ ਜਾਂਦਾ ਤਾਂ ਕੁੱਤਿਆਂ ਨਾਲੋਂ ਵੀ ਭੈੜੀ ਮੌਤ ਮਰਦਾ ਹੈ। ਕਈਆਂ ਨੂੰ ਤਾਂ ਕਫ਼ਨ ਵੀ ਨਸੀਬ ਨਹੀਂ ਹੁੰਦਾ। ਲਾਸ਼ਾਂ ਨੂੰ ਮਾਣ ਇੱਜ਼ਤ ਬਖਸ਼ਣ ਲਈ ਲਾਲਾ ਜੀ ਨੂੰ ਬਹੁਤ ਭੱਜ ਨੱਠ ਕਰਨੀ ਪਈ। ਕੁਝ ਖਰਚ ਕਮੇਟੀ ਤੋਂ ਮਨਜ਼ੂਰ ਕਰਾਇਆ, ਕੁਝ ਸੇਵਾ ਸੰਮਤੀ ਤੋਂ ਤੇ ਬਾਕੀ ਮਹਾਂਵੀਰ ਦਲ ਤੋਂ। ਕਿਰਿਆ ਕਰਮ ਆਪਣੇ ਹੱਥੀਂ ਕਰਾਉਂਦੇ, ਹਰਿਦੁਆਰ ਜਾ ਕੇ ਸਾਰੇ ਬਦਨਸੀਬਾਂ ਦੇ ਫੁੱਲ ਗੰਗਾ ਪਾ ਆਉਂਦੇ। ਸ਼ਮਸ਼ਾਨ ਘਾਟ ਜਾਣ ਲੱਗੇ ਤਾਂ ਉੱਥੋਂ ਦੀਆਂ ਤਕਲੀਫਾਂ ਸਤਾਉਣ ਲੱਗੀਆਂ। ਮਲੇ ਝਾੜੀਆਂ, ਟੁੱਟੇ ਘੜਿਆਂ ਦੀਆਂ ਠੀਕਰੀਆਂ, ਮੱਟੀਆਂ ਦੀਆਂ ਉੱਖੜੀਆਂ ਇੱਟਾਂ ਤੋਂ ਸਿਵਾ ਕੁਝ ਵੀ ਨਹੀਂ ਸੀ ਉੱਥੇ। ਲੱਕੜਾਂ ਲੈਣ ਲਈ ਕੋਹ ਵਾਟ ਜਾਣਾ ਪੈਂਦਾ। ਗਰਮੀਆਂ 'ਚ ਨੜੋਏ ਨਾਲ ਆਏ ਬੰਦੇ ਗਰਮੀ ਨਾਲ ਹੀ ਅੱਧ ਮੋਈ ਹੋ ਜਾਂਦੇ। ਨਾ ਬੈਠਣ ਨੂੰ ਥਾਂ, ਨਾ ਪੀਣ ਨੂੰ ਪਾਣੀ, ਕੋਈ ਚਾਰ ਦੀਵਾਰੀ ਨਹੀਂ, ਕੋਈ ਰਖਵਾਲਾ ਨਹੀਂ, ਕੋਈ ਵਾਰ। ਕਈ ਵਾਰ ਕੁੱਤੇ ਤਾਜ਼ੇ ਦੱਬੇ ਬੱਚਿਆਂ ਦੀਆਂ ਲਾਸ਼ਾਂ ਕੱਢ ਲੈਂਦੇ ਤੇ ਲੱਤਾਂ ਬਾਹਾਂ ਘੜੀਸੀ ਫਿਰਦੇ। ਮੀਂਹ ਕਣੀ ਹੁੰਦੀ ਤਾਂ ਤਿੰਨ ਤਿੰਨ ਚਾਰ ਚਾਰ ਦਿਨ ਲਾਸ਼ ਬਿਲੇ ਨਾ ਲੱਗਦੀ। ਲਾਲਾ ਜੀ ਨੇ ਪਹਿਲਾਂ ਕਮੇਟੀ ਬਣਾਈ, ਲੱਕੜਾਂ ਸਟਵਾਈਆਂ, ਨਲਕਾ ਲਵਾਇਆ, ਆਖਿਰ ਸ਼ੈੱਡ ਬਣਾਏ। ਲੋਕਾਂ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਉਣ ਲੱਗਾ ਤਾਂ ਆਪਣੇ ਆਪ ਦਾਨ ਦੇਣ ਲੱਗੇ। ਮਿੱਠੂ ਸੇਠ ਨੇ ਆਪਣੀ ਪੁਰਾਣੀ ਹਵੇਲੀ ਸ਼ਮਸ਼ਾਨ ਘਾਟ ਦੇ ਨਾਂ ਲਗਵਾ ਦਿੱਤੀ। ਉਹਨੂੰ ਹਵੇਲੀ ਦਾ ਕੋਈ ਫਾਇਦਾ ਨਹੀਂ ਸੀ, ਤਿੰਨ ਪੁਸ਼ਤਾਂ 'ਤੇ ਇਹ ਹਵੇਲੀ ਉਜਾੜ ਪਈ ਸੀ। ਕਦੇ ਕੋਈ ਇੱਥੇ ਰਹਿੰਦਾ ਵੀ ਰਿਹਾ ਸੀ ਜਾਂ ਨਹੀਂ ਕਿਸੇ ਨੂੰ ਪਤਾ ਨਹੀਂ ਸੀ। ਲੋਕਾਂ ਨੂੰ ਇਸ ਹਵੇਲੀ ਬਾਰੇ ਪ੍ਰਚਲਿਤ ਦੰਦ ਕਥਾਵਾਂ ਦਾ ਹੀ ਪਤਾ ਸੀ। ਜਿਸ ਸੇਠ ਨੇ ਹਵੇਲੀ ਬਣਵਾਈ ਸੀ ਉਹ 14 ਧੀਆਂ ਪੁੱਤ ਜੰਮ ਕੇ ਵੀ ਔਤ ਮਰਿਆ ਸੀ। ਉਸ ਜੋੜੇ ਦੀ ਰੂਹ ਉਸ ਹਵੇਲੀ 'ਚ ਭਟਕਦੀ ਫਿਰਦੀ ਹੈ। ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਤੇ ਚੀਕਾਂ ਇਸ ਹਵੇਲੀ 'ਚੋਂ ਸੁਣੀਆਂ ਸਨ। ਕਈ ਆਖਦੇ ਸਨ ਇੱਥੇ ਕਾਲਾ ਨਾਗ ਸਾਰਾ ਦਿਨ ਫੂੰਕਾਰੇ ਮਾਰਦਾ ਰਹਿੰਦਾ। ਹਵੇਲੀ 'ਚ ਰਹਿਣਾ ਤਾਂ ਇੱਕ ਪਾਸੇ ਰਿਹਾ, ਡਰਦਾ ਕੋਈ ਉੱਧਰ ਦੀ ਲੰਘਦਾ ਵੀ ਨਹੀਂ ਸੀ। ਅੱਧ ਪਚੱਧ ਹਵੇਲੀ ਢਹਿ ਚੁੱਕੀ ਸੀ, ਉੱਥੇ ਅੱਜ ਕੱਲ੍ਹ ਕਬੂਤਰ ਤੇ ਉੱਲੂ ਵੱਸਦੇ ਸਨ। ਲਾਲਾ ਜੀ ਨੇ ਹਵੇਲੀ ਢਾਉਣ ਦਾ ਕੰਮ ਆਪਣੇ ਜਿੰਮੇ ਲਿਆ। ਪਹਿਲਾਂ ਪੂਰੀਆਂ ਧਾਰਮਿਕ ਰਸਮਾਂ ਨਾਲ ਰੂਹਾਂ ਦੀ ਗਤੀ ਕਰਾਈ, ਫਿਰ ਮੰਤਰਾਂ ਦੇ ਉਚਾਰਨ 'ਚ ਹਵੇਲੀ ਢਾਉਣ ਦਾ ਕੰਮ ਸ਼ੁਰੂ ਹੋਇਆ। ਹਵੇਲੀ ਦੇ ਮਲਬੇ ਨਾਲ ਸ਼ਮਸ਼ਾਨ ਘਾਟ ਦੀ ਨੁਹਾਰ ਹੀ ਬਦਲ ਗਈ। ਲਾਸ਼ਾਂ ਨੂੰ ਦਫਨਾਉਣ ਲਈ ਚਬੂਤਰੇ ਬਣ ਗਏ, ਪਾਣੀ ਵਾਲੀ ਟੈਂਕੀ ਖੜੀ ਹੋ ਗਈ, ਮੋਢੇ ਜਿੱਡੀ ਚਾਰ ਦੁਆਰੀ ਬਣ ਗਈ, ਵਾਧੂ ਘਾਟੂ ਸਮਾਨ ਦੇ ਪੈਸਿਆਂ 'ਚ ਟੂਟੀਆਂ ਲੱਗ ਗਈਆਂ ਤੇ ਬਿਜਲੀ ਦੀ ਮੋਟਰ ਆ ਗਈ। ਜੈਨੀਆਂ ਦੀ ਮਾਂ ਮਰੀ ਤਾਂ ਉਹਨਾਂ ਸ਼ਮਸ਼ਾਨ ਘਾਟ 'ਚ ਬਗੀਚੀ ਲਗਵਾ ਦਿੱਤੀ, ਵਿਚਕਾਰ ਸ਼ਿਵ ਦੀ ਮੂਰਤੀ ਦੀ ਸਥਾਪਨਾ ਕਰਾਤੀ ਤੇ ਬਗੀਚੀ ਦੀ ਦੇਖਭਾਲ ਲਈ ਮਾਲੀ ਰਖਵਾ ਦਿੱਤਾ। ਲਾਲਾ ਜੀ ਦੀ ਚੜ੍ਹ ਤੋਂ ਕਈਆਂ ਨੂੰ ਚਿੜ ਹੋਣ ਲੱਗੀ, ਉਮੇੜੇ ਮਾਰਨ ਲੱਗੇ, ਮੜੀਆਂ ਨਾਲ ਮੋਹ ਪਾ ਕੇ ਵੀ ਕਿਸੇ ਕੁਝ ਖੱਟਿਆ। ਉਸ ਸਮੇਂ ਤਾਂ ਲਾਲਾ ਜੀ ਦੇ ਕੰਨ ਤੇ ਜੂੰ ਨਹੀਂ ਸੀ ਸਰਕਦੀ, ਹੁਣ ਉਹ ਸੋਚ ਰਹੇ ਸੀ ਸੱਚਮੁੱਚ ਉਹਨੇ ਮੜੀਆਂ ਤੋਂ ਕੁਝ ਨਹੀਂ ਖੱਟਿਆ, ਸਗੋਂ ਮੜੀਆਂ ਨੇ ਉਸ ਨਾਲ ਮੋਹ ਪਾ ਲਿਆ। ਪਹਿਲਾਂ ਬਲਦੇਵ ਗਿਆ, ਮਗਰੇ ਮਾਂ, ਤੇ ਹੁਣ ਉਹਨਾਂ ਨੂੰ ਲੱਗਾ ਉਹ ਆਪਣੀਆਂ ਬਾਹਾਂ ਤੇ ਬੰਟੀ ਦੀ ਲਾਸ਼ ਪਾਈ ਆਪਣੀਆਂ ਹੀ ਸਜਾਈਆਂ ਸਵਾਰੀਆਂ ਮੜੀਆਂ ਵੱਲ ਜਾ ਰਿਹਾ। ਨਹੀਂ ਨਹੀਂ, ਆਪ ਮੁਹਾਰੇ ਲਾਲਾ ਜੀ ਦੀ ਚੀਕ ਹਵਾ 'ਚ ਗੂੰਜਣ ਲੱਗੀ। ਕੀ ਗੱਲ, ਕੀ ਹੋਇਆ? ਘਬਰਾਈ ਭੀੜ ਉਹਨਾਂ 'ਤੇ ਉੱਲਰ ਪਈ। ਕੁਛ ਨਹੀਂ ਕੁਛ ਨਹੀਂ, ਇੱਕ ਮਾੜਾ ਸੁਪਨਾ ਦੇਖਿਆ। ਜੋ ਕੁਝ ਉਹ ਦੇਖ ਰਹੇ ਸੀ ਉਹ ਇੱਕ ਸੁਪਨਾ ਸੀ, ਇਹ ਜਾਣ ਕੇ ਉਹਨਾਂ ਦੀ ਜਾਨ 'ਚ ਜਾਨ ਆਈ। ਆਪਣਾ ਤੇ ਹਮਦਰਦਾਂ ਦਾ ਧਿਆਨ ਚੰਗੇ ਪਾਸੇ ਲਾਉਣ ਲਈ ਲਾਲਾ ਜੀ ਇਤਿਹਾਸਿਕ ਮਿਥਿਹਾਸਿਕ ਕਹਾਣੀਆਂ ਛੋ ਕੇ ਬੈਠ ਗਏ। ਹਰੀਸ਼ ਚੰਦਰ ਦੇ ਆਏ ਸੰਕਟ ਦੀਆਂ, ਲਕਸ਼ਮਣ ਮੂਰਛਾ ਦੀਆਂ, ਗੁਰੂ ਗੋਬਿੰਦ ਸਿੰਘ ਦੇ ਸ਼ਹੀਦ ਹੋਏ, ਚਾਰੇ ਸਾਹਿਬਜ਼ਾਦਿਆਂ ਦੀਆਂ, ਇਹ ਕੁਝ ਘੜੀਆਂ ਦਾ ਗ੍ਰਹਿ ਹੈ ਜੋ ਉਹਨਾਂ 'ਤੇ ਆਇਆ, ਇਹਨੇ ਟਾਲੀ ਜਾਣਾ ਹੈ, ਗ੍ਰਹਿ ਚੱਕਰ ਹੈ। ਉਹ ਤਾਂ ਗ੍ਰਹਿ ਚੱਕਰ ਤਾਂ ਦੇਵੀ ਦੇਵਤਿਆਂ ਨੂੰ ਨਹੀਂ ਬਖਸ਼ਦਾ, ਉਹ ਤਾਂ ਮਾਮੂਲੀ ਮਨੁੱਖ ਹੈ।
ਉਹ ਦੱਸਣ ਲੱਗੇ ਕਿ ਹਰ ਵਿਦਵਾਨ ਨੇ ਬੰਟੀ ਦੀ ਲੰਬੀ ਉਮਰ ਦੀ ਭਵਿੱਖਬਾਣੀ ਕੀਤੀ ਹੋਈ ਹੈ। ਫਿਕਰ ਵਾਲੀ ਕੋਈ ਗੱਲ ਨਹੀਂ, ਪਾਂਧੇ 'ਤੇ ਉਹਨਾਂ ਨੂੰ ਮਾਣ ਸੀ। ਬਲਦੇਵ ਦੀ ਜਨਮ ਪੱਤਰੀ ਵੇਖ ਕੇ ਪਾਂਧਾ ਹਮੇਸ਼ਾ ਹੀ ਚੁੱਪ ਹੋ ਜਾਇਆ ਕਰਦਾ ਸੀ। ਬਾਰ ਬਾਰ ਪੁੱਛਣ 'ਤੇ ਉਹ ਆਖਦਾ ਸੀ ਕਿ ਮੁੰਡਾ ਸੁੱਖ ਨਹੀਂ ਦੇਣ ਲੱਗਾ। ਉਹ ਤਾਂ ਬਲਦੇਵ ਦੀਆਂ ਹਰਕਤਾਂ 'ਤੇ ਹੀ ਨਜ਼ਰ ਆਉਂਦਾ ਸੀ। ਉਹ ਲਾਲਾ ਜੀ ਵਾਲੀ ਦਿਸ਼ਾ ਤੋਂ ਉਲਟ ਦਿਸ਼ਾ ਵੱਲ ਜਾ ਰਿਹਾ ਸੀ। ਧਰਮ ਕਰਮ ਨੂੰ ਉੱਕਾ ਨਹੀਂ ਸੀ ਮੰਨਦਾ, ਲਾਲਾ ਜੀ ਵਾਂਗ ਧੋਤੀ ਕੁੜਤਾ ਨਹੀਂ ਸੀ ਪਾਉਂਦਾ, ਸਵੇਰੇ ਸ਼ਾਮ ਪਾਠ ਪੂਜਾ ਨਹੀਂ ਸੀ ਕਰਦਾ, ਕਦੇ ਕਦੇ ਬੀੜੀ ਸਿਗਰਟ ਵੀ ਪੀ ਲੈਂਦਾ ਸੀ, ਬਹੁਤਾ ਪੜ੍ਹਿਆ ਵੀ ਨਹੀਂ। 10ਵੀਂ ਕਰਕੇ ਪ੍ਰਾਈਵੇਟ ਸਕੂਲ 'ਚ ਕਲਰਕ ਲੱਗ ਗਿਆ। ਵਿਆਹ ਕੀਤਾ ਤਾਂ ਉੱਪਰੋਂ ਥਲੀ 2 ਲੜਕੀਆਂ ਹੋ ਗਈਆਂ। ਤੀਜੀ ਵਾਰੀ ਬਹੂ ਨੂੰ ਲੈ ਕੇ ਅੰਮ੍ਰਿਤਸਰ ਨੂੰ ਚੜ੍ਹ ਗਿਆ। ਲਾਲਾ ਜੀ ਦੀ ਇੱਕ ਨਾ ਸੁਣੀ, ਰੱਬ ਦੇ ਜੀ ਨੂੰ ਧਰਤੀ 'ਤੇ ਆਉਣ ਦੇਣਾ ਚਾਹੀਦਾ, ਗਰਭਪਾਤ ਪਾਪ ਸੀ। ਹਰ ਜੀ ਆਪਣੀ ਕਿਸਮਤ ਆਪ ਲੈ ਕੇ ਆਉਂਦਾ, ਪਰ ਉਹਨੂੰ ਹੋਰ ਧੀਆਂ ਦੀ ਜ਼ਰੂਰਤ ਨਹੀਂ ਸੀ। ਗਰਭ 'ਚ ਮੁੰਡਾ ਤਾਂ ਦੁਨੀਆਂ 'ਤੇ ਆਵੇ ਨਹੀਂ, ਤੁਰਦਾ ਬਣੇ। ਲਾਲਾ ਜੀ ਨੇ ਲੱਖ ਵਾਰੀ ਧਰਤੀ ਨਮਸਕਾਰੀ ਜਦੋਂ ਪਤਾ ਲੱਗਾ ਪੇਟ 'ਚ ਬੰਟੀ ਸੀ। ਉਹਨਾਂ ਦੇ ਘਰ ਜੀਵ ਹੱਤਿਆ ਹੋਣੋਂ ਬਚ ਗਈ। ਬਲਦੇਵ ਲਾਲਾ ਜੀ ਨੂੰ ਆਦਰਸ਼ਵਾਦੀ ਆਖਦਾ ਸੀ। ਉਹਨੂੰ ਸਾਦਾ ਖਾਣ ਪੀਣ ਪਸੰਦ ਨਹੀਂ ਸੀ। ਉਹ ਘਰੇ ਟਿੱਕੇ ਬੈਠਣਾ ਨਹੀਂ ਸੀ ਚਾਹੁੰਦਾ। ਉਹ ਧੀਆਂ ਦਾ ਬਾਪ ਸੀ, ਉਹ ਨਹੀਂ ਸੀ ਚਾਹੁੰਦਾ ਉਹਦੀਆਂ ਧੀਆਂ ਨੂੰ ਰਾਮਲੀਲਾ ਕਮੇਟੀ ਵਾਲੇ ਵਿਆਹੁਣ। ਉਹ ਬੰਟੀ ਨੂੰ ਵੀ ਤੱਪੜਾਂ ਵਾਲੇ ਗਵਰਨਮੈਂਟ ਸਕੂਲ 'ਚ ਨਹੀਂ ਸੀ ਪੜ੍ਹਾ ਸਕਦਾ। ਉਹ ਧੀਆਂ ਪੁੱਤਾਂ ਨੂੰ ਉੱਚੀ ਸਿੱਖਿਆ ਦੇ ਕੇ ਅਸਮਾਨੀ ਚੜ੍ਹਾਉਣ ਦੇ ਸੁਪਨੇ ਲੈਂਦਾ ਸੀ। ਦਿਨ ਰਾਤ ਮਿਹਨਤ ਕਰਕੇ ਉਹ ਬੈਂਕ 'ਚ ਕਲਰਕ ਜਾ ਲੱਗਾ। 1200 ਦੀ ਥਾਂ 1800 ਤਨਖਾਹ ਮਿਲਣ ਲੱਗੀ। ਕੁਝ ਮਹੀਨੇ ਹੀ ਸੰਗਰੂਰ ਜਾਣਾ ਪੈਣਾ ਸੀ, ਫਿਰ ਇੱਥੋਂ ਦੀ ਬਦਲੀ ਹੋ ਜਾਣੀ ਸੀ। ਕਿਸੇ ਨੂੰ ਕੀ ਪਤਾ ਸੀ, ਮੌਤ ਉਹਨੂੰ ਹਾਕਾ ਮਾਰ ਰਹੀ ਸੀ। ਵਿਉਹ ਮਾਤਾ ਨੇ ਨੌਕਰੀ ਦਾ ਬਹਾਨਾ ਘੜਿਆ ਸੀ ਉਹਨੂੰ ਆਪਣੀ ਮਰਨ ਵਾਲੀ ਥਾਂ 'ਤੇ ਸੱਦਣ ਦਾ। ਦੂਜੇ ਮਹੀਨੇ ਟਰੱਕ ਹੇਠਾਂ ਆ ਕੇ ਮਰ ਗਿਆ ਸੀ। ਇਤਿਹਾਸ ਦੁਹਰਾਇਆ ਗਿਆ, ਲਾਲਾ ਜੀ ਵਾਂਗ ਬੰਟੀ ਵੀ ਛੋਟੀ ਉਮਰੇ ਬੇਸਹਾਰਾ ਹੋ ਗਿਆ, ਪਰ ਉਸ ਲਈ ਲਾਲਾ ਜੀ ਹਾਜ਼ਰ ਸਨ। ਉਹਨਾਂ ਚੁਣੌਤੀ ਕਬੂਲ ਕੀਤੀ। ਲਾਲਾ ਜੀ ਨੇ ਤਹੀਆ ਕੀਤਾ ਕਿ ਉਹ ਬੰਟੀ ਨੂੰ ਬਲਦੇਵ ਦੀ ਗੈਰ ਹਾਜ਼ਰੀ ਮਹਿਸੂਸ ਨਹੀਂ ਹੋਣ ਦੇਣਗੇ। 4 ਸਾਲਾਂ ਤੋਂ ਆਪਣਾ ਫਰਜ਼ ਨਿਭਾਉਂਦੇ ਆ ਰਹੇ ਸਨ। ਯੁਵਾ ਸੰਘ ਦੀ ਸਥਾਪਨਾ ਕਰਕੇ ਉਹਨਾਂ ਬਹੁਤਾ ਭਾਰ ਨੌਜਵਾਨਾਂ ਦੇ ਮੋਢਿਆਂ 'ਤੇ ਪਾ ਦਿੱਤਾ ਸੀ। ਉਹਨਾਂ ਨੂੰ ਪਹਿਲਾਂ ਹੀ ਪਛਤਾਵਾ ਸੀ, ਬਲਦੇਵ ਵੱਲ ਬਹੁਤਾ ਧਿਆਨ ਨਹੀਂ ਸੀ ਦੇ ਸਕੇ। ਸਾਰਾ ਦਿਨ ਲੋਕਾਂ ਦੇ ਕੰਮਾਂ 'ਚ ਰੁੱਝੇ ਰਹਿੰਦੇ ਹੋ, ਇਸੇ ਗੱਲ 'ਤੇ ਉਹਨਾਂ ਨਾਲ ਗੁੱਸੇ ਰਹਿੰਦਾ ਸੀ। ਇਸ ਸ਼ਿਕਾਇਤ ਦਾ ਮੌਕਾ ਬੰਟੀ ਨੂੰ ਨਹੀਂ ਸੀ ਦੇਣਾ ਚਾਹੁੰਦੇ। ਕੀ ਪਤਾ ਸੀ ਬਲਦੇਵ ਨੂੰ ਫਿਰ ਵੀ ਸ਼ਿਕਾਇਤ ਕਰਨ ਦਾ ਮੌਕਾ ਮਿਲ ਹੀ ਜਾਏਗਾ। ਬਲਦੇਵ ਬਾਰ ਬਾਰ ਉਹਨਾਂ ਅੱਗੇ ਆਖੜਾਉਂਦਾ, ਉਹਨਾਂ ਨੂੰ ਉਲਾਂਭੇ 'ਤੇ ਉਲਾਂਭਾ ਦੇ ਰਿਹਾ ਸੀ, ਜਿਵੇਂ ਆਖ ਰਿਹਾ ਸੀ, ਚੁੱਕ ਲੈ ਆਪਣੀ ਸਮਾਜ ਸੇਵਾ ਨੂੰ ਮੋਢਿਆਂ 'ਤੇ, ਤੇਰਾ ਤੁਖਮ ਇਸ ਦੁਨੀਆਂ ਤੋਂ ਚੁੱਕਿਆ ਗਿਆ, ਤੈਥੋਂ ਇੱਕ ਬੱਚਾ ਵੀ ਨਹੀਂ ਸੰਭਾਲਿਆ ਗਿਆ। ਉਹਨਾਂ ਨੂੰ ਕਈ ਵਾਰ ਝੋਲੇ ਪੈ ਰਹੇ ਸਨ, ਜਿਵੇਂ ਬਲਦੇਵ ਉਹਨਾਂ ਤੋਂ ਬੰਟੀ ਨੂੰ ਹਥਿਆ ਰਿਹਾ, ਬੰਟੀ ਨੂੰ ਉਂਗਲ ਲਾ ਕੇ ਕਿਸੇ ਅਣਪਛਾਤੀ ਥਾਂ ਵੱਲ ਲੈ ਕੇ ਜਾ ਰਿਹਾ। ਉਹਨਾਂ ਦੀ ਇੱਕ ਵਾਰ ਫਿਰ ਚੀਕ ਨਿਕਲ ਚੱਲੀ ਸੀ, ਪਰ ਇਸ ਵਾਰ ਉਹਨਾਂ ਕਾਬੂ ਰੱਖਿਆ। ਦੂਜਿਆਂ ਨੂੰ ਰੱਬ ਦਾ ਭਾਣਾ ਮੰਨਣ ਦਾ ਸਬਕ ਦੇਣ ਵਾਲਾ ਆਪ ਹੀ ਡੋਲ ਗਿਆ, ਸੋਚ ਕੇ ਉਹਨਾਂ ਚੀਕ ਅੰਦਰ ਹੀ ਦਬਾ ਲਈ। 9 ਵਾਲੀ ਗੱਡੀ ਜਦੋਂ ਯੁਵਾ ਸੰਘ ਦੀ ਆਖਰੀ ਟੋਲੀ ਵੀ ਖਾਲੀ ਹੱਥ ਮੁੜ ਆਈ ਤਾਂ ਸਭ ਦੇ ਮਾਪੇ ਜੇ ਮਰ ਗਏ। ਪੁਲਿਸ ਨੂੰ ਇਤਲਾਹ ਦੇਣ ਤੋਂ ਸਿਵਾ ਹੋਰ ਕੋਈ ਚਾਰਾ ਨਹੀਂ ਸੀ। ਕੀ ਬੰਟੀ ਮੁੜ ਕੇ ਨਹੀਂ ਆਏਗਾ? ਕੀ ਲਾਲਾ ਜੀ ਦੇ ਉਮਰ ਭਰ ਦੇ ਪੁੰਨਦਾਨ ਦਾ ਇਹੋ ਫਲ ਸੀ? ਹਜ਼ਾਰਾਂ ਪ੍ਰਸ਼ਨ ਜਵਾਰ ਭਾਟੇ ਵਾਂਗ ਲਾਲਾ ਜੀ ਦੇ ਅੰਦਰ ਉਛਾਲੇ ਮਾਰਨ ਲੱਗੇ। ਜਦੋਂ 30 ਸਾਲ ਪਹਿਲਾਂ ਉਹਨਾਂ ਕੈਂਪ ਲਾਇਆ ਸੀ ਤਾਂ ਆਮ ਲੋਕਾਂ ਨੂੰ ਪਤਾ ਵੀ ਨਹੀਂ ਸੀ ਅੱਖਾਂ ਦਾ ਆਪਰੇਸ਼ਨ ਇੰਨਾ ਸੌਖਾ ਹੋ ਜਾਂਦਾ, ਪੂਰੀ ਭੱਜ ਨੱਠ ਕਰਕੇ ਮਸਾਂ 8 ਆਪਰੇਸ਼ਨ ਕਰ ਸਕੇ ਸੀ। ਜਦੋਂ 10-10 ਸਾਲ ਤੋਂ ਅੰਨੇ ਹੋਏ ਬੰਦੇ ਆਪੇ ਬੱਸਾਂ ਚੜ੍ਹ ਕੇ ਪਿੰਡ ਪਹੁੰਚ ਗਏ ਤਾਂ ਲੋਕਾਂ ਨੂੰ ਤਸੱਲੀ ਹੋਈ। ਅੱਜ ਕੱਲ੍ਹ ਹਰ ਛਮਾਈ ਕੈਂਪ ਲੱਗਦਾ, ਪੰਡਾਲ ਵਿਆਹ ਵਾਂਗ ਸੱਜ ਜਾਂਦਾ, ਹਜ਼ਾਰਾਂ ਮਰੀਜ਼ ਵਹੀਰਾਂ ਘੱਤੇ ਆਉਂਦੇ, ਵਧੀਆ ਤੋਂ ਵਧੀਆ ਡਾਕਟਰ ਪੁੱਜਦੇ ਹੈ, ਕੋਈ ਸੰਸਥਾ ਮੁਫ਼ਤ ਦਵਾਈਆਂ ਦਿੰਦੀ ਹੈ, ਕੋਈ ਐਨਕਾਂ ਲਾਉਂਦੀ ਹੈ, ਕੋਈ ਰਾਸ਼ਨ ਪਾਣੀ ਦਿੰਦੀ ਹੈ। ਰਾਮਲੀਲਾ ਕਮੇਟੀ ਦੇ ਪ੍ਰਧਾਨ ਨੇ ਆ ਕੇ ਦੱਸਿਆ ਕਿ ਰਾਮਲੀਲਾ ਗਰਾਊਂਡ ਵਿੱਚ ਪੰਡਿਤਾਂ ਨੇ ਹਵਨ ਆਰੰਭ ਕੀਤਾ ਹੈ। ਜਿਸ ਪੰਡਿਤ ਨੂੰ ਵੀ ਪਤਾ ਲੱਗਦਾ ਜਾ ਰਿਹਾ ਉਹ ਪਾਠ 'ਤੇ ਬੈਠਦਾ ਜਾ ਰਿਹਾ। ਆਖਿਰ ਰਾਮਲੀਲਾ ਕਮੇਟੀ ਲਈ ਲਾਲਾ ਜੀ ਦਾ ਯੋਗਦਾਨ ਕਿਹੜਾ ਥੋੜ੍ਹਾ? ਉਹ ਕਮੇਟੀ ਦੇ ਪ੍ਰਬੰਧਕਾਂ ਵਿੱਚ ਪੈ ਕੇ ਝਗੜਾ ਨਾ ਨਿਬੇੜਦੇ ਤਾਂ ਕਮੇਟੀ ਕਦੋਂ ਦੀ ਖਿੰਡ ਪੁੰਡ ਗਈ ਹੁੰਦੀ? ਉਹਨਾਂ ਦੇ ਕਮੇਟੀ 'ਚ ਆਉਂਦਿਆਂ ਹੀ ਰਾਮਲੀਲਾ ਦੀ ਨੁਹਾਰ ਹੀ ਬਦਲ ਗਈ। ਪਹਿਲਾਂ ਭੀੜ ਇਕੱਠੀ ਕਰਨ ਲਈ ਅਖਾੜੇ ਲਾਏ, ਡਾਂਸ ਕਰਾਏ ਜਾਂਦੇ ਸਨ। ਰਾਮਲੀਲਾ ਕਦੇ ਚੌਂਕ 'ਚ ਹੁੰਦੀ, ਕਦੇ ਦਾਣਾ ਮੰਡੀ 'ਚ, ਕਦੇ ਧਰਮਸ਼ਾਲਾ 'ਚ। ਕੋਈ ਸਿਗਰਟ ਪੀਵੇ ਚਾਹੇ ਸ਼ਰਾਬ, ਕੋਈ ਰੋਕ ਟੋਕ ਨਹੀਂ ਸੀ। ਸੀਟੀਆਂ 'ਤੇ ਕੂਕਾਂ ਆਮ ਜਿਹੀ ਗੱਲ ਸੀ। ਲਾਲਾ ਜੀ ਨੇ ਇਹ ਸਭ ਕੁਝ ਬੰਦ ਕਰਾਇਆ। DC 'ਤੇ ਜ਼ੋਰ ਪਾ ਕੇ ਕਿਲੇ ਦੇ ਨਾਲ ਲੱਗਦੀ ਵੀਰਾਨ ਪਈ ਜਗ੍ਹਾ ਕਮੇਟੀ ਨੇ ਅਲਾਟ ਕਰਵਾਈ। ਲੋਕਾਂ ਵੱਲੋਂ ਚੜ੍ਹਦੇ ਚੜਾਵੇ ਨੂੰ ਸਟੇਜ ਬਣਾਉਣ ਲਈ ਵਰਤਿਆ ਜਾਣ ਲੱਗ ਪਿਆ। 4 ਦੀਵਾਰੀ ਬਣਵਾਈ ਅਤੇ ਪੱਕੇ ਕਮਰੇ,
ਇਹ ਗਰਾਊਂਡ ਹੁਣ ਹਜ਼ਾਰਾਂ ਕੰਮ ਆਉਂਦਾ। ਇੱਥੇ ਹਰ ਸਾਲ ਰਾਸਲੀਲਾ ਹੁੰਦੀ ਹੈ। ਗੀਤਾ ਭਵਨ ਵਾਲੇ ਸਵਾਮੀ ਜੀ ਨੇ ਵੀ ਅਖੰਡ ਕੀਰਤਨ ਸ਼ੁਰੂ ਕਰਤਾ ਸੀ। ਉਹਨਾਂ ਪ੍ਰਣ ਕੀਤਾ ਜਿੰਨਾ ਚਿਰ ਬੰਟੀ ਘਰ ਨਹੀਂ ਮੁੜਦਾ ਕੀਰਤਨ ਹੁੰਦਾ ਰਹੇਗਾ। ਲਾਲਾ ਜੀ ਭਾਣਾ ਮੰਨ ਕੇ ਸਬਰ ਕਰਨਾ ਚਾਹੁੰਦੇ ਸਨ। ਕਿਸਮਤ 'ਚ ਹੋਇਆ ਤਾਂ ਬੰਟੀ ਦਾ ਵਾਲ ਵੇਂਗਾ ਨਹੀਂ ਹੋਣਾ, ਨਾ ਹੋਇਆ ਤਾਂ ਪੁਲਿਸ ਨੇ ਕਿਹੜਾ ਉਹਨੂੰ ਹਰਾ ਕਰ ਦੇਣਾ। ਯੁਵਾ ਸੰਘ ਇਸ ਗੱਲ ਨਾਲ ਸਹਿਮਤ ਨਹੀਂ ਸੀ। ਇਸ 'ਚ ਕੋਈ ਸ਼ੱਕ ਨਹੀਂ ਸੀ ਕਿ ਬੰਟੀ ਕਿਸੇ ਮਾੜੇ ਅਨਸਰ ਦੇ ਹੱਥ ਲੱਗ ਚੁੱਕਾ ਸੀ। ਪੁਲਿਸ ਬਿਨਾਂ ਮਾੜੇ ਅਨਸਰ ਨਹੀਂ ਫੜੇ ਜਾ ਸਕਦੀ। ਥਾਣੇ ਇਤਲਾਹ ਦੇਣ ਦੀ ਜ਼ਿੰਮੇਵਾਰੀ ਧਾਗਾ ਮਿਲ ਦੇ MD ਨੇ ਆਪਣੇ ਜ਼ਿੰਮੇ ਲੈ ਲਈ ਸੀ ਅਤੇ ਨਾਲ ਫਲੋਰ ਮਿਲਸ ਮਾਲਕ ਯੂਨੀਅਨ ਦੇ ਪ੍ਰਧਾਨ ਨੂੰ ਲੈ ਲਿਆ। ਸਾਰਾ ਦਿਨ ਉਹ ਥਾਣੇ ਦੀ ਮੈਸ ਲਈ ਵਗਾਰਾਂ ਕਰਦੇ ਨੇ। ਚੌਥੇ ਦਿਨ ਬੋਰੀ ਕਣਕ ਦੀ ਮੰਗ ਲੈਂਦੇ ਨੇ। ਬੰਟੀ ਦਾ ਨਾਂ ਪਤਾ ਅਤੇ ਹੋਰ ਜਾਣਕਾਰੀ ਲਈ ਉਹਨਾਂ ਬੰਟੀ ਦੇ ਮਾਮੇ ਸੂਰਜ ਨੂੰ ਨਾਲ ਲੈ ਲਿਆ ਸੀ। ਸੂਰਜ ਅਤੇ MD ਥਾਣੇ ਜਾਂਦਿਆਂ ਹੀ ਕੁਸ਼ਟ ਆਸ਼ਰਮ ਦੇ ਚੌਧਰੀ ਅਤੇ ਸਾਂਸੀਆਂ ਦੇ ਨੰਬਰਦਾਰ ਨੂੰ ਦੇ ਸਾਹ ਸੁੱਕਣ ਲੱਗੇ। ਬੰਟੀ ਨੂੰ ਲੱਭਣ ਲਈ ਪੁਲਿਸ ਦਾ ਪਹਿਲਾ ਹਮਲਾ ਉਹਨਾਂ ਦੀਆਂ ਕੁੱਲੀਆਂ 'ਤੇ ਹੋਏਗਾ। ਅੰਨਦਾਤਾ ਕੁਝ ਦੇਰ ਹੋਰ ਉਡੀਕ ਲਓ, ਪੁਲਿਸ ਨੇ ਤਾਂ ਸਾਡੇ ਹੱਡਾਂ ਵਿੱਚ ਹੀ ਭਾਵ ਪਾਉਣੀ ਹੈ। ਭੀੜ ਨੂੰ ਚੀਰ ਕੇ ਲਾਲਾ ਜੀ ਤੱਕ ਕੱਪੜ ਕੇ ਪਹਿਲਾਂ ਨੰਬਰਦਾਰ ਨੇ ਬੇਨਤੀ ਕੀਤੀ, ਪਿੱਛੇ ਹੱਥ ਜੋੜ ਕੇ ਚੌਧਰੀ ਜਾ ਖੜੋਤਾ। ਕੁੱਲੀਆਂ 'ਤੇ ਟੁੱਟਣ ਵਾਲੇ ਕਹਿਰ ਤੋਂ ਉਹਨਾਂ ਨੂੰ ਲਾਲਾ ਜੀ ਬਚਾ ਸਕਦੇ ਸਨ। ਲਾਲਾ ਜੀ ਦੀ ਕਿਰਪਾ ਨਾਲ ਸਾਂਸੀ ਪਹਿਲੇ ਸਾਂਸੀ ਨਹੀਂ ਸੀ ਰਹੇ। ਉਹ ਆਪਣਾ ਜੱਦੀ ਪੇਸ਼ਾ ਚੋਰੀ ਛੱਡਦੇ ਜਾ ਰਹੇ ਸਨ। ਮਰਦ ਰੇੜੇ ਵਾਹੁਣ ਲੱਗੇ ਸਨ, ਔਰਤਾਂ ਖੇਤਾਂ ਨੂੰ ਜਾਂਦੀਆਂ ਸਨ। ਉਹਨਾਂ ਨੇ ਸੂਰਾਂ ਅਤੇ ਗਊਆਂ ਦੀ ਗਿਣਤੀ ਵਧਾ ਲਈ ਸੀ। ਬੱਚੇ ਸਕੂਲ ਜਾਣ ਲੱਗ ਪਏ ਸਨ। ਪੁਲਿਸ ਨੇ ਚੰਗੇ ਮਾੜੇ ਦੀ ਪਛਾਣ ਨਹੀਂ ਸੀ ਕਰਨੀ। ਚੰਗੇ ਮਾੜੇ ਸਾਰੇ ਇੱਕੋ ਰੱਸੇ ਨੂੜ ਲੈਣੇ ਸਨ। ਕਈਆਂ ਦੀਆਂ ਦਿਹਾੜੀਆਂ ਟੁੱਟ ਜਾਣਗੀਆਂ, ਕਈਆਂ ਨੂੰ ਟੁੱਟੀਆਂ ਲੱਤਾਂ ਬਾਹਾਂ ਜੁੜਾਉਣ ਲਈ ਕਈਆਂ ਉਧਾਰ ਨਹੀਂ ਮਿਲਣਾ, ਉਹਨਾਂ ਨੂੰ ਨੰਬਰਦਾਰ ਦੇ ਖਿਲਾਫ਼ ਬੋਲਣ ਦਾ ਬਹਾਨਾ ਮਿਲ ਜਾਊ। ਜੋ ਇਮਾਨਦਾਰ ਰਹਿ ਕੇ ਵੀ ਪੁਲਿਸ ਤੋਂ ਮਾਰ ਖਾਣੀ ਹੈ ਤਾਂ ਸਾਰਾ ਦਿਨ ਪਸੀਨਾ ਵਹਾਉਣ ਦੀ ਕੀ ਲੋੜ ਹੈ? ਪਹਿਲਾਂ ਕੰਮ ਕੀ ਮਾੜਾ ਸੀ? ਸਾਰਾ ਦਿਨ ਸੁੱਤੇ ਰਹੋ, ਰਾਤ ਨੂੰ ਘਰੋਂ ਨਿਕਲੋ, ਇੱਕ ਦੋ ਘਰਾਂ ਨੂੰ ਪਾੜ ਲਾਓ, ਅੱਧਾ ਪੁਲਿਸ ਨੂੰ ਦਿਓ, ਬਾਕੀ ਨਾਲ ਮੌਜਾਂ ਕਰੋ। ਕਿਸੇ ਦੇ ਘਰੇ ਦਾ ਨਹੀਂ ਲੱਗਦਾ ਤਾਂ ਕਿਸੇ ਦਾ ਨਰਮਾ ਚੁੱਕ ਲਓ। ਲਾਲਾ ਜੀ ਉਹਨਾਂ ਦੀ ਰੱਖਿਆ ਕਰਨ, ਆਪਣੇ ਹੱਥੀ ਲਾਏ ਬੂਟੇ ਨੂੰ ਬਚਾਉਣ, ਇਹੋ ਡਰ ਚੌਧਰੀ ਨੂੰ ਸੀ। ਪਹਿਲਾਂ ਉਹ ਮੰਗਤੇ ਕਮਾਉਂਦੇ ਸਨ, ਸਟੇਸ਼ਨਾਂ ਅੱਡਿਆਂ ਅਤੇ ਉਜਾੜਾਂ 'ਚ ਪੈਸੜਦੇ ਰਹਿੰਦੇ ਸਨ। ਉਸ ਸਮੇਂ ਉਹ ਬੱਚੇ ਵੀ ਚੁੱਕ ਲੈਂਦੇ ਸਨ ਅਤੇ ਚੋਰੀਆਂ ਵੀ ਕਰ ਲੈਂਦੇ ਸਨ। ਮੰਗਣ ਵਾਲੇ ਜਿੰਨੇ ਹੱਥ ਹੋਣਗੇ ਉਨੇ ਹੀ ਥੋੜ੍ਹੇ। ਚੌਧਰੀ ਖੁਦ ਵੀ ਇਸੇ ਬਿਮਾਰੀ ਦਾ ਸ਼ਿਕਾਰ ਸੀ, ਉਹਨੂੰ ਵੀ ਕਿਤੋਂ ਚੁੱਕਿਆ ਗਿਆ ਸੀ। ਲਾਲਾ ਜੀ ਨੇ ਹਿੰਮਤ ਕੀਤੀ ਅਤੇ ਨਵੀਂ ਅਨਾਜ ਮੰਡੀ ਕੋਲ ਉਹਨਾਂ ਨੂੰ ਝੌਂਪੜੀਆਂ ਪਵਾ ਦਿੱਤੀਆਂ। ਤੁਸੀਂ ਪਰਵਾਹ ਨਾ ਕਰੋ, ਅਸੀਂ ਕਿਸੇ ਨਾਲ ਧੱਕਾ ਨਹੀਂ ਹੋਣ ਦਿੰਦੇ, ਤੁਹਾਡੀ ਹਵਾ ਵੱਲ ਕੋਈ ਨਹੀਂ ਝਾਕ ਸਕਦਾ, ਚੁੱਪ ਕਰਕੇ ਘਰੇ ਬੈਠੋ। ਦਰਸ਼ਨ ਉਹਨਾਂ ਨੂੰ ਯਕੀਨ ਦਿਵਾਉਣ ਲੱਗਾ। ਇਸ ਤੋਂ ਪਹਿਲਾਂ ਕਿ ਚੌਧਰੀ ਕੋਈ ਸਫਾਈ ਪੇਸ਼ ਕਰਦਾ, ਰਾਮ ਰਾਮ ਕਰਦੀ ਜਮਾਂਦਾਰਨੀ ਦੇਲੀਆਂ ਚਾ ਖੜੀ। ਕੱਲ੍ਹ ਸ਼ਾਮ ਨੂੰ ਨਾਲੀਆਂ ਕੱਢਦੀ ਜਮਾਂਦਾਰਨੀ ਨੂੰ ਜਦੋਂ ਪਤਾ ਲੱਗਾ ਕਿ ਬੰਟੀ ਗੁਆਚ ਗਿਆ ਤਾਂ ਉਹ ਪਤਾ ਲੈਣ ਲਾਲਾ ਜੀ ਦੇ ਘਰ ਆਈ ਸੀ। ਘਰ 'ਚ ਕੋਈ ਨਹੀਂ ਸੀ, ਸਾਰੇ ਬੰਟੀ ਨੂੰ ਲੱਭਣ ਤੁਰੇ ਹੋਏ ਸਨ। ਕੋਈ ਉਹਨੂੰ ਕਾਗਜ਼ ਦਾ ਟੁਕੜਾ ਫੜਾ ਗਿਆ ਸੀ, ਉਹ ਲਾਲਾ ਜੀ ਨੂੰ ਦੇਣਾ ਸੀ। ਜਮਾਂਦਾਰਨੀ ਕਾਫ਼ੀ ਦੇਰ ਬੈਠੀ ਲਾਲਾ ਜੀ ਨੂੰ ਉਡੀਕਦੀ ਰਹੀ, ਫਿਰ ਕਾਗਜ਼ ਲੜ ਬੰਨ ਲਿਆ, ਜਾਂਦੀ ਹੋਈ ਦੇਣਾ ਭੁੱਲ ਗਈ। ਸੁਬਾਹ ਯਾਦ ਆਉਣ 'ਤੇ ਉਹ ਭੱਜੀ ਭੱਜੀ ਆਈ ਸੀ, ਉਹ ਕਾਗਜ਼ ਲਾਲਾ ਜੀ ਦੀ ਸੇਵਾ 'ਚ ਹਾਜ਼ਰ ਕਰਨਾ ਚਾਹੁੰਦੀ ਸੀ। ਨੰਬਰਦਾਰ ਨੇ ਚਿੱਠੀ ਜਮਾਂਦਾਰਨੀ ਤੋਂ ਫੜ ਕੇ ਲਾਲਾ ਜੀ ਨੂੰ ਫੜਾ ਦਿੱਤੀ। ਕਾਗਜ਼ ਦੀਆਂ ਤਹਿਆਂ ਖੋਲਦੀਆਂ ਹੀ ਲਾਲਾ ਜੀ ਦੇ ਹੱਥ ਪੈਰ ਸੁੰਨ ਹੋਣ ਲੱਗੇ। ਉਹਨਾਂ ਦੇ ਚਿਹਰੇ 'ਤੇ ਉੱਡਦੀਆਂ ਹਵਾਈਆਂ ਦੇਖ ਕੇ ਕੁਝ ਹੋਰ ਬੰਦੇ ਵੀ ਕਾਗਜ਼ 'ਤੇ ਨਿਗਾਹ ਮਾਰਨ ਲੱਗੇ। ਉਹ ਹੋਇਆ ਸੀ ਜਿਹਦਾ ਸਭ ਨੂੰ ਡਰ ਸੀ। ਚਿੱਠੀ ਦਹਿਸ਼ਤਗਰਦਾਂ ਵੱਲੋਂ ਸੀ। 5,000 ਰੁਪਏ ਪੰਜਵੀੜੀ ਵਾਲੇ ਟੋਬੇ ਕੋਲ ਬੋਰਡ ਹੇਠਾਂ ਰੱਖਣੇ ਸਨ, ਨਹੀਂ ਦਿਨ ਚੜ੍ਹਦੇ ਨਾਲ ਲਾਸ਼ ਉਹਨਾਂ ਦੇ ਘਰ ਪੁੱਜ ਜਾਣੀ ਸੀ। ਸਵੇਰ ਦੇ 10 ਵੱਜ ਚੁੱਕੇ ਸਨ, ਦਿੱਤੇ ਸਮੇਂ ਨੂੰ ਲੰਘਿਆਂ ਕਈ ਘੰਟੇ ਬੀਤ ਗਏ ਸਨ। ਹੁਣ ਕੀ ਹੋਏਗਾ? ਸਾਰੀ ਭੀੜ ਰੋਹ ਭਰੀਆਂ ਅੱਖਾਂ ਨਾਲ ਜਮਾਂਦਾਰੀ ਨੂੰ ਘੂਰਨ ਲੱਗੀ। ਕਿਧਰੇ ਉਹ ਚਿੱਠੀ ਵਕਤ ਸਿਰ ਫੜਾ ਦਿੰਦੀ ਅਤੇ ਬੰਟੀ ਕਦੋਂ ਦਾ ਘਰ ਮੁੜ ਆਉਂਦਾ? ਉਸ ਅਨਪੜ੍ਹ ਦਾ ਕੀ ਕਸੂਰ ਸੀ? ਡਰਦੀ ਉਹ ਸਾਰੀ ਦੀ ਸਾਰੀ ਕੰਬਣ ਲੱਗੀ। 5,000 ਦੀ ਤਾਂ ਕੋਈ ਗੱਲ ਨਹੀਂ, ਇਕੱਲਾ ਬੰਦਾ ਹੀ ਦੇ ਦਿੰਦਾ ਹੈ, ਲੰਘਿਆ ਸਮਾਂ ਕਿਵੇਂ ਮੁੜੇ? ਬੰਟੀ ਦਾ ਬਸਤਾ ਪਿੱਤਲ ਦੇ ਟੋਪੀਏ 'ਤੇ ਪਏ ਬੰਟੀ ਦੇ ਬਸਤੇ ਨੂੰ ਦੇਖ ਕੇ ਉਹਦੀ ਮੈਡਮ ਦੀ ਚੀਕ ਨਿਕਲ ਗਈ। ਉਹਨੂੰ ਲੱਗਾ ਬੰਟੀ ਮੁੜ ਆਇਆ, ਉਹ ਬਸਤਾ ਸੁੱਟ ਕੇ ਕਿਧਰੇ ਲੁੱਕ ਗਿਆ। ਬਸਤਾ ਦੇਖਣ ਸਾਰੀ ਭੀੜ ਚਬੂਤਰੇ 'ਤੇ ਜੁੜ ਗਈ। ਬਸਤਾ ਉਸੇ ਦਾ ਸੀ। ਬਸਤਾ ਸੁੱਖ ਦਾ ਸੰਕੇਤ ਨਹੀਂ ਸੀ। ਚਿੱਠੀ 'ਚ ਲਿਖੀ ਤਾੜਨਾ ਸਭ ਦੇ ਦਿਲਾਂ ਨੂੰ ਧੜਕਾਉਣ ਲੱਗੀ। ਟੋਪੀਏ ਹੇਠੋਂ ਬੰਟੀ ਦੀ ਨਿੱਕਰ ਦਾ ਦੀ ਗੈਲਸ ਵੀ ਦਿਖਾਈ ਦੇ ਰਹੀ ਸੀ। ਹੋ ਸਕਦਾ ਹੇਠਾਂ ਕੋਈ ਚਿੱਠੀ ਹੋਵੇ, ਹੋਰ ਸਮਾਂ ਦਿੱਤਾ ਹੋਵੇ। ਇੱਕ ਰੋਣ ਹਾਕਾ ਹੋਇਆ ਚਿੱਲਾਇਆ, ਠਹਿਰੋ। ਇਹ ਵੀ ਹੋ ਸਕਦਾ ਉਹਨਾਂ ਆਪਣੀ ਧਮਕੀ ਟੋਪੀਆ ਚੁੱਕਣ ਗਏ ਪਹਿਲੇ ਨੂੰ ਰੋਕਣ ਲਈ, ਦੂਜੇ ਨੇ ਕਿਹਾ।
ਇਹ ਨਹੀਂ ਹੋ ਸਕਦਾ ਟੋਪੀਆ ਛੋਟਾ ਜਿਹਾ ਕਿਧਰੇ ਇਸ ਹੇਠਾਂ ਬੰਬ ਨਾ ਹੋਵੇ। ਸਾਬਕਾ ਕੈਪਟਨ ਧਰਮ ਸਿੰਘ ਦੀ ਰਾਏ ਸੀ ਇਸੇ ਤਰ੍ਹਾਂ ਦੇ ਵਾਕਏ ਆਮ ਹੋ ਰਹੇ ਸੀ। ਦੁਸ਼ਮਣ ਪਿੱਛੇ ਪਿਆ ਹੋਵੇ ਤਾਂ ਕੋਈ ਵੀ ਹਰਕਤ ਕਰ ਸਕਦਾ ਹੈ। ਕੈਪਟਨ ਸਾਹਿਬ ਠੀਕ ਆਖਦੇ ਹਨ, ਤੁਰੰਤ ਪੁਲਿਸ ਬੁਲਾਓ, ਸਾਰੇ ਪਰਾਂ ਹਟ ਜਾਓ। ਸਹਿਗਲ ਵਕੀਲ ਵੀ ਜੋਸ਼ 'ਚ ਆ ਗਿਆ, ਭੀੜ 'ਚ ਹਫੜਾ ਦਫੜੀ ਮੱਚ ਗਈ। ਸਭ ਆਪੋ ਆਪਣੇ ਘਰਾਂ ਨੂੰ ਨੱਠ ਤੁਰੇ। ਕੈਪਟਨ ਤੇ ਸਹਿਗਲ ਔਰਤਾਂ ਤੇ ਬੱਚਿਆਂ ਨੂੰ ਦੂਰ ਚਲੇ ਜਾਣ 'ਚ ਮਦਦ ਦੇਣ ਲੱਗੇ। ਦਰਸ਼ਨ ਨੂੰ ਲਾਲਾ ਜੀ ਨੇ ਨਾਗਪਾਲ ਵੱਲ ਭੇਜਿਆ, ਉਹ ਤੋਂ ਫੋਨ ਕਰਾ ਕੇ ਪੁਲਿਸ ਬੁਲਾਈ ਜਾਵੇ। ਸਹਿਗਲ ਤੇ ਕੈਪਟਨ ਲਾਲਾ ਜੀ ਨੂੰ ਬੈਠਕ ਛੱਡਣ ਲਈ ਮਜਬੂਰ ਕਰਦੇ ਰਹੇ। ਉਹਨਾਂ ਸਗੋਂ ਚਾਦਰ ਰੋੜ ਲਈ ਤੇ ਲੰਬੀ ਤਾਣ ਕੇ ਪੈ ਗਏ। ਚੰਗਾ ਹੋਵੇ ਜੇ ਇਹ ਬੰਬ ਚੱਲ ਜਾਏ, ਉਹਨਾਂ ਨੂੰ ਦੁੱਖ ਭਰੀ ਜ਼ਿੰਦਗੀ ਤੋਂ ਛੁਟਕਾਰਾ ਤਾਂ ਮਿਲੇ।